ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸੰਗਤ ਨੂੰ ਖਾਲਸਾ ਸਾਜਣਾ ਦਿਵਸ ਦੀਆਂ, ਵਿਸਾਖੀ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ। ਆਓ ਪ੍ਰਣ ਕਰੀਏ ਕਿ ਖਾਲਸਾ ਸਾਜਣਾ ਦਿਵਸ 'ਤੇ ਆਪਾਂ ਗੁਰੂ ਸਾਹਿਬ ਦਾ ਉਪਦੇਸ਼ ਮੰਨਦੇ ਹੋਏ, ਵਚਨ ਮੰਨਦੇ ਹੋਏ, ਬਾਣੀ ਬਾਣੇ ਦੇ ਧਾਰਨੀ ਹੋ ਕੇ, ਅੰਮ੍ਰਿਤ ਛੱਕ ਕੇ, ਗੁਰੂ ਦੇ ਲੜ ਲੱਗ ਕੇ ਆਪਣਾ ਗੁਰਸਿੱਖੀ ਜੀਵਨ ਬਤੀਤ ਕਰੀਏ। ਗੁਰੂ ਸਾਹਿਬ ਦੇ ਪੁੱਤਰ ਧੀਆਂ ਬਣ ਕੇ ਅਨੰਦਪੁਰ ਦੇ ਵਸਨੀਕ ਬਣੀਏ। ਗੁਰੂ ਸਾਹਿਬ ਦੇ ਦਿੱਤੇ ਹੋਏ ਉਪਦੇਸ਼ 'ਤੇ ਚੱਲ ਕੇ ਸਿੱਖ ਕੌਮ ਦੇ ਸਕੂਲ ਦੇ ਵਿੱਚ ਆਪਣਾ ਦਾਖਲਾ ਕਰਾਈਏ ਅਤੇ ਗੁਰੂ ਦੀ ਪ੍ਰਾਪਤੀ ਲਈ, ਗੁਰੂ ਦੀ ਵਡਿਆਈ ਲਈ ਆਪਾਂ ਸਰਬੱਤ ਦੇ ਭਲੇ ਦੇ, ਮਾਨਵਤਾ ਦੇ ਭਲੇ ਦੇ ਕਾਰਜ ਕਰੀਏ। ਸਿੱਖੀ ਦੀ, ਸਿੱਖ ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਕਰੀਏ, ਕਾਮਨਾਵਾਂ ਕਰੀਏ, ਸੰਘਰਸ਼ ਕਰੀਏ। ਖਾਲਸਾ ਜੀ, ਅੱਜ ਸਾਜਣਾ ਦਿਵਸ 'ਤੇ ਲਾਈਵ ਹੋਣ ਦਾ ਮਕਸਦ ਇੱਕ ਵਿਸ਼ੇਸ਼ ਵਿਸ਼ਾ, ਕਿਉਂਕਿ ਚਿੰਤਾ ਹੋ ਰਹੀ ਹੈ, ਹੋ ਸਕਦਾ ਮੈਂ ਗਲਤ ਹੋਵਾਂ, ਬਹੁਤ ਭਰਾ ਮੇਰੀਆਂ ਗੱਲਾਂ ਨਾਲ ਬਹੁ ਗਿਣਤੀ ਨਹੀਂ ਸਹਿਮਤ ਹੋਣੇ, ਕਿਉਂ ਮੇਰਾ ਤਜਰਬਾ ਨਹੀਂ, ਕੋਈ 40 ਸਾਲ ਦਾ ਤਜਰਬਾ ਨਹੀਂ। ਠੀਕ ਹੈ, ਜਿੰਨੀ ਕੁ ਬੁੱਧੀ ਹੈ, ਸਿੱਖ ਕੌਮ ਨੇ ਸੇਵਾ ਦਿੱਤੀ ਹੈ, ਗੁਰੂ ਸਾਹਿਬ ਦੀ ਕਿਰਪਾ ਸਦਕਾ ਉਹ ਸੇਵਾਦਾਰ ਹੋਣ ਦੇ ਨਾਂ 'ਤੇ ਸੇਵਾ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਫਿਰ ਵੀ ਅਨੇਕਾਂ ਗਲਤੀਆਂ ਹੁੰਦੀਆਂ ਹੋਣਗੀਆਂ। ਅੱਜ ਵੀ ਲਾਈਵ ਹੋਣ ਦਾ ਚਿੰਤਾ ਜ਼ਾਹਰ ਕਰ ਰਹੇ ਹਾਂ। ਸਭ ਤੋਂ ਮਾਫ਼ੀ ਮੰਗਦਾ ਕਿ ਵੱਡੇ ਹੋ, ਵੱਡਿਆਂ ਦਾ ਫਰਜ਼ ਹੁੰਦਾ ਹੈ ਛੋਟਿਆਂ ਨੂੰ ਮਾਫ਼ ਕਰਨਾ। ਸੋ ਸਾਰੇ ਜਿੰਨੇ ਭਰਾਵਾਂ ਨੂੰ ਮੇਰੀਆਂ ਗੱਲਾਂ, ਮੇਰੇ ਵਿਚਾਰ, ਮੇਰੀ ਰਾਏ, ਜੋ ਮੇਰੇ ਮਨ ਦੇ ਵਲਵਲੇ ਹੈ, ਹੋ ਸਕਦਾ ਸਹੀ ਨਾ ਲੱਗਦੇ ਹੋਣ, ਗਲਤ ਲੱਗਦੇ ਹੋਣ, ਸੋ ਮਾਫ਼ ਕਰਨਾ, ਵੱਡਿਆਂ ਦਾ ਫਰਜ਼ ਹੁੰਦਾ ਹੈ, ਛੋਟਿਆਂ ਨੂੰ ਮਾਫ਼ ਕਰੋਗੇ। ਕਿਉਂਕਿ ਮੇਰੇ ਦੋਸਤ ਵੀ, ਹੋ ਸਕਦਾ ਮੇਰੀ ਪਾਰਟੀ ਵੀ, ਰਿਸ਼ਤੇਦਾਰ ਵੀ ਇਹ ਗੱਲਾਂ 'ਤੇ ਨਾਰਾਜ਼ ਹੋ ਸਕਦੇ ਹੈ, ਪਰ ਮੈਂ ਇੱਕ ਸਿੱਖ ਹੋਣ ਦੇ ਨਾਂ 'ਤੇ, ਇੱਕ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਣ ਦੇ ਨਾਂ 'ਤੇ, ਧਾਰਮਿਕ ਸੰਸਥਾ ਦਾ ਸੇਵਾਦਾਰ ਹੋਣ ਦੇ ਨਾਂ 'ਤੇ ਚਿੰਤਾ ਜ਼ਾਹਰ ਕਰ ਰਿਹਾ। ਉਹ ਚਿੰਤਾ ਇਹ ਹੈ ਖਾਲਸਾ ਜੀ, ਕਿ ਕਿਸਾਨ ਭਰਾ, ਸਿੱਖ ਕੌਮ, ਸਾਰੇ ਭਾਰਤ ਦੇ ਕਿਸਾਨ ਇਕੱਠੇ ਹੋ ਕੇ ਸੰਘਰਸ਼ ਲੜ ਰਹੇ ਹੈ ਆਪਣੀਆਂ ਹੱਕਾਂ ਵਾਸਤੇ, ਆਪਣੀਆਂ ਜ਼ਮੀਨਾਂ ਵਾਸਤੇ, ਆਪਣੀਆਂ ਜਾਇਦਾਦਾਂ ਵਾਸਤੇ ਲੜਨਾ ਚਾਹੀਦਾ। ਮੈਂ ਵੀ ਇੱਕ ਕਿਸਾਨ ਹਾਂ, ਜ਼ਿਮੀਂਦਾਰ ਹਾਂ, ਜ਼ਿਮੀਂਦਾਰ ਦਾ ਪੁੱਤ ਹਾਂ, ਖੇਤੀ ਕਰਦੇ ਹਾਂ। ਜ਼ਮੀਨ ਬਿਨਾਂ ਜੱਟ ਦੀ ਜ਼ਿਮੀਂਦਾਰ ਦੀ ਮਾਂ ਹੁੰਦੀ ਹੈ। ਬਹੁਤ ਵਧੀਆ, ਸਮੁੱਚੀਆਂ ਕਿਸਾਨ ਜਥੇਬੰਦੀਆਂ ਦਾ ਧੰਨਵਾਦ। ਹਰ ਇੱਕ ਜਥੇਬੰਦੀ ਨੇ, ਚਾਹੇ ਕੋਈ ਕਿਸਾਨ ਜਥੇਬੰਦੀ ਹੈ, NGO ਹੈ, ਸੰਤ ਮਹਾਂਪੁਰਸ਼ ਹੈ, ਸਾਡੀਆਂ ਸੰਪਰਦਾਵਾਂ, ਸੁਸਾਇਟੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਖਾਲਸਾ ਏਡ, ਨੌਜਵਾਨ, ਸਭ ਨੇ ਜ਼ੋਰ ਲਾਇਆ। ਸਮੁੱਚੀਆਂ ਜਥੇਬੰਦੀਆਂ ਜਿੰਨੀਆਂ ਵੀ ਹੈ, ਕਿਸਾਨ ਜਥੇਬੰਦੀਆਂ, ਬਹੁਤ ਵੱਡੀ ਦੇਣ ਹੈ ਕਿਸਾਨ ਜਥੇਬੰਦੀਆਂ ਦੀ ਵੀ, ਕਿਉਂਕਿ ਇੱਥੋਂ ਤੱਕ ਕਿਸਾਨ ਜਥੇਬੰਦੀਆਂ ਨੇ ਪਿੰਡ ਪੱਧਰ 'ਤੇ ਜਾਗਰੂਕ ਕੀਤਾ, ਸਾਰੇ ਕਿਸਾਨ ਭਰਾਵਾਂ ਨੂੰ ਜਗਾਇਆ ਅਤੇ ਸੰਗਤ ਦੇ ਮਨਾਂ 'ਚ ਬਲਬਲੇ ਉੱਠ ਕੇ ਅੱਜ ਜੋ ਸੰਘਰਸ਼ ਤੁਸੀਂ ਸਾਰਾ ਵੇਖ ਰਹੇ ਹੋ, ਵਾਰ ਵਾਰ ਸੰਘਰਸ਼ 'ਚ ਗਏ ਵੀ ਹਾਂ ਮੈਂ, ਚਾਹੇ 26 ਨਵੰਬਰ ਨੂੰ ਜਿਸ ਦਿਨ ਦਿੱਲੀ ਵੱਲ ਕੂਚ ਕਰੇ ਹਾਂ, 26-27 ਨਵੰਬਰ ਨੂੰ ਅਜਲਾਸ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਪਰ ਉਸ ਤੋਂ ਅਗਲੇ ਦਿਨ 28-29 ਨੂੰ ਮੈਂ ਉੱਥੇ ਪਹੁੰਚ ਗਿਆ ਸੀ, 8 ਦਿਨ ਉਦੋਂ ਲਾ ਕੇ ਆਏ। ਉਸ ਤੋਂ ਬਾਅਦ ਵਾਰ ਵਾਰ ਸਮੇਂ 'ਤੇ ਜਾਂਦੇ ਰਹੇ ਹਾਂ, ਜਿੰਨੇ ਕੁ ਜੁਗ ਰਹੇ ਹੈ, ਕੋਸ਼ਿਸ਼ ਕੀਤੀ। ਆਪਦਾ ਸਾਡਾ ਟਰੈਕਟਰ ਟਰਾਲੀ ਵੀ ਉੱਥੇ ਹੀ ਹੈ, ਸਾਡੇ ਪਰਿਵਾਰ ਦਾ ਟਰੈਕਟਰ ਟਰਾਲੀ ਵੀ ਉੱਥੇ ਹੈ ਇਸ ਵਕਤ ਵੀ, ਚਾਹੇ ਹਾੜੀ ਦਾ ਟਾਈਮ ਹੈ। ਅਤੇ ਕੋਈ ਦਿਨ ਇਹ ਵੀ ਸੀ, ਮੇਰਾ ਬ੍ਰਦਰ ਇਕੱਲਾ ਹੀ ਸੀ ਉੱਥੇ, ਪਿੰਡ ਵੱਲ ਸਾਰਾ ਪਿੰਡ ਸਹਿਯੋਗ ਦੇ ਰਿਹਾ, ਬੱਚਾ ਜਾ ਰਿਹਾ, ਸਾਰਾ ਇਲਾਕਾ ਜਾ ਰਿਹਾ, ਬਹੁਤ ਸਹਿਯੋਗ, ਸਭ ਤੋਂ ਵੱਡਾ ਸਹਿਯੋਗ ਪਿੰਡ ਦਾ ਪੂਰਾ। ਪਰ ਗੱਲ ਮੈਂ ਕਰ ਰਿਹਾ ਵੀ ਕਈ ਵਾਰੀ ਭਰਾਵਾਂ ਦੇ ਮਨਾਂ 'ਚ ਇਹ ਆ ਜਾਂਦੀ ਹੈ ਵੀ ਮਨਸਾ ਕੀ ਹੈ ਗੱਲ ਕਰਨ ਦਾ, ਮਕਸਦ ਕੀ ਹੈ, ਸੋਚ ਕੀ ਰਿਹਾ। ਮੈਂ ਚਿੰਤਾ ਕਰ ਰਿਹਾ, ਸਿਰਫ ਚਿੰਤਾ ਕਰਨ ਦਾ ਕਾਰਨ ਇਹੀ ਹੈ ਕਿ ਸਰਦਾਰ ਬਲਵੀਰ ਸਿੰਘ ਰਾਜੇਵਾਲ ਜੀ ਦੇ ਜਿਹੜੇ ਬਿਆਨ ਨੇ, ਸਮੇਂ ਸਮੇਂ 'ਤੇ ਉਹਨਾਂ ਦੀ ਟਾਈਮਿੰਗ ਦੇਖ ਕੇ, ਉਹਨਾਂ ਦੇ ਬਿਆਨ ਦੇਖ ਕੇ, ਕਿਤੇ ਨਾ ਕਿਤੇ
ਇਹ ਮੈਨੂੰ ਮਹਿਸੂਸ ਹੋ ਰਿਹਾ, ਹੋ ਸਕਦਾ ਮੈਂ ਗਲਤ ਹੋਵਾਂ, ਮੈਂ ਸਾਰੇ ਟਾਈਮਿੰਗ ਸਮੇਂ ਬਾਰੇ ਮੈਂ ਦੱਸਣ ਦੀ ਕੋਸ਼ਿਸ਼ ਕਰੂੰ ਜਾਂ ਸਾਰੇ ਬਿਆਨਾਂ ਬਾਰੇ ਦੱਸਣ ਦੀ ਕੋਸ਼ਿਸ਼ ਕਰੂੰ, ਠੀਕ ਹੈ, ਹਰੇਕ ਨੂੰ ਮੇਰੇ ਵਰਗੇ ਨੂੰ ਗਲਤੀਆਂ ਕੱਢਣੀਆਂ ਆਉਂਦੀਆਂ, ਮੈਂ ਇਕੱਲੀ ਗਲਤੀਆਂ ਕੱਢ ਰਿਹਾ, ਪ੍ਰਾਪਤੀਆਂ ਬਹੁਤ ਨੇ, ਪ੍ਰਾਪਤੀਆਂ ਬਹੁਤ ਨੇ, ਠੀਕ ਹੈ, ਪਰ ਜਦੋਂ ਇੱਕ ਇਨਸਾਨ ਵਾਰ ਵਾਰ ਆਪਣੀਆਂ ਗਲਤੀਆਂ ਮਹਿਸੂਸ ਕਰਨ 'ਤੇ ਵੀ ਆਪਣੇ ਅੰਦਰ ਝਾਤੀ ਮਾਰਨ 'ਤੇ ਵੀ ਮੈਨੂੰ ਪਤਾ ਵੀ ਮੈਂ ਇੱਥੋਂ ਆਹ ਗਲਤ ਹੋ ਗਿਆ, ਬੋਲਿਆ ਗਿਆ, ਫਿਰ ਵੀ ਵਾਰ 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 ਇਹੋ ਜਿਹੀ ਬਿਆਨਬਾਜ਼ੀ ਕਰੇ ਜਿਸ ਨਾਲ ਸੰਘਰਸ਼ ਨੂੰ ਅਤੇ ਖਾਸ ਕਰ ਕੌਮ ਨੂੰ ਢਾਹ ਲੱਗੇ, ਫਿਰ ਉੱਥੇ ਚਿੰਤਾ ਹੁੰਦੀ ਹੈ, ਉੱਥੇ ਬੋਲਣਾ ਬੰਦ ਆ। ਤੁਸੀਂ ਇਹ ਲੇਟੈਸਟ ਵੇਖੋ ਭਰਾਵੋ, ਜਿਸ ਦਿਨ ਵੀਰ ਲੱਖਾ ਸਧਾਣਾ ਦੇ ਬ੍ਰਦਰ ਨੂੰ ਦਿੱਲੀ ਪੁਲਿਸ ਨੇ ਅਨਲੀਗਲ ਚੱਕ ਕੇ ਕੁੱਟਿਆ, ਟੋਰਚਰ ਕੀਤਾ, ਉਸ ਤੋਂ ਬਾਅਦ ਜਿਸ ਤਰ੍ਹਾਂ ਪੰਜਾਬ ਦੀਆਂ ਸਮੁੱਚੀਆਂ ਸਿਆਸੀ ਪਾਰਟੀਆਂ, ਸਮੁੱਚੀਆਂ ਧਿਰਾਂ, ਧਾਰਮਿਕ ਜਥੇਬੰਦੀਆਂ, ਨੌਜਵਾਨਾਂ 'ਚ ਰੋਸ ਗੁੱਸਾ ਪਾਇਆ ਜਾ ਰਿਹਾ, ਕੋਈ ਪਾਰਟੀ ਹੈ, ਚਾਹੇ ਕਾਂਗਰਸ ਹੈ, ਝਾੜੂ ਹੈ, ਅਕਾਲੀ ਦਲ ਹੈ, ਮਾਨ ਦਲ ਹੈ, ਜਿੰਨੀਆਂ ਸਿਆਸੀ ਪਾਰਟੀਆਂ, ਜਿੰਨੇ ਸੰਤ ਮਹਾਂਪੁਰਸ਼ ਹੈ, ਜਿੰਨੇ ਨੌਜਵਾਨ ਹੈ, ਉਹ ਪਾਰਟੀ ਬਾਜੀ, ਧੜੇਬਾਜ਼ੀ ਤੋਂ ਉੱਪਰ ਉੱਠ ਕੇ ਦਿੱਲੀ ਪੁਲਿਸ ਦੀ ਇਸ ਕਾਰਵਾਈ ਦਾ ਖੰਡਨ ਕਰ ਰਹੇ ਹੈ, ਨਿਖੇਧੀ ਕਰ ਰਹੇ ਹੈ ਵੀ ਬਹੁਤ ਮਾੜਾ ਕੀਤਾ। ਪਰ ਅਫਸੋਸ, ਇਹ ਸਿੱਖ ਕੌਮ ਦਾ, ਇਹ ਪੰਜਾਬੀਆਂ ਦਾ ਏਕਾ ਕਿਤੇ ਨਾ ਕਿਤੇ ਦਿੱਲੀ ਨੂੰ ਜ਼ਰੂਰ ਚੁੱਭਦਾ ਹੋਊ ਵੀ ਸਿੱਖ ਕੌਮ, ਪੰਜਾਬੀ ਇਕੱਠੇ ਹੋ ਰਹੇ ਹੈ ਇੱਕ ਧੱਕੇ ਖਿਲਾਫ, ਜਦੋਂ ਨੌਜਵਾਨਾਂ 'ਤੇ ਤਸ਼ੱਦਦ ਹੋ ਰਿਹਾ, ਸਿਰ ਤੋਂ ਪਾਣੀ ਲੰਘ ਰਿਹਾ, ਪੰਜਾਬ ਦੇ ਲੋਕਾਂ ਨੇ ਵੇਖਿਆ, ਪੰਜਾਬ ਦੀਆਂ ਪਾਰਟੀਆਂ ਨੇ ਵੇਖਿਆ ਵੀ ਜਦੋਂ ਲੱਖੇ ਸਧਾਣੇ ਦੇ ਭਰਾ ਨੂੰ ਚੱਕ ਕੇ ਕੁੱਟਿਆ, ਤਸ਼ੱਦਦ ਕੀਤਾ ਅਨਲੀਗਲ। ਪਰ ਬਲਵੀਰ ਸਿੰਘ ਰਾਜੇਵਾਲ ਵੱਲੋਂ, ਪਹਿਲੀ ਗੱਲ ਤਾਂ ਮੈਨੂੰ ਤਾਂ ਕਿਤੇ ਲੱਗਿਆ ਨਹੀਂ ਬਲਵੀਰ ਰਾਜੇਵਾਲ ਨੇ ਖੰਡਨ ਕੀਤਾ ਵੀ ਨੌਜਵਾਨ ਨੂੰ ਕਿਉਂ ਕੁੱਟਿਆ, ਕਿਉਂ ਚੱਕਿਆ, ਕਿਉਂ ਅਨਮਨੁੱਖੀ ਤਸ਼ੱਦਦ ਕੀਤਾ, ਇਹ ਕਿਤੇ ਨਹੀਂ ਆਇਆ। ਪਰ ਟਾਈਮਿੰਗ ਦੇਖੋ, ਸਾਡਾ ਆਗੂ ਜਿਹੜਾ ਆਪਣੇ ਆਪ ਨੂੰ ਮੁਖੀ ਕਹਾਉਂਦਾ, 40 ਸਾਲ ਦਾ ਤਜਰਬਾ ਕਹਾਉਂਦਾ, ਉਹ ਸਟੇਟਮੈਂਟਾਂ ਦੇਖੋ ਕਿੱਧਰਲੇ ਪਾਸੇ ਲੈ ਗਿਆ, ਸਿੱਖਾਂ ਦਾ ਧਿਆਨ ਕਿੱਧਰ ਲਿਆ ਰਿਹਾ। ਅੱਗੇ ਜੀ ਦਿੱਲੀ ਕਮੇਟੀ ਵਾਲਿਆਂ ਨੇ ਤਾਂ ਕੋਈ ਜ਼ਮਾਨਤ ਹੀ ਨਹੀਂ ਕਰਾਈਆਂ, 80 ਜ਼ਮਾਨਤਾਂ ਕਰਾਈਆਂ ਨੇ। ਠੀਕ ਹੈ ਰਾਜੇਵਾਲ ਸਾਹਿਬ, ਤੁਸੀਂ ਕਰਾਈਆਂ, ਧੰਨਵਾਦ, ਤੁਹਾਡਾ ਹੱਕ ਵੀ ਬਣਦਾ, ਤੁਹਾਡਾ ਫਰਜ਼ ਹੈ, ਤੁਸੀਂ ਲੈ ਕੇ ਗਏ ਹੋ ਪੂਰੀ ਪਬਲਿਕ ਨੂੰ, ਲੋਕਾਂ ਨੂੰ ਲੈ ਕੇ ਗਏ ਹੋ ਉੱਥੇ। ਪਰ ਸਾਨੂੰ ਨਹੀਂ ਲੱਗਦਾ, ਜਿਹੜੇ ਲੋਕਾਂ ਨੂੰ ਤੁਸੀਂ ਗਦਾਰ ਕਹਿ ਰਹੇ ਹੋ, ਜਿਹਨੇ ਲੋਕਾਂ ਨੂੰ ਤੁਸੀਂ ਕਹਿ ਰਹੇ ਹੋ ਬੀਜੇਪੀ ਨਾਲ ਰਲ ਕੇ ਗਏ ਨੇ, ਉਹ ਬਿਆਨ ਦਾ ਤੁਸੀਂ ਇਹ ਸਪਸ਼ਟੀਕਰਨ ਨਹੀਂ ਦੇ ਸਕੇ, ਤੁਸੀਂ ਅਜੇ ਕੋਈ ਸਪਸ਼ਟੀਕਰਨ ਨਹੀਂ। ਤਾਂ ਜੇ ਤੁਸੀਂ ਸਪਸ਼ਟੀਕਰਨ ਦੇਤਾ ਹੁੰਦਾ ਵੀ ਚਲੋ 27 ਨੂੰ ਇੱਥੋਂ ਗਲਤ ਨੌਜਵਾਨਾਂ ਨੂੰ ਕਿਹਾ ਗਿਆ ਵੀ ਉਹ ਬੀਜੇਪੀ ਦੇ ਬੰਦੇ ਨੇ ਜਾਂ ਬੀਜੇਪੀ ਨਾਲ ਰਲੇ ਆ ਜਾਂ ਸਰਕਾਰ ਨਾਲ ਰਲੇ ਆ, ਜੇ ਤੁਸੀਂ ਇਹ ਕਿਹਾ ਹੁੰਦਾ ਫਿਰ ਤਾਂ ਚਲੋ ਅਸੀਂ ਮੰਨ ਲੈਂਦੇ ਕਿ ਠੀਕ ਹੈ, ਚਲੋ ਮੰਨ ਵੀ ਲਓ ਤੁਸੀਂ ਜ਼ਮਾਨਤਾਂ ਕਰਾਈਆਂ ਨੇ। ਜੇ ਜ਼ਮਾਨਤਾਂ ਕਰਾਈਆਂ ਫਿਰ ਮੈਨੂੰ ਇਹ ਮੈਂ ਚਿੰਤਾ ਯਾਰ ਕਰਦਾ, ਮੈਂ ਇਕੱਲੇ ਮਨਿੰਦਰ ਸਿੰਘ ਸਰਸੇ ਕਰਕੇ ਨਹੀਂ ਜਾਂ ਪਾਰਟੀ ਕਰਕੇ ਨਹੀਂ, ਮੈਨੂੰ ਇਹ ਅਫਸੋਸ ਹੋ ਰਿਹਾ, ਦੁੱਖ ਹੋ ਰਿਹਾ ਵੀ ਕਿਤੇ ਨਾ ਕਿਤੇ ਕੋਈ ਸਿੱਖ ਕੌਮ ਪ੍ਰਤੀ, ਸਿੱਖ ਕੌਮ ਦੇ ਖਿਲਾਫ ਜੋ ਬੀਜੇਪੀ ਦਾ, ਜੋ ਆਰਐਸਐਸ ਦਾ, ਜੋ ਹਿੰਦੂ ਰਾਸ਼ਟਰ ਦਾ ਏਜੰਡਾ, ਉਹ ਤਾਂ ਨਹੀਂ ਕਿਤੇ ਰਾਜੇਵਾਲ ਸਾਹਿਬ ਦੇ ਬਿਆਨਾਂ ਰਾਹੀਂ ਪ੍ਰਗਟ ਹੋ ਰਿਹਾ, ਲਾਗੂ ਹੋ ਰਿਹਾ। ਕਿਉਂ? ਕਿਉਂਕਿ ਕਿਤੇ ਦੁਨੀਆਂ ਦੇ ਵਿੱਚ, ਪੂਰੀ ਦੁਨੀਆਂ 'ਚ ਇਹ ਸੀ ਕਿ ਜਦੋਂ ਕੌਮ 'ਤੇ, ਪੰਜਾਬੀਆਂ 'ਤੇ ਭੀੜ ਪੈਂਦੀ ਹੈ ਤਾਂ ਸਿੱਖ ਕੌਮ ਦੀਆਂ ਸੰਸਥਾਵਾਂ ਉਹ ਖੜਦੀਆਂ ਨੇ, ਦਿੱਲੀ ਕਮੇਟੀ ਹੋ ਗਈ, ਸ਼੍ਰੋਮਣੀ ਕਮੇਟੀ ਹੋ ਗਈ, ਸੰਪਰਦਾਵਾਂ ਹੋ ਗਈਆਂ, NGO ਹੋ ਗਏ। ਪਰ ਵਰਲਡ ਦੇ ਸਿੱਖਾਂ ਨੇ ਵੇਖਿਆ ਰਾਜੇਵਾਲ ਸਾਹਿਬ ਸੰਗਤ ਨੂੰ ਮੂਰਖ ਬਣਾਉਣ ਦਾ ਜਾਂ ਭਲੇ ਝੂਠ ਬੋਲਣ ਦਾ ਕੋਈ ਹੱਦ ਹੁੰਦੀ ਹੈ, ਐਂਡ ਹੁੰਦੇ ਹੈ। ਪਰ ਤੁਸੀਂ ਵੇਖੋ ਕਿ 26 ਤਰੀਕ ਦੇ ਜੋ ਨੌਜਵਾਨਾਂ ਦਾ ਜੋ ਸਭ ਤੋਂ ਵੱਧ ਉਹ ਗੱਲ ਕਰ ਲਓ, 26 ਤਰੀਕ ਨੂੰ ਜਿਹੜੇ ਨੌਜਵਾਨ ਗਏ ਨੇ, ਇਹ ਇੱਕ ਕਲੀਅਰ ਹੈ, ਕਿਸੇ ਨੂੰ ਉਹ ਗੱਲ ਬੁਰੀ ਲੱਗੀ ਹੋਵੇ, ਮਾੜੀ ਲੱਗੀ ਹੋਵੇ, ਪਰ ਮੇਰਾ ਮੰਨਣਾ ਕਿ ਜਿੰਨੇ ਨੌਜਵਾਨ ਗਏ ਸੀ ਉੱਥੇ, ਦੀਪ ਸਿੱਧੂ, ਲੱਖਾ ਸਧਾਣਾ ਅਤੇ ਜਿੰਨੇ ਸਮੁੱਚੇ ਨੌਜਵਾਨ, ਉਹਨਾਂ ਨੇ ਆਪਣਾ ਵਿਰਸਾ ਦਰਸਾਇਆ,
अपना इतिहास दर्शाया, अपना सभ्याचार दर्शाया, अपनियां जानां दी परवाह ना करदे होए कुरबानी दा जज्बा मन च रख के, शहीदी दा जज्बा मन च रख के वह लाल किले ते गए ने। ना गोलियां दी परवाह कीती है नौजवानों ने, ना डांगां दी कीती है, ना परचियां दी कीती है। तेल फूकिया 20-30 हज़ार दा, 40-40 हज़ार दा, 30-30 घंटे, 40-40 घंटे ट्रैक्टरां ते सफर कीता ते उत्थे जाके लाल किले ते पहुंचिया, केसरी झंडा चढ़ाया गा। उस नाल ये दुनिया दे विच जो प्रचारिया जा रहा सी कि निशेड़ी हो गए, विरसा भुल गए, सभ्याचार भुल गए, उस दिन दिल्ली हुकूमत नूं यह दस्या सी पंजाब दे नौजवानां ने जां देश दे नौजवानां ने, सिखां ने, पंजाबियां ने, कि असीं गुरु गोबिंद सिंह दे वारस हाँ, 1.25 लाख नाल लड़न वाले हाँ, बाबा बघेल सिंह दे वारस हाँ, साढ़े च उही जनून है, उही जज्बा, उही शहादत कुरबानी दा चा साढ़े मनां च। ये नौजवानों ने यह उदे वर्ल्ड दे विच दुनिया च मैसेज गया सी वी सिख कौम जो धक्का हुंदा है, सिख कौम नाल पंजाबियों नाल वह धक्का बर्दाश्त नहीं करते, तो हर एक कुरबानी करन तैयार है, तो उदाहरण आया। पर अगले दिन उस दिन जो वर्ल्ड दे च सिख कौम की बहादरी की काबिलियत की मतलब गल पहुंची भी तक सिख कौम, क्योंकि सिख कौम ने मुगलों नाल लड़ाई लड़ी, अंग्रेजों नाल लड़ाई लड़ी, तो उस वक्त जिन्होंने आजादी दवाई हुण इन्हां लड़ाई लड़ रहे हैं, हिंदुस्तान नाल लड़ाई लड़ रहे हैं, तो जो सीधा निजी अटैक हो रहा वह भी लड़ाई लड़ रहे। पर राज्यवाल साहब कह रहे हैं नहीं जी, ये कोई कुरबानी नहीं सी, ये कोई जज्बा नहीं सी, ये कोई दलेरी नहीं सी, आपकी हिक की जोर से, आपकी कुरबानी दम से, डांग दे सिर ते नहीं गए लाल किले ते, ये तो जी BJP ने भेजे सी सरकार ना रिलके गए आ। उदे तुसीं सोचो ये बयान दे की महीने आ भी कि मतलब भी सिख यार भी सरकार नाल मिल के करते सारा कुछ, भी लाल किले ते गए प्रोटेस्ट करिया सरकार नाल मिलके। फिर राज्यवाल साहब मतलब फिर तुसीं उदन भी कह रहे सी जो हरियाणे के 26 नवंबर नूं बार्डर क्रॉस किए है, उदे भी कह रहे सी BJP के बंदे BJP नाल मिले हुए आ, तो फिर जो उत्थे जाके बह गए तुसीं गोल टेबलों पर फेल मीटिंगां कीतियां उस संघर्ष के उस प्रोटेस्ट के दम से, ठीक है जी। पर उस तो बाद 26 नूं तुसीं तां गदार कहण दी होड़ लगी तुहाडे तां, उहनां नूं दीप सिद्धू, लखा सिधाणा ते समुचे नौजवान जिहड़े जेलां च गए आ, ते नवरीत दे संस्कार ते दसो गए हो तुसीं, जिहड़े गए सी सुरजीत पूल होरे उहनां तुसीं कार्रवाई करती, जिहड़े लड़ाई लड़दे ने, जिहड़े कहे कई गल आपदी कही स्टेजां तों ते खड़दे ने भी असीं कही आ ते खड़दे आ, उहनां नूं तुसीं उहदे विचों किसान मोर्चे चों कढ दिंदे हो राजेवाल साहब, ते फिर तुसीं उहदे गदार दी होड़ लग गई कहण दी, सरकार नाल मिले होण दी होड़ लग गई, ते अज तुसीं कह रहे हो असीं उन्हां दी जमानत कराईआं। सारी कौम नूं पता है कि दिल्ली सिख गुरद्वारा प्रबंधक कमेटी ने कराईआं, ते उहदा फर्ज भी बनदा सी, पर हाँ यह स्टैंड हुंदा है, यह रिस्क हुंदा है। उस संस्था दा हो सकदा कोई प्रधान यह सोच लैंदा भी यार जे मैं ये नौजवानों दे जमानत कराऊं, ये नौजवानों नूं कपड़े पहुँचाऊँ, ये नौजवानों नूं राशन दऊँ, ये नौजवानों ट्रीटमेंट कराऊँ जिन्होंने 26 जनवरी नूं लाल किले ते जाके प्रोटेस्ट किया है, भी ओ जे कोई डरपोक प्रधान हुंदा जां लालची स्वार्थी प्रधान हुंदा ते ओ हो सकदा उहदे राज्यवाल दे नाल सहमत हो जांदा भी संयुक्त मोर्चा ते इह कहिंदा मैं भी उधर हो जांदा। पर दिल्ली कमेटी दे प्रधान ने चाहे लालच सी यार उहनूं भी मन लो राज्यवाल कहिंदा भी इह वोटां मंग रहे लालच कर, लालच तां हुंदी आ राज्यवाल साहब, इंसान जिउंदा भी लालच सिर ती है। मैं जे रोटी खाना ना 2-3 टाइम रोटी खाने आप भी एक लालच है स्वार्थ अपने मन च जिंदा रहने का भी असं ज्यौदे रहना यह लालच है। इस करके चलो मान लो भी सरसे का लालच सी मनिंदर सिंह सरसे का, पर यार उन्हें दिल्ली देश की राजधानी है जिथे सिख घट गिनती है, जिथे जिथे 84 सिखा नाल कितना धक्का होया, हो सकता राज्यवाल साहब तुहाडे वर्गे बयान देने बहुगिनती कौम भड़क भी सकती सी, वह सिखा नू मारन दियां कोशिशां भी कर सकती सी, जिस नाल तुसी डरा रहे सी भी जेडे बुलाउण वाले है, जेडे सद्दण वाले है, जेडे आवाजां मारन वाले आ पंजाब चो, वह तां इहनां तों परां हट गए, हुण देख लो इहनां नू कुट दिओ, तसद्दद कर दिओ, टॉर्चर कर दिओ, परचे कर दिओ, यह हो सकदा सी कुछ हद तक होया। मनिंदर सरसा दिल्ली कमेटी दा प्रधान हो सकदा डर सकदा सी, पर मैं दस दिना उह बंदे दी उहदे सिदक नू उहदे कुरबानी नू चाहे उहनू लालच सी, पर उहने देश के दे प्रधानमंत्री जो अपने आप नूं 37 इंच की साती वाला कह रहा, 57 इंच की शांति वाला कह रहा, वह तो नहीं डरिया, वह अमित शाह तो नहीं डरिया,
ਮੈਂ ਜਾਣਦਾ, ਮੈਂ ਨੇੜੇ ਵੇਖਿਆ ਮਨਿੰਦਰ ਸਿੰਘ ਸਰਸਾ, ਉਹ ਇੱਕ ਦਲੇਰ ਇਨਸਾਨ ਹੈ। ਉਹਨੇ ਵੀ ਮਨ 'ਚ ਸੋਚਿਆ ਕਿ ਮੈਨੂੰ ਕੌਮ ਨੇ ਸੇਵਾ ਦਿੱਤੀ ਹੈ, ਪਾਰਟੀ ਨੇ ਸੇਵਾ ਦਿੱਤੀ ਹੈ ਅਤੇ ਮੈਂ ਕਰਕੇ ਦਿਖਾਵਾਂ। ਉਹਨੇ ਪਰਚਿਆਂ ਤੋਂ ਹੀ ਡਰਿਆ, ਹੋ ਸਕਦਾ ਉਹਨੂੰ ਵੀ ਡਰਾਇਆ, ਹੋ ਸਕਦਾ ਡਰਾਇਆ ਜਾ ਸਕਦਾ ਸੀਬੀ ਤੇ ਪਰਚੇ ਹੋਣਗੇ, ਡਰਾਇਆ ਹੋ ਸਕਦਾ। ਪਰ ਉਹ ਦਲੇਰ ਬੰਦਾ ਮੈਂ ਬਹੁਤ ਵਾਰੀ ਮਿਲਿਆ, ਬਹੁਤ ਵਾਰੀ ਦੇਸ਼ ਦੇ ਗ੍ਰਹਿ ਮੰਤਰੀ ਨਾਲ ਗੱਲ ਕਰਦਾ ਵੀ ਵੇਖਿਆ, ਅਤੇ ਹੋਰ ਮਿਨਿਸਟਰ ਨਾਲ ਵੀ ਵੇਖਿਆ, ਅਤੇ ਅਫਸਰ ਨਾਲ ਵੀ ਵੇਖਿਆ, ਤੁਸੀਂ ਲੈ ਵੀ ਵੇਖਿਆ। ਉਹ ਨਿਡਰ ਹੋ ਕੇ ਗੱਲ ਕਰਦਾ, ਉਹ ਡਰਿਆ ਨਹੀਂ, ਉਹਨੂੰ ਉਹਨੇ ਪਰਚਿਆਂ ਦੀ ਪਰਵਾਹ ਨਹੀਂ ਕੀਤੀ, ਠੀਕ ਹੈ, ਉਹਨੇ ਤਸੱਦੀ ਦੀ ਪਰਵਾਹ ਨਹੀਂ ਕੀਤੀ, ਉਹਨੇ ਘੱਟ ਗਿਣਤੀ ਹੋਣ ਦੀ ਪਰਵਾਹ ਨਹੀਂ ਕੀਤੀ, ਉਹਨੇ ਸਿੱਖ ਤੋਂ, ਕਿਉਂਕਿ ਬਾਬਾ ਬੋਤਾ ਸਿੰਘ ਅਤੇ ਗਰਜਾ ਸਿੰਘ ਜੇ ਡਰਜਨ ਦੇ ਵੀ ਸੀ ਦੋ ਆ, ਫਿਰ ਮਤ ਸਿੱਖ ਕੌਮ ਦਾ ਕਿੱਥੇ ਇਤਿਹਾਸ। ਇਸ ਕਰਕੇ ਦਿੱਲੀ ਕਮੇਟੀ ਨੇ ਸਿੱਖ ਕੌਮ ਦੀ ਸੰਸਥਾ ਹੋਣ ਦੇ ਨਾਂ 'ਤੇ ਆਪਣਾ ਫਰਜ਼ ਨਿਭਾਇਆ, ਅਤੇ ਉਹ ਸਮੁੱਚੇ ਨੌਜਵਾਨਾਂ ਦਾ ਪਤਾ ਕਰਿਆ ਵੀ ਜੇਲ੍ਹਾਂ 'ਚ ਕਿੰਨੇ ਆ, ਥਾਣਿਆਂ 'ਚ ਕਿੰਨੇ ਆ, ਹਸਪਤਾਲਾਂ 'ਚ ਕਿੰਨੇ ਆ, ਸਮੁੱਚਿਆਂ ਨੂੰ ਕੱਪੜੇ ਦਿੱਤੇ, ਰਾਸ਼ਨ ਦਿੱਤਾ। ਇਹ ਮੈਂ ਨਹੀਂ ਕਹਿ ਰਿਹਾ, ਕੱਟੜ ਵਿਰੋਧੀ ਜੋ ਆਪਸ 'ਚ ਸਿਆਸੀ ਤੌਰ 'ਤੇ ਬਖਰੇਮੇ ਹੁੰਦੇ, ਤੁਸੀਂ ਲੈ ਵੀ ਚੱਕ ਲਓ ਮਨਿੰਦਰ ਸਰਸੇ ਦਾ, ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਨਰਲ ਸੈਕਟਰੀ ਸੀਨੀਅਰ ਆਗੂ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਅਤੇ ਹੋਰ ਸਮੁੱਚੇ ਭਰਾ ਉੱਥੇ ਖੜ੍ਹੇ ਆ, ਜਿਨ੍ਹਾਂ ਦੀਆਂ ਉਸ ਦਿਨ ਜਮਾਨਤਾਂ ਹੋ ਰਹੀਆਂ ਹੈ, ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਜੋ ਅਰੈਸਟ ਹੋਏ ਸੀ, ਫੜੇ ਸੀ ਧੱਕੇ ਨਾਲ 27 ਤਰੀਕ ਨੂੰ 26 ਨੂੰ, ਅਤੇ ਉਹਨਾਂ ਵੀਰਾਂ ਨੇ ਬਾਹਰ ਆ ਕੇ ਮਨਿੰਦਰ ਸਰਸੇ ਦੇ ਅਤੇ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਦੇ ਹਾਲ ਹੀ 'ਚ ਕਹੀ ਇਹ ਗੱਲ ਕਿ ਅਸੀਂ ਧੰਨਵਾਦ ਕਰਦੇ ਹਾਂ ਪਾਰਟੀ ਵਾਈ ਤੋਂ ਉੱਪਰ ਉੱਠ ਕੇ ਕਿ ਮਨਿੰਦਰ ਸਿਰਸੇ ਨੇ ਸਾਨੂੰ ਕੱਪੜੇ ਪਹੁੰਚਾਏ, ਰਾਸ਼ਨ ਪਹੁੰਚਾਇਆ ਅਤੇ ਅੱਜ ਜਮਾਨਤਾਂ ਕਰਾਈਆਂ। ਅਸੀਂ ਕਿਵੇਂ ਆਸ ਕਰੀਏ, ਯਕੀਨ ਕਰੀਏ ਰਾਜੇਵਾਲ ਸਾਹਿਬ, ਤੁਸੀਂ ਤਾਂ ਗਦਾਰ ਕਹਿ ਰਹੇ ਹੋ, ਤੁਸੀਂ ਤਾਂ ਬੀਜੇਪੀ ਨਾਲ ਰਲੇ ਹੋਏ ਕਹਿ ਰਹੇ ਹੋ, ਪਰ ਮੈਨੂੰ ਇਤਰਾਜ਼ ਨਹੀਂ, ਤੁਸੀਂ ਉੱਥੇ ਰਹੋ ਉਸ ਗੱਲ 'ਤੇ, ਉਸ ਏਜੰਡੇ 'ਤੇ ਰਹੋ, ਪਰ ਤੁਸੀਂ ਅੱਜ ਟਾਈਮਿੰਗ 'ਤੇ, ਹਾਂ ਤੁਸੀਂ ਕਹਿ ਦਿੰਦੇ ਮਨਿੰਦਰ ਸਿਰਸਾ ਗਲਤ ਹੈ, ਯੇ ਵੋ, ਵੋਟਾਂ ਨਾ ਪਾਓ, ਕਹਿ ਦਿਓ, ਓਪਨ ਕਹੋ, ਕੋਈ ਚੱਕਰ ਨਹੀਂ, ਤੁਸੀਂ ਇੰਡੀਵਿਜੁਅਲ ਹੈ, ਤੁਹਾਡੀ ਰਾਏ ਆ, ਤੁਸੀਂ ਬੀਜੇਪੀ ਦਾ ਜ਼ੋਰ ਲੱਗਿਆ ਹੋਇਆ, RSS ਦਾ ਜ਼ੋਰ ਲੱਗਿਆ ਹੋਇਆ, ਹਿੰਦੁਸਤਾਨ ਗੌਰਮੈਂਟ ਦਾ ਜ਼ੋਰ ਲੱਗਿਆ ਹੋਇਆ ਕਿ ਜਿਹੜੀ ਦਿੱਲੀ ਕਮੇਟੀ ਨੇ ਕਿਸਾਨਾਂ ਦੇ ਹੱਕ 'ਚ ਖੜੀ ਹੈ, ਪਰਚਿਆਂ ਦੀ ਪਰਵਾਹ ਨਾ ਕਰਦੇ ਹੋਏ, ਤਸੱਦਦ ਦੀ ਪਰਵਾਹ ਨਾ ਕਰਦੇ ਹੋਏ, ਧੱਕੇ ਦੀ ਪਰਵਾਹ ਨਾ ਕਰਦੇ ਹੋਏ, ਦੇਸ਼ ਦੀ ਹਕੂਮਤ ਨਾਲ ਪੰਗਾ ਲਿੱਤਾ, ਰਾਜਧਾਨੀ 'ਚ ਬੈਠੀ ਹੋਈ ਸਨ ਜਿਹੜੇ ਲੋਕਾਂ ਨੇ, ਸਰਸੇ ਹੋਰਾਂ ਨੇ ਦਿੱਲੀ 'ਚ ਹੀ ਰਹਿਣਾ ਸਾਰੀ ਉਮਰ, ਉਹ ਦੇਸ਼ ਦੀ ਹਕੂਮਤ ਨਾਲ ਪੰਗਾ ਲੈ ਰਹੇ ਹੈ ਕਿਉਂਕਿ ਆਪਣਾ ਫਰਜ਼ ਸਮਝ ਕੇ, ਅਤੇ ਅੱਜ ਤੁਸੀਂ ਇਕੱਲੇ ਸਰਸੇ ਨੂੰ ਕੁਟੇਜ ਨਹੀਂ ਖੜਾ ਕਰ ਰਹੇ, ਇਹਦਾ ਮਤਲਬ ਸਿੱਖ ਕੌਮ ਨੂੰ ਕੁਟੇਜ ਖੜਾ ਕਰ ਰਹੇ ਹੋ। ਸਿੱਖ ਕੌਮ ਨੇ ਮਾਣ ਮਹਿਸੂਸ ਕੀਤਾ, ਫਖਰ ਮਹਿਸੂਸ ਕੀਤਾ ਕਿ ਯਾਰ ਜੇ ਸਾਰੇ ਭੱਜ ਗਏ, ਕੋਈ ਨਹੀਂ ਖੜਿਆ, ਤਾਂ ਸਿੱਖ ਕੌਮ ਦੀ ਸੰਸਥਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੜੀ ਹੈ, ਰਾਜਧਾਨੀ 'ਚ ਸਾਡੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ, ਉਸ ਨੇ ਸਾਨੂੰ ਰਾਸ਼ਨ ਲੰਗਰ ਪਹੁੰਚਾਇਆ, ਰੋਟੀਆਂ ਪਹੁੰਚਾਈਆਂ, ਉਸ ਨੇ ਸਾਡੇ ਕੱਪੜੇ ਦਿੱਤੇ, ਉਸ ਨੇ ਸਾਡੇ ਪਰਿਵਾਰਾਂ ਨੂੰ ਕੰਟਰੈਕਟ ਕੀਤਾ, ਉਸ ਨੇ ਸਾਡੇ ਵਕੀਲ ਕੀਤੇ, ਸਾਡੀਆਂ ਜਮਾਨਤਾਂ ਕਰਾਈਆਂ। ਜਿਹੜੇ ਨੌਜਵਾਨ ਉਸ ਦਿਨ ਜੇਲ੍ਹਾਂ ਸੀ, ਉਹਨਾਂ ਨੂੰ ਪੁੱਛ ਕੇ ਵੇਖੋ, ਉਹਨਾਂ ਦੇ ਪਰਿਵਾਰਾਂ ਨੂੰ ਪੁੱਛ ਕੇ ਵੇਖੋ, ਰਾਜੇਵਾਲ ਸਾਹਿਬ ਤੁਸੀਂ ਤਾਂ ਗਦਾਰ ਕਹਿਣ ਦੀ ਹੋੜ ਲੱਗੀ ਹੋਈ ਸੀ ਤੁਹਾਡੇ 'ਚ, ਤਾਂ ਅਤੇ ਸਟੇਜ ਤੋਂ ਅਨਾਊਂਸ ਕਰ ਰਹੇ ਸੀ, ਬੀਜੇਪੀ ਤੁਹਾਨੂੰ ਕਹਿ ਰਹੀ ਸੀ, RSS ਕਹਿ ਰਹੀ ਸੀ, ਹਿੰਦੂ ਰਾਸ਼ਟਰ ਕਹਿ ਰਿਹਾ ਸੀ, ਵੀ ਇਹ ਕਿਵੇਂ ਹੋ ਸਕਦਾ ਵੀ ਕਿਸਾਨਾਂ ਦੇ ਹੱਥ 'ਚ ਸਿੱਖ ਕੌਮ ਦੀ ਸੰਸਥਾ ਖੜ ਗਈ। ਪਰ ਤੁਸੀਂ ਕਿਹਦੇ, ਮੈਂ ਹੈਰਾਨੀ ਦੀ ਗੱਲ ਹੈ, 26 ਤਰੀਕ ਨੂੰ ਤੁਸੀਂ ਸਿੱਖ ਕੌਮ ਦੀ ਕਾਬਲੀਅਤ ਅਤੇ ਬਹਾਦਰੀ 'ਤੇ ਸਵਾਲ ਚਿੰਨ੍ਹ ਖੜਾ ਕੀਤਾ, ਤੁਸੀਂ ਆ ਹੁਣ ਜਦੋਂ ਪੂਰੀ ਸਿੱਖ ਕੌਮ ਇਕੱਠੀ ਹੋ ਗਈ ਵੀ ਲੱਖੇ ਸਿਧਾਣੇ ਦੇ ਭਰਾ ਨਾਲ ਧੱਕਾ ਹੋਇਆ, ਇਹ ਬਰਦਾਸ਼ਤ ਨਹੀਂ ਕਰੂ, ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ, ਕੋਈ ਪਾਰਟੀ ਹੈ, ਹਰ ਇੱਕ ਸਿਆਸੀ ਪਾਰਟੀ ਨੇ ਕਿਹਾ, ਸਿਆਸੀ ਪਾਰਟੀ ਦੇ ਆਗੂਆਂ ਨੇ ਕਿਹਾ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕਿਹਾ, ਹੋਰ ਸਾਰੀਆਂ ਪਾਰਟੀਆਂ ਨੇ ਕਿਹਾ, ਪਰ ਤੁਸੀਂ ਕਿੱਧਰ ਲਿਜਾ ਰਹੇ ਹੋ ਗੱਲ, ਤੁਸੀਂ ਹੋਰ ਪਾਸੇ ਲੈ ਗਏ, ਅੱਗੇ ਜੀ ਦਿੱਲੀ ਕਮੇਟੀ ਦਾ ਜਵਾਬ ਤਾਂ ਨਹੀਂ ਕਰਾਈਆਂ, ਅਸੀਂ ਨਹੀਂ ਕਰਾਈਆਂ, ਇਹ ਕੋਈ ਟਾਈਮ 2-4 ਦਿਨ ਮਗਰ ਮੂਹਰੇ ਕਰ ਲਓ। ਹੁਣ ਜਿਹੜੇ ਭਰਾ ਮੈਨੂੰ ਇਹ ਕਹਿਣਗੇ ਵੀ ਯਾਰ ਏਕਾ ਬਣਾ ਕੇ ਰੱਖਣਾ, ਮੈਂ ਕਦੋਂ ਕਹਿਣਾ ਏਕਾ ਬਣਾ ਕੇ ਰੱਖਣਾ, ਪਰ ਨੌਜਵਾਨੋ ਬੇਨਤੀ ਹੈ ਕਿ ਸੁਚੇਤ ਹੋ, ਆਪਾਂ ਸੰਘਰਸ਼ ਲੜਦਾ ਤੇ ਲੜਦੇ ਰਹਿਣਾ, ਆਪਾਂ ਰਾਜੇਵਾਲ ਕਰਕੇ ਨਹੀਂ ਲੜ ਰਹੇ, ਆਪਣੇ ਕਰਕੇ ਲੜ ਰਹੇ ਹਾਂ, ਆਪਣੀਆਂ ਜ਼ਮੀਨਾਂ ਕਰਕੇ ਲੜ ਰਹੇ ਹਾਂ, ਠੀਕ ਹੈ। ਪਰ ਤੁਸੀਂ ਉਹ ਬੰਦੇ ਦਾ ਏਜੰਡਾ ਦੇਖੋ, ਇੱਕ ਮੁਖੀ ਜਿਹੜਾ ਹੁੰਦਾ ਆਪਣੇ ਆਪ ਨੂੰ ਮੁਖੀ ਕਹਾਉਂਦਾ, ਉਹ ਬੜੀ ਸੰਭਲ ਕੇ ਸੋਚ ਕੇ ਗੱਲ ਕਰਦਾ, ਪਰ ਹੈਰਾਨੀ ਹੈ ਕਿਤੇ ਉਸ ਸਟੇਜ ਤੋਂ ਰਾਜੇਵਾਲ ਹੋਰ ਲੀਡਰ ਕੋਈ ਨਹੀਂ ਕਰਦਾ, ਬਹੁਤ ਜਿੱਥੇ ਅਗਰਾਹ ਸਰਦਾਰ ਉਲਦੂ ਸਿੰਘ ਹੈ, ਸਰਦਾਰ ਜਗਿੰਦਰ ਸਿੰਘ ਗੁਰਾਹ ਅਤੇ ਸਰਦਾਰ ਬਲਦੇਵ ਸਰਸਾ ਜੀ ਨੇ, ਸਰਦਾਰ ਸਰਜੀਤ ਫੂਲ ਜੀ ਨੇ, ਅਤੇ ਅਨੇਕਾਂ ਨੇ, ਬਹੁਤ ਲੀਡਰ ਨੇ, ਸਾਰੇ ਨੇ ਆਪੋ ਆਪਣਾ ਪੂਰਾ ਕੰਮ ਕਰ, ਪਰ ਰਾਜੇਵਾਲ ਸਾਹਿਬ ਤੁਸੀਂ ਕਿਤੇ ਕਹਿੰਦੇ ਨਿਹੰਗ ਸਿੰਘ ਚਲੇ ਜਾਣ,
ਇੱਥੋਂ ਕਦੇ ਹਰਿਆਣੇ ਵਾਲੇ ਮਾੜੇ ਨੇ, ਕਦੇ ਨੌਜਵਾਨ ਲੱਖਾ ਸਿਧਾਣਾ ਦੀਪ ਸਿੱਧੂ ਮਾੜੇ ਨੇ ਨੌਜਵਾਨਾਂ ਨੂੰ। ਮਤਲਬ ਸਮੇਂ ਸਮੇਂ 'ਤੇ ਮੇਰਾ ਜਿੰਨਾ ਕੁ ਆਪਣਾ ਮਤਲਬ ਸੋਚ ਹੈ ਉਹਦੇ ਮੁਤਾਬਕ ਰਾਜੇਵਾਲ ਸਾਹਿਬ ਤੁਸੀਂ ਕੋਈ ਕਸਰ ਨਹੀਂ ਛੱਡੀ ਇਹ ਸੰਘਰਸ਼ ਨੂੰ ਤੋੜਨ ਦੀ, ਇਹ ਸੰਘਰਸ਼ ਨੂੰ ਖਤਮ ਕਰਨ ਦੀ। ਤੁਸੀਂ ਸਿਰਫ ਇਹ ਕਹਿੰਦੇ ਗੋਲ ਮੇਜ਼ 'ਤੇ ਅਸੀਂ ਨਹੀਂ ਹਾਰ ਦਿੰਦੇ ਡੰਗ, ਰਾਜੇਵਾਲ ਸਾਹਿਬ ਗੋਲ ਮੇਜ਼ 'ਤੇ ਵੀ ਸਾਨੂੰ ਪਤਾ ਹੈ ਸਿੱਖ ਕੌਮ ਦਾ ਜਜ਼ਬਾ ਜੋਸ਼ ਹੈ, ਕਿਉਂਕਿ ਤੁਸੀਂ ਇਹ ਕੌਮ ਬਾਰੇ ਭਲੀ ਭਾਂਤ ਜਾਣਦੇ ਹੋ ਕਿ ਇਹ ਕੌਮ ਮਾਰਸ਼ਲ ਹੈ। ਮਾਰਸ਼ਲ ਕਿਉਂ ਹੈ? ਕਿਉਂਕਿ ਸ਼ਹਾਦਤ ਤੋਂ, ਕੁਰਬਾਨੀ ਤੋਂ, ਸ਼ਹੀਦੀ ਤੋਂ ਡਰਦੀ ਨਹੀਂ। ਅੱਜ ਦਾ ਦਿਨ ਤੁਸੀਂ ਯਾਦ ਕਰੋ ਨਾ, ਅੱਜ ਦਾ ਦਿਨ ਸਾਡਾ ਜਨਮ ਖੰਡੇ ਦੀ ਧਾਰ 'ਚੋਂ, ਸ਼ਮਸ਼ੀਰ 'ਚੋਂ, ਕਿਰਪਾਨ 'ਚੋਂ, ਸ਼ਹਾਦਤ 'ਚੋਂ ਪੈਦਾ ਹੋਇਆ। ਅੱਜ ਦਾ ਦਿਨ, ਅੱਜ ਦਾ ਇਤਿਹਾਸ ਤੁਹਾਨੂੰ ਪਤਾ ਹੈ। ਇਸ ਕਰਕੇ ਸਿੱਖ ਕੌਮ ਠੀਕ ਹੈ, ਜਜ਼ਬਾਤੀ ਹੈ, ਜੇ ਸਾਨੂੰ ਕੋਈ ਲੱਗਦਾ ਅਸੀਂ ਲੱਗਦੇ ਹਾਂ, ਪਰ ਜੇ ਅਸੀਂ ਉਹਦੇ ਮਗਰ ਲੱਗਦੇ ਹਾਂ, ਉਹਦੇ ਕਹਿਣ 'ਤੇ ਲੱਗਦੇ ਹਾਂ, ਤੁਸੀਂ ਇਹ ਆਪਦੇ ਮਨ 'ਚ ਭਰਮ ਰਾਜੇਵਾਲ ਸਾਹਿਬ ਨਾ ਪਾਲੋ ਕਿ ਉਹ ਸਾਡੇ ਝੂਠਾਂ ਸਾਡੀਆਂ ਗੱਲਾਂ 'ਚ ਹਮੇਸ਼ਾ ਆਉਂਦੇ ਰਹਿਣਗੇ। ਤੁਸੀਂ ਇਤਿਹਾਸ ਵੇਖੋ, ਇਹ ਜਿਸ ਦੇ ਵੀ ਸਿੱਖ ਕੌਮ ਮਗਰ ਅਗਵਾਈ ਚੱਲੀ ਹੈ, ਜੇ ਉਹਨੇ ਗਲਤੀ ਕੀਤੀ ਹੈ, ਚਾਹੇ ਕੋਈ ਸੰਤ ਹੈ, ਚਾਹੇ ਕੋਈ ਲੀਡਰ ਹੈ, ਚਾਹੇ ਕੋਈ ਆਮ ਇਨਸਾਨ ਹੈ, ਕੋਈ ਵੀ ਹੈ, ਜੇ ਉਹਨੇ ਗਲਤੀ ਕੀਤੀ ਹੈ ਤਾਂ ਸਿੱਖ ਕੌਮ ਨੇ ਉਹਨੂੰ ਜਵਾਬ ਦਿੱਤਾ ਅਤੇ ਰਾਹ ਦਿਖਾਇਆ, ਅਤੇ ਆਉਣ ਵਾਲੇ ਸਮੇਂ 'ਚ ਵੀ ਦਿਖਾਓ। ਤੁਸੀਂ ਇਕੱਲਾ ਹੀ ਨਾ ਵੇਖੋ, ਜਜ਼ਬਾਤੀ ਹੈ, ਸਿਆਣੀ ਬਹੁਤ ਹੈ ਕੌਮ, ਸੂਝਵਾਨ ਬਹੁਤ ਹੈ। ਠੀਕ ਹੈ, ਤੁਸੀਂ ਜਿਸ ਦਿਨ ਤੋਂ ਮੇਰੇ ਬਹੁਤ ਹੀ ਸਤਿਕਾਰਯੋਗ ਜਿੰਨੀਆਂ ਕੌਮ ਦੀਆਂ ਬੁੱਧੀਜੀਵ ਸੰਸਥਾਵਾਂ ਨੇ, ਸਾਰੀਆਂ ਧਿਰਾਂ ਦੇ ਨਾਲ ਬਹੁਤ ਮੇਰੀ ਗੱਲ ਹੁੰਦੀ ਰਹਿੰਦੀ ਹੈ। ਠੀਕ ਹੈ, ਕਿਸਾਨੀ ਸੰਘਰਸ਼ ਹੈ, ਵਧੀਆ, ਚਾਹੀਦਾ, ਬਣਦਾ, ਪਰ ਕਿਤੇ ਨਾ ਕਿਤੇ ਸਿੱਖੀ ਨੂੰ ਜਿਹੜੀ ਢਾਹ ਲਾਉਣ ਦੀ ਕੋਸ਼ਿਸ਼ ਵਾਰ ਵਾਰ ਰਾਜੇਵਾਲ ਸਾਹਿਬ ਤੁਹਾਡੇ ਤੋਂ ਹੋ ਰਹੀ ਹੈ, ਉਹ ਇਹੀ ਹੈ ਕਿ RSS BJP ਦਾ, ਹਿੰਦੂ ਰਾਸ਼ਟਰ ਦਾ ਏਜੰਡਾ ਤੁਸੀਂ ਲਾਗੂ ਕਰ ਰਹੇ ਹੋ। ਤੁਸੀਂ ਕਿਤੇ ਦੁਨੀਆ 'ਚ ਮੈਸੇਜ ਨਹੀਂ ਜਾਣ ਦੇਣਾ ਚਾਹੁੰਦੇ ਕਿ ਸਿੱਖ ਕੌਮ ਮਾਰਸਲ ਹੈ, ਕੁਰਬਾਨੀਆਂ ਤੋਂ ਡਰਦੀ, ਸ਼ਹਾਦਤ ਤੋਂ ਡਰਦੀ, ਪਰ ਤੁਹਾਡੇ ਤੋਂ ਸਰਟੀਫਿਕੇਟ ਲੈਣ ਦੀ ਵੀ ਲੋੜ ਨਹੀਂ। ਤੁਸੀਂ ਗਦਾਰ ਦਾ ਸਰਟੀਫਿਕੇਟ ਦੇ ਦਿੰਦੇ ਹੋ, ਤੁਹਾਡੇ ਤੋਂ ਆਸ ਵੀ ਨਹੀਂ ਰੱਖ ਸਕਦੇ। ਜਿਹੜਾ ਇਨਸਾਨ ਬੇਅੰਤ ਸਿੰਘ ਨੂੰ ਸ਼ਹੀਦ ਕਹਿ ਸਕਦਾ, ਕੁਰਬਾਨੀ ਵਾਲਾ ਕਹਿ ਸਕਦਾ, ਕੀ ਖਾਲਸਾ ਜੀ ਉਹ ਬੰਦੇ ਤੋਂ ਆਪਾਂ ਕੋਈ ਸਿੱਖ ਕੌਮ ਪ੍ਰਤੀ ਆਸ ਰੱਖ ਸਕਦੇ ਹਾਂ? ਵਿੱਚ ਮੇਰੇ ਭਰਾ ਕਹਿ ਦਿੰਦੇ ਆ ਕਿ ਜੀ ਅੰਮ੍ਰਿਤਧਾਰੀ ਆ ਰਾਜੇਵਾਲ, ਜੇ ਅੰਮ੍ਰਿਤਧਾਰੀ ਰਾਜੇਵਾਲ ਫਿਰ ਕੀ ਉਹ ਮਤਲਬ ਕਿਸੇ ਦਾ ਨਾਲ ਉਹਦੀ ਨਹੀਂ ਹੋ ਸਕਦੀ? ਕਿਉਂਕਿ ਉਹਦੇ ਬਿਆਨ ਬਾਚੋ, ਕਦੇ ਬੇਅੰਤ ਸਿੰਘ ਨੂੰ ਸ਼ਹੀਦ ਕਹਿ ਦੇਣਾ ਕੁਰਬਾਨੀ ਦਾ ਪੁੰਜ, ਕਦੇ ਆਪਦੇ ਕਾਲਜ 'ਚ ਮੁੱਖ ਮਹਿਮਾਨ ਸਮੇਧ ਸੈਣੀ ਵਰਗੇ ਨੂੰ ਬਣਾਉਣਾ, ਕਦੇ ਨਿਹੰਗ ਸਿੰਘ ਉੱਥੋਂ ਚਲੇ ਜਾਓ, ਕਦੇ 26 ਜਨਵਰੀ ਨੂੰ ਜੋ ਨੌਜਵਾਨਾਂ ਨੇ ਇਹਨਾਂ ਦੇ ਕਹਿਣ 'ਤੇ ਕਰਕੇ ਦਿਖਾਇਆ, ਇਹਨਾਂ ਦੇ ਕਹਿਣ 'ਤੇ ਸੱਦਣ 'ਤੇ ਕਰਕੇ ਦਿਖਾਇਆ, ਉਹ ਅਗਲੇ ਦਿਨ ਉਹ ਸਾਰੀ ਗਦਾਰ ਕਹਿ ਦੇਣਾ, BJP ਨਾਲ ਰਲੇ ਹੋਏ ਕਹਿ ਦੇਣਾ, ਅਤੇ ਉਸ ਤੋਂ ਬਾਅਦ ਨਵਰੀਤ ਦੇ ਸੰਸਕਾਰ 'ਤੇ ਨਾ ਜਾਣਾ, ਅਤੇ ਇਹ ਸਟੇਜ 'ਤੇ ਉਹਦੇ DJ ਲਾਉਣੇ, ਡੈਕ ਲਾਉਣੇ, ਭੰਗੜੇ ਪਵਾਉਣੇ, ਨਾਚ ਕਰਾਉਣੇ, ਕੰਬਰ ਗਰੇਵਾਲ ਹੋਰਿਆਂ ਤੋਂ ਜਿੱਦਣ ਸੰਸਕਾਰ ਹੋ ਰਿਹਾ, ਉਸ ਹਰਿਆਣੇ ਵਾਲਿਆਂ ਨੂੰ ਮਾੜਾ ਕਹਿ ਦੇਣਾ ਵੀ ਹਰਿਆਣੇ ਵਾਲੇ ਭਰਾ ਹੋ ਜਾਣ। ਉਸ ਤੋਂ ਬਾਅਦ ਫਿਰ ਜੇ ਲੱਖਾ ਸਿਧਾਣਾ ਦੀਪ ਸਿੱਧੂ ਨੂੰ ਨਾਲ ਜੋੜਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ, ਉਹ ਆਗੂਆਂ ਨੂੰ ਵੀ ਕੱਢ ਦੇਣਾ, ਸੁਰਜੀਤ ਫੂਲ ਹੋਰਾਂ ਨੂੰ। ਅਤੇ ਉਸ ਤੋਂ ਬਾਅਦ ਜੇ ਹੁਣ ਹੋਈ ਹੈ, ਜੇ ਉਹਦੇ ਉਹ KNP ਜੋ ਰੋਕੀ ਆ, ਬਾਈਪਾਸ ਜਿਹੜਾ ਰੋਕਿਆ ਦਿੱਲੀ ਦਾ ਪਰਸੋਂ, ਜੇ ਉੱਥੇ ਪੱਤਰਕਾਰ ਪੁੱਛਦਾ ਕਿ ਲੱਖਾ ਸਿਧਾਣਾ ਅੱਜ ਆਇਆ ਗਾ ਨੌਜਵਾਨ ਲੈ ਕੇ ਮਸਤੂਆਣਾ ਸਾਹਿਬ ਤੋਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਬੜਾ ਹੱਸ ਕੇ ਮਜ਼ਾਕੀਆ 'ਚ ਕਹਿ ਰਹੇ ਹੋ ਰਾਜੇਵਾਲ ਸਾਹਿਬ ਕਿ ਜੀ ਇਹ ਵਗਦਾ ਦਰਿਆ, ਹਰ ਇੱਕ ਬੰਦਾ ਇਹ 'ਚ ਆਪਦੀ ਚੁੰਬੀ ਲਾ ਕੇ ਮਤਲਬ ਆਪ ਨੂੰ ਚਮਕਾਉਣਾ ਚਾਹੁੰਦਾ, ਤੁਸੀਂ ਮਜ਼ਾਕ ਉਡਾਇਆ ਰਾਜੇਵਾਲ ਸਾਹਿਬ, ਤੁਸੀਂ ਉਸ ਦਰਿਆ ਨੂੰ ਕਿੰਨੀ ਕੁ ਬਿੰਡੀ ਪਾਈ ਹੋਈ ਹੈ, ਤੁਸੀਂ ਦੱਸੋ ਤਾਂ ਸਹੀ। ਕਿਤੇ ਕਹਿੰਦੇ ਹੋ ਅਸੀਂ ਲੋਕਾਂ ਦੇ ਪੁੱਤ ਨਹੀਂ ਮਰਵਾਉਣੇ ਜੀ, ਜਿਹੜੀਆਂ 350 ਸ਼ਹਾਦਤਾਂ ਹੋ ਗਈਆਂ, ਇਹ ਨਾ ਕੋਈ ਪੁੱਤ ਮਰੇ ਕਿਸੇ ਦੇ ਕਹਿਣ ਤੋਂ, ਨਾ ਕੋਈ ਮਾਰ ਸਕਦਾ, ਇਹ ਕਿਸੇ ਕੁਰਬਾਨੀ ਵਾਲੇ ਦੇ, ਕਿਸੇ ਕਰਮਾਂ ਵਾਲੇ ਦੇ ਲੇਖੇ ਸ਼ਹਾਦਤ ਆਉਂਦੀ ਹੈ, ਮੇਰੇ ਵਰਗਾ ਡਰਪੋਕ ਨਹੀਂ ਦੇ ਸਕਦਾ ਕੋਈ ਸ਼ਹਾਦਤ, ਕੁਰਬਾਨੀ ਨਹੀਂ ਦੇ ਸਕਦਾ, ਮੈਂ ਚਾਹ ਵੀ ਲਵਾਂ ਤਾਂ ਵੀ ਨਹੀਂ ਦੇ ਸਕਦਾ। ਇਹ ਸ਼ਹਾਦਤ ਜੇ ਕੋਈ ਦੇ ਹੁੰਦੀ ਹੈ ਨਵਰੀਤ ਹੋ ਰਾਏ ਜਾਂ 350 ਭਰਾ ਸਾਡੇ ਦੇ ਕੇ ਗਿਆ ਕੁਰਬਾਨੀਆਂ, ਸ਼ਹਾਦਤ 350 ਬੰਦੇ ਤੋਂ ਉੱਪਰ ਸ਼ਹੀਦ ਹੋ ਗਿਆ, ਅਜੇ ਕਹਿੰਦੇ ਅਸੀਂ ਲੋਕਾਂ ਦੇ ਪੁੱਤ ਨਹੀਂ ਮਰਵਾਉਣੇ ਰਾਜੇਵਾਲ ਕਹਿ ਰਿਹਾ, ਜੇ ਕੁਰਬਾਨੀ ਤੋਂ ਆਪਾਂ ਡਰ ਰਹੇ ਹਾਂ, ਮਤਲਬ ਫਿਰ ਤਾਂ ਸਿੱਖੀ ਦੇ ਆਪਾਂ ਮਤਲਬ ਹੀ ਨਹੀਂ, ਸਿੱਖੀ ਦੇ ਸੂਲਾਂ 'ਚ ਆਪਾਂ ਚੱਲ ਨਹੀਂ ਰਹੇ, ਅਸੀਂ ਕਦੋਂ ਕਹਿੰਦੇ ਵੀ ਚਲੋ ਪੁੱਤ ਮਰਵਾਓ,
ਪਰ ਨਾਲੇ ਪਰ ਤੁਸੀਂ ਦਿੱਲੀ ਲਈ ਬੈਠੇ ਹੋ, ਇਕੱਲੀ ਤੁਸੀਂ ਆਪ ਆਗੂ ਹੋ ਸਾਡੇ, ਤੁਸੀਂ ਅਸੀਂ ਉਸ ਗੁਰੂ ਦੇ ਵਾਰਸ ਹਾਂ ਜਿਹਨੇ ਆਪਦੇ ਪੁੱਤ ਵਾਰੇ, ਆਪਣਾ ਪਿਤਾ ਵਾਰਿਆ, ਆਪਣਾ ਪਰਿਵਾਰ ਵਾਰਿਆ। ਰਾਜੇਵਾਲ ਸਾਹਿਬ ਤੁਸੀਂ ਮੁਖੀ ਹੋ ਜੇ ਇੰਨੀ ਸਿਆਣੇ ਹੋ, ਸਾਰੀ ਉਮਰ ਦਾ ਤਜਰਬਾ ਹੋ ਗਿਆ, ਬਹੁਤ ਯਾਦ ਕਰਾਂਗੇ ਤੁਹਾਨੂੰ। ਹੋ ਕੋਈ ਕੋਈ ਕਰੋ ਅੱਜ ਆਗੂ ਦੀ ਕੁਰਬਾਨੀ ਦੀ ਲੋੜ ਹੈ ਰਾਜੇਵਾਲ ਸਾਹਿਬ, ਮੈਂ ਮੰਗ ਕਰਦਾ। 350 ਤੋਂ ਪ੍ਰਸਿੱਧ ਹੋ ਗਏ, ਦਿੱਲੀ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਅੱਜ ਆਗੂ ਦੀ ਕੁਰਬਾਨੀ ਮੰਗਦਾ ਇਹ ਸੰਘਰਸ਼ ਦਿਓ ਤੁਸੀਂ, ਜੇ ਤੁਸੀਂ ਲੋਕਾਂ ਦੇ ਪੁੱਤ ਨਹੀਂ ਮਰਵਾਉਣੇ, ਸਿਆਣੇ ਵਾਲੇ ਹੋ। ਸਾਰੀਆਂ ਸੰਸਥਾ ਮਾੜੀਆਂ, ਹੈਰਾਨ ਹੈ ਕੋਈ ਵੀ ਸੰਸਥਾ ਸੇਵਾ ਕਰ ਰਹੀ ਹੈ ਇਸ ਸੰਘਰਸ਼ ਦੇ ਵਿੱਚ? ਕੋਈ ਸੰਸਥਾ ਸੇਵਾ ਕਰਦੀ ਹੈ? ਕੋਈ ਸੰਪਰਦਾ ਸੇਵਾ ਕਰਦੀ ਹੈ? ਕੋਈ ਪਾਰਟੀ ਸੇਵਾ ਕਰਦੀ ਹੈ? ਤੁਸੀਂ ਬੜਾ ਜੀ ਨਾਂ ਲੈ ਕੇ, ਕੋਈ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬੋਲ ਪਏ, ਕੋਈ ਸੰਘਰਸ਼ ਦਾ ਵੀ ਗੱਲ ਕਰਦੇ ਵੀ ਅਸੀਂ ਸਪੋਰਟ ਕਰਦੇ ਹਾਂ ਜਾਂ ਚੰਗਾ ਵਧੀਆ ਉਹਦੇ ਖਿਲਾਫ, ਜੇ ਕੋਈ ਪਾਰਟੀ ਦਾ ਲੀਡਰ ਆਗੂ ਕਹਿੰਦੇ ਵੀ ਸਾਡੇ ਵਰਕਰ ਜਾ ਰਹੇ ਹੈ ਬੈਠੀ, ਉਹਦੇ ਖਿਲਾਫ ਤੁਸੀਂ ਬੋਲ ਪੈਂਦੇ ਹੋ? ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਅੱਗੇ ਤੁਸੀਂ ਇਹਦੇ, ਤੁਹਾਡੀ ਹੋਮੇ ਰਾਜੇਵਾਲ ਸਾਹਿਬ, ਤੁਹਾਡੀ ਹੋਮੇ ਕਿਵੇਂ ਝਲਕ ਰਹੀ ਹੈ? ਤੁਸੀਂ ਆਪ ਸਟੇਜ ਤੋਂ ਕਹਿ ਰਹੇ ਹੋ, ਨਾਲੇ ਤੁਸੀਂ ਆਪਣੀ ਬੜਾਈ ਕਰਨਾ ਚਾਹੁੰਦੇ ਹੋ ਅਤੇ ਨਾਲੇ ਮਾੜੇ ਬਣਾ ਰਹੇ ਹੋ। ਤੁਸੀਂ ਆਪ ਕਹਿ ਰਹੇ ਹੋ ਆਪਣੇ ਸਟੇਜ ਤੋਂ ਕਿ ਸੁਖਬੀਰ ਸਿੰਘ ਬਾਦਲ ਨੇ ਮੈਨੂੰ ਬੁਲਾਇਆ ਅਤੇ ਮੈਂ ਉਹਨੂੰ ਕਿਹਾ ਵੀ ਫਿਰ ਮਸਲਾ ਹੱਲ ਹੋਊ, ਕੈਬਨਿਟ ਦੀ ਕੁਰਸੀ ਛੱਡੋ। ਫਿਰ ਕਹਿੰਦਾ 5-10 ਦਿਨਾਂ ਬਾਅਦ ਛੱਡਤੀ। ਉਦੋਂ ਬਾਅਦ ਕਹਿੰਦਾ ਫਿਰ ਮੈਨੂੰ ਬੁਲਾਇਆ ਸੁਖਬੀਰ ਸਿੰਘ ਬਾਦਲ ਨੇ ਅਤੇ ਫਿਰ ਕਹਿੰਦਾ ਮੈਂ ਉਹਨਾਂ ਨੂੰ ਕਿਹਾ ਤੁਸੀਂ ਭਾਈਵਾਲ ਛੱਡੋ, ਰਿਲਾਇੰਸ ਜਿਹੜਾ ਤੁਹਾਡੀ ਮਤਲਬ ਬੀਜੇਪੀ ਅਕਾਲੀ ਦਲ ਦਾ ਰਿਲਾਇੰਸ ਆ ਉਹ ਤੋੜੋ, ਫਿਰ ਗੱਲ ਬਣੂ। ਉਹ ਤੋੜਤਾ। ਇੱਕ ਪਾਸੇ ਤੁਸੀਂ ਆਪਣੀ ਸਿਆਣਪ ਦੱਸ ਰਹੇ ਹੋ ਵੀ ਮੇਰੇ ਕਹਿਣ 'ਤੇ ਸੁਖਬੀਰ ਸਿੰਘ ਬਾਦਲ ਨੇ, ਸ਼੍ਰੋਮਣੀ ਅਕਾਲੀ ਦਲ ਨੇ ਮਤਲਬ ਕੈਬਨਿਟ 'ਤੇ ਅਸਤੀਫਾ ਦਿੱਤਾ ਅਤੇ ਮਤਲਬ ਭਾਈਵਾਲ ਤਾਂ ਤੋੜੀ। ਜੇ ਰਾਜੇਵਾਲ ਸਾਹਿਬ ਤੁਹਾਡੇ ਕਹਿਣ 'ਤੇ ਇੰਨਾ ਕੁਛ ਹੋ ਰਿਹਾ, ਪਾਰਟੀਆਂ ਛੱਡ ਰਹੀਆਂ ਤੁਹਾਡੇ ਕਹਿਣ 'ਤੇ, ਫਿਰ ਹੁਣ ਤਾਂ ਤੁਸੀਂ ਆਪਣੇ ਅੰਦਰ ਝਾਤੀ ਮਾਰ ਕੇ ਕੁਰਬਾਨੀ ਦਿਓ। ਕੁਰਬਾਨੀ ਦੀ ਮੰਗ ਕਰਦਾ ਇਹ ਸੰਘਰਸ਼। ਠੀਕ ਹੈ ਤੁਹਾਡੇ ਬੱਚੇ ਹੈ, ਪਰਿਵਾਰ ਹੈਗਾ, ਤੁਸੀਂ ਵਧੀਆ ਉਹਨਾਂ ਨੂੰ ਖਾਣ ਦਾ ਰੁਜ਼ਗਾਰ ਦੇ ਕੇ ਗਏ ਹੋ, ਪੰਪ ਦਿੱਤਾ ਉਹਨਾਂ ਨੂੰ, ਸਭ ਕੁਛ ਦਸਵੰਧ ਕਿਰਤ ਕਰਕੇ ਤੁਸੀਂ ਪੰਪ ਲਏ ਨੇ, ਕਿਰਤ ਕਰਕੇ ਤੁਸੀਂ ਕਾਲਜ ਬਣਾਏ ਨੇ, ਸਭ ਕੁਛ ਕੀਤਾ ਅਤੇ ਕੌਮ ਜਥੇਬੰਦੀਆਂ ਵਾਸਤੇ ਬਹੁਤ, ਕਿਸਾਨਾਂ ਵਾਸਤੇ ਬਹੁਤ ਕੀਤਾ ਕਰ ਰਹੇ ਹੋ, ਅਤੇ ਮਿਸਾਲ ਕਾਇਮ ਕਰੋ। ਕਿਉਂ ਰੋਜ਼ ਤੁਸੀਂ ਕਿਤੇ ਕਿਸੇ ਸੰਸਥਾ ਦੇ ਖਿਲਾਫ ਬੋਲਦੇ ਹੋ, ਕਿਸੇ ਪਾਰਟੀ ਦੇ? ਤੁਹਾਡਾ ਨਿਸ਼ਾਨਾ ਚਾਹੀਦਾ ਸੀ, ਮੈਂ ਗਲਤ ਹੋ ਸਕਦਾ, ਮੈਨੂੰ ਮਾਫ਼ ਕਰੋ, ਵੱਡਿਆਂ ਦਾ ਫਰਜ਼ ਹੈ ਤੁਹਾਨੂੰ ਮਾਫ਼ ਕਰਨਾ, ਮੈਂ ਗਲਤੀ ਮੰਨਦਾ, ਮੈਂ ਗਲਤ ਹਾਂ, ਪਰ ਮੇਰਾ ਜਦ ਤੱਕ ਉਹ ਮਤਲਬ ਵਿਚਾਰ ਨੇ, ਤੁਹਾਡਾ ਫਰਜ਼ ਬਣਦਾ ਸੀ ਕਿ ਇਕੱਲਾ ਤੁਹਾਡਾ ਨਿਸ਼ਾਨਾ ਹੁੰਦਾ ਨਰਿੰਦਰ ਸਿੰਘ ਮੋਦੀ, ਦਿੱਲੀ ਅਮਿਤ ਸ਼ਾਹ, ਦਿੱਲੀ ਸਰਕਾਰ, ਦਿੱਲੀ ਮਤਲਬ ਦੇਸ਼ ਦੀ ਸਰਕਾਰ, ਭਾਰਤ ਦੀ ਸਰਕਾਰ, ਮੈਂ ਇਕੱਲੀ ਦਿੱਲੀ ਲੋਕਲ ਸਰਕਾਰ ਬਾਰੇ ਨਹੀਂ ਕਹਿ ਰਿਹਾ। ਤੁਹਾਡਾ ਜਿੰਮ, ਤੁਸੀਂ ਅਸਲ ਆਗੂ ਹੋ, ਤੁਹਾਡਾ ਨਿਸ਼ਾਨਾ ਇੱਕ ਚਾਹੀਦਾ ਸੀ, ਦੇਸ਼ ਦਾ ਪ੍ਰਧਾਨ ਮੰਤਰੀ, ਭਾਰਤ ਸਰਕਾਰ, ਬਸ। ਤੁਸੀਂ ਸਟੇਜ ਤੋਂ ਵੀ ਅਨਾਊਂਸ ਕਰਦੇ ਵੀ ਕੋਈ ਆਓ ਇੱਥੇ, ਤੁਸੀਂ ਦਿਲ ਖੋਲਦੇ, ਇਕੱਲੇ ਲੱਖੇ ਸਥਾਣੇ ਦੀਪ ਸਿੱਧੂ ਵਾਸਤੇ ਨਹੀਂ, ਤੁਸੀਂ ਸਮੁੱਚੀਆਂ ਪਾਰਟੀਆਂ ਸੰਪਰਦਾਵਾਂ ਵਾਸਤੇ ਦਿਲ ਖੋਲਦੇ ਅਤੇ ਉੱਥੇ ਬਰਨਿੰਗ ਵੀ ਕਰਦੇ, ਘੂਰਦੇ, ਸੁਚੇਤ ਕਰਦੇ। ਰਾਜੇਵਾਲ ਸਾਹਿਬ ਤੁਸੀਂ ਵੱਡੇ ਹੋ, ਆਪਣੇ ਆਪ ਨੂੰ ਕਹਿੰਦੇ ਹੋ, ਤੁਸੀਂ ਕਹਿੰਦੇ ਵੀ ਇੱਥੇ ਆਓ ਇਸ ਸਟੇਜ 'ਤੇ, ਪਰ ਹਾਂ ਇਕੱਲਾ ਬੀਜੇਪੀ ਜਿਹਦੀ ਸੱਤਾ ਦਿੱਲੀ 'ਚ, ਸਰਕਾਰ 'ਚ, ਭਾਰਤ 'ਚ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਹੋਣਾ ਚਾਹੀਦਾ। ਜੇ ਇੱਧਰ ਉੱਧਰ ਗਿਆ ਕੋਈ ਵੀ ਲੀਡਰ, ਕੋਈ ਵੀ ਪਾਰਟੀ, ਤਾਂ ਮੈਥੋਂ ਬਰਦਾਸ਼ਤ ਨਹੀਂ ਹੋ, ਫਿਰ ਤੁਹਾਨੂੰ ਅਸੀਂ ਮੰਨਦੇ। ਰਾਜੇਵਾਲ ਸਾਹਿਬ ਤੁਹਾਡੇ 'ਚੋਂ ਦਿਸ ਰਿਹਾ ਵੀ ਤੁਸੀਂ ਤਾਂ ਨਾ ਲੱਖੇ ਨੂੰ ਬਰਦਾਸ਼ਤ ਕਰਦੇ ਹੋ, ਨਾ ਦੀਪ ਨੂੰ ਬਰਦਾਸ਼ਤ ਕਰਦੇ ਹੋ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਰਦਾਸ਼ਤ ਕਰਦੇ ਹੋ, ਨਾ ਨਿਹੰਗ ਸਿੰਘ ਨੂੰ ਬਰਦਾਸ਼ਤ ਕਰਦੇ ਹੋ, ਨਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੇ ਹੋ, ਨਾ ਖਾਲਸਾ ਏਡ ਨੂੰ ਬਰਦਾਸ਼ਤ ਕਰਦੇ ਹੋ, ਅਤੇ ਨਾ ਸੰਪਰਦਾਵਾਂ ਨੂੰ ਬਰਦਾਸ਼ਤ ਕਰਦੇ ਹੋ, ਨਾ ਸੰਤਾਂ ਨੂੰ ਬਰਦਾਸ਼ਤ ਕਰਦੇ ਹੋ। ਰਾਜੇਵਾਲ ਸਾਹਿਬ ਤੁਸੀਂ ਮਤਲਬ ਮੈਂ ਹੈਰਾਨ ਹਾਂ ਵੀ ਤੁਸੀਂ ਬਰਦਾਸ਼ਤ ਕਿਹਨੂੰ ਕਰਦੇ ਹੋ, ਤੁਹਾਨੂੰ ਸਾਰੇ ਬਰਦਾਸ਼ਤ ਕਰ ਰਹੇ ਆ। ਇੱਕ ਗੱਲ ਕਹਿ ਕੇ ਵੀ ਜੇ ਖਿਲਾਫ਼ ਬੋਲੋਗੇ ਜੀ ਤਾਂ ਢਾਹ ਲੱਗੂ, ਦਿੱਲੀ ਚਾਹੁੰਦੀ, ਏਜੰਸੀਆਂ ਚਾਹੁੰਦੀਆਂ। ਮੈਨੂੰ ਤਾਂ ਇਹ ਲੱਗਦਾ ਰਾਜੇਵਾਲ ਸਾਹਿਬ, ਭਾਰਤ ਸਰਕਾਰ, ਦਿੱਲੀ ਸਰਕਾਰ, ਅਮਿਤ ਸ਼ਾਹ ਅਤੇ ਨਰਿੰਦਰ ਮੋਦੀ ਤੁਹਾਡੇ ਰਾਹੀਂ ਸਾਰਾ ਕੁਛ ਕਰਵਾ ਰਹੇ ਹੈ, ਇਸ ਸੰਘਰਸ਼ ਨੂੰ ਢਾਲ ਲਵਾ ਰਹੇ ਹੈ। ਮੈਂ ਗਲਤ ਹੋ ਸਕਦਾ, ਪਰ ਮੇਰੇ ਦਿਲ ਦੀ ਇਹ ਵਿਚਾਰ ਹੈ। ਮੈਂ ਬਹੁਤ ਵੱਡੇ ਵੱਡੇ ਬੁੱਧੀਜੀਵੀਆਂ ਨਾਲ, ਮੌਜੂਦਾ ਸਾਬਕਾ ਮਤਵਾਜੀ ਜਾਂ ਮੌਜੂਦਾ ਜਾਂ ਕੌਮ ਵੱਲੋਂ ਜਾਂ ਸ਼੍ਰੋਮਣੀ ਕਮੇਟੀ ਵੱਲੋਂ, ਜਿੰਨੇ ਵੀ ਸਾਰੇ ਜਥੇਦਾਰ ਸੰਪਰਦਾਵਾਂ ਸਭ ਨਾਲ, ਜਿੰਨੇ ਸੰਤ ਸਮਾਜ ਚਿੰਤਿਤ, ਸਿੱਖੀ ਪ੍ਰਤੀ ਚਿੰਤਿਤ ਲੋਕ ਆ, ਮੇਰੇ ਨਾਲ ਗੱਲ ਹੁੰਦੀ ਰਹਿੰਦੀ ਹੈ, ਪਰ ਇਹੀ ਚਿੰਤਾ ਵਿਅਕਤ ਕਰਦੇ ਨੇ ਉਹ ਵੀ ਯਾਰ ਕਿਤੇ ਨਾ ਕਿਤੇ
ਇਸ ਸੰਘਰਸ਼ ਰਾਹੀਂ ਸਭ ਤੋਂ ਵੱਡਾ ਯੋਗਦਾਨ ਸਿੱਖ ਕੌਮ ਦਾ, ਸਭ ਤੋਂ ਵੱਡਾ, ਸਭ ਤੋਂ ਵੱਧ ਸਿੱਖ ਕੌਮ ਦਾ, ਪਰ ਸਭ ਤੋਂ ਵੱਧ ਢਾਹ ਵੀ ਇਕੱਲੇ ਰਾਜੇ ਵਾਲ ਵੱਲੋਂ, ਹੋਰ ਨਹੀਂ ਕਿਸੇ ਨੂੰ ਮੈਂ ਕਹਿ ਸਕਦਾ। ਮੈਂ ਕਿਤੇ ਨਹੀਂ ਸਰਦਾਰ ਜਗਿੰਦਰ ਸਿੰਘ ਗੁਰਾਹਾਂ ਦਾ ਕੋਈ ਸੁਣਿਆ ਬਿਆਨ, ਕਿਤੇ ਨਹੀਂ ਰੁਲਦੂ ਸਿੰਘ ਦਾ ਸੁਣਿਆ, ਕਦੇ ਨਹੀਂ ਸਰਜੀਤ ਸਿੰਘ ਫੂਲ ਦਾ ਸੁਣਿਆ ਬਿਆਨ, ਕਿਸੇ ਦਾ ਨਹੀਂ ਸੁਣਿਆ। ਪਰ ਰਾਜੇਵਾਲ ਸਾਹਿਬ, ਤੁਹਾਡੇ ਇਕੱਲੇ ਦੇ ਬਿਆਨ ਤੋਂ ਇਹ ਲੱਗਦਾ ਵੀ ਤੁਸੀਂ ਸਿੱਖ ਕੌਮ ਨੂੰ ਨੀਵਾਂ ਦਿਖਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਹੋ, ਸਿੱਖ ਕੌਮ ਦੇ ਖਿਲਾਫ ਬੋਲ ਰਹੇ ਹੋ। ਕਿਉਂਕਿ ਫਾਈਨੈਂਸ਼ਲੀ ਤੌਰ 'ਤੇ ਬਾਹਰਲੇ ਸਿੱਖਾਂ ਨੇ, ਹੁਣ ਖਾਲਸਾ ਏਡ ਦੇ ਮੁਖੀ ਰਵੀ ਸਿੰਘ ਨੇ ਵੀ ਕਿੰਨੇ ਵਾਰ ਬੇਨਤੀਆਂ ਕਰ ਲਈਆਂ ਵੀ ਮਿਲ ਕੇ ਚੱਲੋ। ਇਕੱਲੇ ਤੁਸੀਂ ਮਿਲ ਕੇ ਚੱਲਣ ਦੀ ਗੱਲ ਨਹੀਂ ਕਰ ਰਹੇ, ਸਾਰੀਆਂ ਕਰ ਰਹੀਆਂ ਜਥੇਬੰਦੀਆਂ ਵੀ। ਮੈਨੂੰ ਇਹ ਲੱਗਦਾ ਸਾਡੇ ਏਰੀਏ 'ਚ ਤਾਂ, ਜੇ ਮਾਨਸਾ ਡਿਸਟ੍ਰਿਕਟ ਵੇਖੀਏ ਤਾਂ ਹੋਰ ਵੀ ਸਾਰੇ ਪੰਜਾਬ 'ਚੋਂ ਉਗਰਾਹਾਂ ਗਰੁੱਪ, ਸਰਦਾਰ ਰੁਲਦੂ ਸਿੰਘ ਅਤੇ ਬਹੁ ਗਿਣਤੀ ਸੰਗਤ, ਆਪਣਾ ਸਿੱਧੂਪੁਰ ਅਤੇ ਆਪਣੇ ਹੋਰ ਕਿਸਾਨ ਜਥੇਬੰਦੀਆਂ, ਉਹ ਲੈ ਕੇ ਗਈਆਂ ਰਾਜੇਵਾਲ ਸਾਹਿਬ। ਮੈਨੂੰ ਤਾਂ ਸਾਡੇ ਤਾਂ ਜ਼ਿਲ੍ਹੇ 'ਚ, ਸਾਡੇ ਤਾਂ ਕੋਈ ਲੱਗਦਾ ਨਹੀਂ ਵੀ ਪਿੰਡ 'ਚੋਂ ਕੋਈ ਜ਼ਿਲ੍ਹੇ 'ਚ ਤੁਹਾਡੇ ਤੁਸੀਂ ਲੈ ਕੇ ਗਏ ਹੋ, ਤੁਸੀਂ ਤਾਂ ਇਕੱਲੇ ਆ ਆਪੋ ਵੀ। ਹਾਂ, ਤੁਸੀਂ ਲੱਸੇਦਾਰ ਭਾਸ਼ਣ ਕਰ ਲੈਂਦੇ ਹੋ, ਮਿੱਠੀਆਂ ਮਿੱਠੀਆਂ ਗੱਲਾਂ, 40 ਸਾਲ ਦਾ ਤਜਰਬਾ, ਪਰ ਗੋਲ ਮੇਜ ਦੇ ਤਾ ਨਾ ਇਹ ਤੁਸੀਂ ਭੁੱਲ ਜਾਓ ਵੀ ਅਸੀਂ ਹਰ ਨਹੀਂ ਦਿੰਦੇ। ਇਹ ਤਾਂ ਕੌਮ ਕਰਕੇ ਤੁਸੀਂ ਗੋਲ ਮੇਜ ਵਾਲੀ ਜੰਗ ਕਹਿ ਰਹੇ ਹੋ, ਜਿੱਤ ਰਹੇ ਹਾਂ। ਇਹ ਸਮਾਂ ਸੀ ਜਦੋਂ ਇੱਕ ਕਾਲ ਛੋਟੇ ਛੋਟੇ ਹੁੰਦੇ ਸੀ, ਇੱਕ ਕਾਲ ਆ ਜਾਂਦੀ ਸੀ, ਅਸੀਂ ਤਿਆਰ ਹੋ ਜਾਂਦੇ ਸੀ, ਪੱਗਾਂ ਬੰਨ ਲੈਂਦੇ ਸੀ, ਕੱਪੜੇ ਪਾ ਲੈਂਦੇ ਸੀ, ਵਰਦੀਆਂ ਪਾ ਲੈਂਦੇ ਸੀ, ਬੈਗ ਚੱਕ ਲੈਂਦੇ ਸੀ। ਪਰ ਕੀ ਕਹੇ ਜੀ, ਪੰਜਾਬ ਬੰਦ ਹੈ, ਪੰਜਾਬ ਬੰਦ ਹੈ। ਕਿਹਦੇ ਜਿੱਥੇ ਸਿੱਖ ਜਥੇਬੰਦੀਆਂ ਦੀ ਕਾਲ ਆਈ ਹੈ। ਜੇ ਕਹੇ ਗੁਰਮੁਖੀ ਲਾਗੂ ਹੋਵੇ, ਗੁਰਮੁਖੀ ਲਾਗੂ ਹੁੰਦੀ ਸੀ ਨੰਬਰ ਪਲੇਟਾਂ 'ਤੇ। ਜੇ ਸਕੂਲਾਂ 'ਚ ਕਿਹਾ ਵੀ ਕੇਸਰੀ ਪੱਗਾਂ ਲਾਗੂ ਹੋਣ, ਸਿੱਖ ਆਗੂਆਂ ਨੇ, ਸਿੱਖ ਲੀਡਰਾਂ ਨੇ, ਸਾਡੇ ਮਾਰਸ਼ਲਾਂ ਨੇ, ਸਾਡੇ ਯੋਧਿਆਂ ਨੇ, ਤਾਂ ਗੁਰਮੁਖੀ ਨੰਬਰ ਪਲੇਟਾਂ, ਕੇਸਰੀ ਪੱਗਾਂ, ਬਰਾਤ ਦੇ ਵਿੱਚ 12 ਬੰਦੇ, ਕਿੰਨੇ ਕੁਛ। ਮਤਲਬ ਰਾਜੇਵਾਲ ਸਾਹਿਬ, ਇਹ ਤਾਂ ਸਭ ਕੁਛ, ਇਹ ਜਦੋਂ ਮੂਵਮੈਂਟਾਂ ਚੱਲਦੀਆਂ ਨਾ, ਜਿੰਨਾ ਕੁ ਮੈਂ ਵੇਖਿਆ, ਫਿਰ ਇਹ ਇੱਕ ਬੰਦੇ ਦੀ ਸਿਆਣਪ ਕੰਮ ਨਹੀਂ ਕਰਦੀ। ਇਹ ਆਪਣਾ ਭਰਮ ਨਾ ਪਾਲੋ ਵੀ ਅਸਮਾਨ ਮੇਰੇ ਸਿਰ 'ਤੇ ਹੈ, ਵੀ ਮੈਂ ਸਿਆਣਾ ਅਤੇ ਤਾਂ ਹੀ ਖਾਉਣੀ, ਮੈਂ ਭਾਰਤ ਸਰਕਾਰ ਦੇ ਵਜ਼ੀਰਾਂ ਨੂੰ ਗੱਲ ਨਹੀਂ ਕਰਨ ਦਿੰਦਾ। ਸ਼ੱਕ ਹੋ ਜਾਂਦਾ ਜਦੋਂ 26 ਨਵੰਬਰ ਨੂੰ ਉੱਥੇ ਸਾਰੀ ਸਿੱਖ ਕੌਮ ਦਬ ਦੇ ਦਮ 'ਤੇ ਉੱਥੇ ਪਹੁੰਚ ਗਈ ਸੀ, ਹਰਿਆਣੇ ਦੇ ਬਾਰਡਰ ਤੋੜ ਕੇ, ਹਰਿਆਣਾ ਸਰਕਾਰ, ਸੈਂਟਰ ਸਰਕਾਰ ਦੇ ਬਾਰਡਰ ਤੋੜ ਕੇ, ਰੋਕਾਂ ਤੋੜ ਕੇ, ਹਰਿਆਣੇ ਦੇ ਨੌਜਵਾਨਾਂ ਦਾ ਮਤਲਬ ਕਰਕੇ ਸਾਰਾ ਸੰਘਰਸ਼, ਨਵਦੀਪ ਹੋਰੇ ਜਾਂ ਚਨੂਨੀ ਜੀ ਸਾਰੇ ਵੇਖੇ ਆਪਾਂ। ਅਤੇ ਤੁਸੀਂ ਪਹਿਲਾਂ ਗਦਾਰ ਕੇ, ਬਾਅਦ ਜਾ ਕੇ 3 ਕੁ ਦਿਨਾਂ ਬਾਅਦ ਪਤਾ ਲੱਗਿਆ ਬਲਵੀਰ ਸਿੰਘ ਰਾਜੇਵਾਲ ਦੀ ਸਿਹਤ ਖਰਾਬ ਹੋ ਗਈ, ਹਸਪਤਾਲ 'ਚ ਐਡਮਿਟ ਹੋ ਗਏ। ਉਸ ਤੋਂ ਬਾਅਦ ਤੁਹਾਡੀਆਂ ਬਿਆਨ ਸਟੇਟਮੈਂਟਾਂ ਬਦਲ ਗਏ, ਕਿਤੇ ਉਹ ਜਿਹੜੇ ਐਡਮਿਟ ਹੋਏ ਸੀ ਤੁਸੀਂ ਹਸਪਤਾਲ 'ਚ ਗਏ ਸੀ ਇੱਕ ਦਿਨ, ਕਿਤੇ ਉਹ ਤਾਂ ਨਹੀਂ ਮਤਲਬ ਕੋਈ ਪ੍ਰੋਬਲਮ ਹੋ ਗਈ ਜੋ ਹੁੰਦੀ ਹੈ। ਪਰ ਮੈਂ ਗੱਲ ਤਾਂ ਕਰ ਰਿਹਾ ਕਿਉਂਕਿ ਭਰਾਵੋ ਬਹੁਤ ਕੁਝ ਚੇਂਜ ਹੋ ਰਿਹਾ। ਚਨੂਨੀ, ਗੁਰਨਾਮ ਸਿੰਘ ਚਨੂਨੀ ਕਿੰਨੇ ਵਧੀਆ ਬਿਆਨ ਦਿੰਦਾ ਸੀ ਸਿੱਖੀ ਵਾਲੇ ਜਾਂ ਜਜ਼ਬੇ ਵਾਲੇ, ਪਰ ਇਹਨਾਂ ਨਾਲ ਕਰਕੇ ਇਹਨਾਂ ਨੇ ਕੀ ਕੁਛ ਕਰਾਇਆ 27 ਤਰੀਕ ਨੂੰ ਚਨੂਨੀ ਤੋਂ ਕਰਵਾਇਆ ਇਹਨੇ। ਸਿਆਸਤ ਹੋ ਰਹੀ ਹੈ, ਸਿਆਸਤ ਵੀ ਜਿਹੜਾ ਨੂੰ ਲੋਕ ਆਗੂ ਮੰਨ ਰਹੇ ਹੈ ਵੀ ਠੀਕ ਕਰ ਰਿਹਾ, ਵੀ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕਰਦਾ, ਉਹ ਤਾਂ ਤੁਸੀਂ ਕਹੇ ਜਿਹੇ ਬਿਆਨ ਦਬਾਉਣੇ ਹੋ। ਚਨੂਨੀ, ਗੁਰਨਾਮ ਸਿੰਘ ਚਨੂਨੀ ਕਿੰਨੇ ਬਿਆਨ ਦੇ ਰਿਹਾ ਸੀ ਵੀ 26 ਨੂੰ ਆਹ ਕਰ ਦਿਆਂਗੇ, 26 ਜਾਂ ਵਿਆਹ ਕਰ ਦਿਆਂਗੇ, ਪਰ 27 ਨੂੰ ਤੁਸੀਂ ਕੀ ਕੁਛ ਕਰਾਇਆ, ਲੱਖੇ ਸਦਾਨ ਹੋ ਰਿਆਂ ਦੇ ਜਾਂ ਹੋਰ ਕੀ ਕਿਸੇ ਨੂੰ ਖਿਲਾਫ ਬੁਲਵਾਇਆ ਉਸ ਬੰਦੇ 'ਤੇ, ਕਿਉਂਕਿ ਵੀ ਉਹਨੂੰ ਡਿਗਾਓ। ਤੁਸੀਂ ਕਹਿੰਦੇ ਹੋ ਕਿ ਰਾਜਨੀਤਿਕ ਲੋਕ ਮਾੜੇ ਆ, ਰਾਜੇਵਾਲ ਸਾਹਿਬ ਮੈਨੂੰ ਤਾਂ ਇੰਨੇ ਮਾੜੇ ਨਹੀਂ ਲੱਗੇ ਰਾਜਨੀਤਿਕ, ਤੁਸੀਂ ਮੈਂ ਹੈਰਾਨ ਹਾਂ, ਤੁਸੀਂ ਤਾਂ ਬਹੁਤ ਹੀ ਖਤਰਨਾਕ ਹੋ ਰਾਜਨੀਤਿਕ ਨੂੰ ਵੀ, ਜਿਹੜਾ ਕੋਈ ਜਿਹੜੇ ਕਿਸਾਨ ਆਗੂ ਨੂੰ ਲੋਕ ਚੰਗਾ ਮੰਨਣ ਲੱਗਦੇ ਆ, ਤੁਸੀਂ ਉਹ ਤੋਂ ਇਹੋ ਜਿਹਾ ਬਿਆਨ ਦਵਾ ਦਿੰਦੇ ਹੋ ਕੋਈ ਨਾ ਕੋਈ, ਵੀ ਲੋਕਾਂ ਦੀ ਨਜ਼ਰਾਂ ਡਿੱਗ ਪਏ। ਆ ਵਿਚਾਰਾ ਠੀਕ ਹੈ, ਹੁਣ ਪੰਜਾਬ 'ਚ ਆ ਕੇ ਵਧੀਆ ਹੁਣ ਤਕਰੀਰਾਂ ਦੇ ਗਿਆ ਹੈਗਾ ਮੁੰਡਾ ਨਵਦੀਪ, ਜਿਹਨੇ ਸਭ ਤੋਂ ਪਹਿਲਾਂ ਹੀਰੋ ਹੈ 25 ਨਵੰਬਰ ਨੂੰ ਇਹ ਸੰਘਰਸ਼ ਦੇ ਵਿੱਚ ਇਹਨੇ ਏਡਾ ਵੱਡਾ ਮਤਲਬ ਤੋਪਾਂ ਦੇ ਮੂੰਹ ਮੋੜੇ, ਹੈਨਾ, ਪਾਣੀ ਵਾਲੀਆਂ ਦੀਆਂ ਦੀ, ਕਿੰਨਾ ਹੀਰੋ ਬਣਿਆ, ਵਧੀਆ ਸਟੇਜਾਂ ਤਕਰੀਰ ਇੱਕ ਦੋ ਵਾਰੀ 26 ਜਨਵਰੀ ਤੋਂ ਪਹਿਲਾਂ ਉਹਨੇ ਕਿਹਾ ਸੀ 26 ਜਨਵਰੀ ਨੂੰ ਅਸੀਂ ਪਾਰਲੀਮੈਂਟ ਜਾ ਕੇ ਗੱਦੇ ਬੜੇ ਪੁੱਲੇ ਨੇ ਪਾਰਲੀਮੈਂਟ ਜਾ ਕੇ ਪਾਵਾਂਗੇ, ਪਰ ਉਦੋਂ ਬਾਅਦ ਤੁਸੀਂ ਉਹ ਮੁੰਡਾ ਗਾਇਬ ਹੀ ਕਰਤਾ, ਗਾਇਬ ਕਰਤਾ, ਉਹਦਾ ਕੋਈ ਬਿਆਨ ਨਹੀਂ ਆਇਆ ਦੀਪ ਸਿੱਧੂ ਲੱਖੇ ਦੇ ਹੱਕ 'ਚ। ਚੱਲ ਠੀਕ ਹੈ, ਟਾਈਮ ਪੈ ਕੇ ਆ ਗਿਆ, ਟਾਈਮ ਪੈ ਕੇ ਆ ਗਿਆ, ਪਰ ਅਫਸੋਸ, ਕਿਉਂਕਿ ਮੈਨੂੰ ਕਿਤੇ ਨਾ ਕਿਤੇ ਮੇਰੀ ਪਾਰਟੀ ਵੀ ਕਹਿ ਸਕਦੀ ਵੀ ਤੂੰ ਕਿਉਂ ਬੋਲਿਆ, ਮੈਂ ਮਾਫ਼ੀ ਚਾਹੁੰਦਾ ਪਾਰਟੀ ਤੋਂ, ਪਰ ਮੈਂ ਇੱਕ ਸਿੱਖ ਹੋਣ ਦੇ ਨਾਤੇ, ਧਾਰਮਿਕ ਬੰਦਾ ਹੋਣ ਦੇ ਨਾਤੇ, ਜਜ਼ਬਾਤੀ ਹੋਣ ਦੇ ਨਾਤੇ ਰਹਿ ਨਹੀਂ ਸਕਿਆ, ਕਿਉਂਕਿ ਮਤਲਬ ਵੀ ਜਿਹੜੇ ਲੋਕ ਦੀਪ ਸਿੱਧੂ ਨਾਲ ਰਾਜਨੀਤੀ ਕਰਦੇ ਸੀ ਸੰਭੂ ਬਾਰਡਰ 'ਤੇ ਜਾ ਕੇ ਰੋਜ਼, ਪਤਾ ਨਹੀਂ ਕਿੱਧਰ ਗਏ।
ਪਤਾ ਨਹੀਂ ਦੀਪ ਸਿੱਧੂ ਗਲਤ ਹੈ, ਠੀਕ ਹੈ ਮੈਂ ਠੀਕ ਮੰਨਦਾ, ਉਸ ਦਾ ਮੈਂ ਗਲਤ ਹੋ ਸਕਦਾ, ਮੈਂ ਦੀਪ ਸਿੱਧੂ ਨੂੰ ਠੀਕ ਮੰਨਦਾ ਕਿਉਂ, ਕਿਉਂਕਿ ਹੁਣ ਜਿਹੜੀ ਗੱਲ ਕਹੀ ਵੀ ਹਾਂ ਯਾਰ ਮੈਂ ਅਸੀਂ ਝੰਡਾ ਚੜਾਇਆ ਚੜਾਇਆ ਕੇਸਰੀ ਪ੍ਰੋਟੈਸਟ ਕੀਤਾ, ਉਹ ਮੁੱਕਰਿਆ ਨਹੀਂ, ਉਹ ਮੁੱਕਰਿਆ ਨਹੀਂ, ਸਟੇਜ ਤੇ ਭਾਸ਼ਣ ਹੋਰ ਤੇ ਪ੍ਰੈਕਟੀਕਲ ਹੋਰ, ਉਹ ਪ੍ਰੈਕਟੀਕਲ ਹੋਰ ਉਹ ਨਹੀਂ ਕੀਤਾ ਉਹਨੇ, ਮੈਂ ਤਾਂ ਮੰਨਦਾ ਵੀ ਠੀਕ ਹੈ ਉਹ ਜੇਲ੍ਹ 'ਚ ਹੈ। ਪਰ ਤੁਸੀਂ ਰਾਜਿਆਲ ਸਾਹਿਬ ਅੱਜ ਕਹਿ ਰਹੇ ਹੋ ਹੱਸ ਕੇ ਜੇ ਲੱਖਾ ਆ ਗਿਆ ਫਿਰ ਕੀ ਹੋ ਗਿਆ, ਇਹ ਤਾਂ ਦਰਿਆ ਵਗਦਾ ਉਹ 'ਚ ਚੁੰਬੀਆਂ ਮਾਰ ਰਹੇ ਆ ਚਮਕਾ ਰਹੇ ਆਪਣਾ ਨਾਂ, ਤੁਸੀਂ ਬਿੰਡੀ ਪਾਈ ਫਿਰਦੇ ਹੋ ਇਹ ਸੰਘਰਸ਼ ਨੂੰ ਇਕੱਲੇ, ਬਾਕੀ ਸਾਰੇ ਸਰਦਾਰ ਜਗਿੰਦਰ ਸਿੰਘ ਰਾਹਾ ਸੁਰਜੀਤ ਫੂਲ ਜਿੰਨੇ ਬਾਕੀ ਐਵੇਂ ਨੇ ਇਕੱਲੇ ਤੁਸੀਂ ਹੋ ਬਸ। ਇਸ ਕਰਕੇ ਤੁਸੀਂ ਗੱਲਾਂ ਸੋਚੋ ਵਿਚਾਰੋ ਵੀ ਇਕੱਲੇ ਸਿੱਖਾਂ ਦੇ ਖਿਲਾਫ ਕਿਉਂ ਰਾਜਿਆਲ ਬੋਲ ਰਿਹਾ, ਕਿਤੇ ਬੀਜੇਪੀ ਦਾ ਹਿੰਦੂ ਰਾਸ਼ਟਰ ਦਾ, ਕਿਉਂਕਿ ਵਰਲਡ ਦੇ ਵਿੱਚ ਸਿੱਖਾਂ ਨਾਲ ਗੱਲ ਹੁੰਦੀ ਹੈ, ਵਰਲਡ ਦੇ ਵਿੱਚ ਸਾਰੇ ਜਿੰਨੇ ਕੁ ਜਿੰਨੀਆਂ ਕੰਟਰੀਆਂ ਦੇ ਵਿੱਚ ਦੋਸਤ ਮਿੱਤਰ ਰਿਸ਼ਤੇਦਾਰ ਨੇ ਉਹ ਕਹਿੰਦੇ ਵਾਕਈ ਵੀ ਸਿੱਖ ਕੌਮ ਨੇ ਆਹ ਟਾਈਮ 'ਤੇ ਇਕੱਠੇ ਹੋ ਕੇ ਕੰਮ ਕਰਕੇ ਦਿਖਾਇਆ, ਦਿੱਲੀ ਨੂੰ ਘੇਰਿਆ ਘੂਰਿਆ ਲਲਕਾਰਿਆ, ਕਿਉਂਕਿ ਤੁਸੀਂ ਵੇਖਿਆ 16 ਕਰੋੜ ਪਤਾ ਨਹੀਂ 20 ਕਰੋੜ ਮੁਸਲਮਾਨ ਭਰਾ ਨੇ 4-5 ਸਾਲ ਉਹਨਾਂ ਧੱਕੇ 6 ਸਾਲ ਧੱਕੇ ਹੁੰਦੇ ਰਹੇ ਆ, ਕਿੰਨੇ ਧੱਕੇ ਹੋ ਗਏ ਉਹਨਾਂ ਨਾਲ, ਉਹ ਬੋਲੇ ਨਹੀਂ ਭਰਾ ਸਾਡੇ, ਅਤੇ ਅਸੀਂ ਉਦੋਂ ਝੁਰਦੇ ਰਹੇ ਹਾਂ ਭੜਕਦੇ ਰਹੇ ਹਾਂ ਫੇਸਬੁੱਕ ਰਾਹੀਂ ਸੋਸ਼ਲ ਮੀਡੀਆ ਰਾਹੀਂ ਵੀ ਮੁਸਲਮਾਨ ਭਰਾਵਾਂ ਨਾਲ ਧੱਕਾ ਹੋ ਰਿਹਾ ਧੱਕਾ ਹੋ ਰਿਹਾ ਧੱਕਾ ਹੋ ਰਿਹਾ, ਮਤਲਬ 14 ਤੋਂ ਲੈ ਕੇ ਹੁਣ ਤੱਕ ਜਿਹੜਾ ਵੀ ਕੁਛ। ਪਰ ਜਦੋਂ ਸਾਡੇ ਨਾਲ ਹੋਇਆ ਚਾਹੇ ਅਸੀਂ 2 ਕਰੋੜ ਹਾਂ ਰਾਜਿਆਲ ਸਾਹਿਬ, ਅਤੇ ਅਸੀਂ 2 ਕਰੋੜ ਹਾਂ, ਪਰ ਅਸੀਂ ਦਿੱਲੀ ਨੂੰ ਕਿਹਾ ਦਿਖਾ ਤਾ, ਤੂੰ ਆਪਦੀ ਸਿਆਣਪ ਦੀ ਬਿੰਡੀ ਬਾਰੇ ਨਾ ਸੋਚ ਵੀ ਖੋਣੀ ਮੇਰੇ ਕਰਕੇ ਹੋ ਗਿਆ, ਤੇਰੀਆਂ ਗੱਲਾਂ ਤੋਂ ਇਹ ਲੱਗਦਾ ਰਾਜਿਆਲ ਸਾਹਿਬ, ਪਰ ਤੇਰੀਆਂ ਕਾਰਵਾਈਆਂ, ਸਮੇਤ ਸੈਣੀ ਤੇਰੇ ਕਾਲਜ ਦਾ ਮੁੱਖ ਮਹਿਮਾਨ, ਬੇਅੰਤ ਸਿੰਘ ਨੂੰ ਤੂੰ ਸ਼ਹੀਦ ਮੰਨਦਾ ਕੁਰਬਾਨੀ ਵਾਲਾ ਮੰਨਦਾ, ਅਤੇ ਦਿੱਲੀ ਕਮੇਟੀ ਪ੍ਰਤੀ ਸ਼੍ਰੋਮਣੀ ਕਮੇਟੀ ਪ੍ਰਤੀ ਸਿੱਖ ਸੰਸਥਾਵਾਂ ਪ੍ਰਤੀ ਨਿਹੰਗ ਸਿੰਘਾਂ ਪ੍ਰਤੀ ਤੇਰਾ ਰਵੱਈਆ, ਤੇਰੇ ਬੋਲ ਸੁਣ ਕੇ ਲੱਗਦੇ ਵੀ ਤੂੰ ਸਿੱਖ, ਠੀਕ ਹੈ ਵੇਖਣ ਨੂੰ ਪਹਿਰਾਵੇ ਨੂੰ ਤੂੰ ਅੰਮ੍ਰਿਤ ਛਕਿਆ ਹੋਇਆ, ਪਰ ਤੇਰੇ ਬਿਆਨ ਹਿੰਦੂ ਰਾਸ਼ਟਰ ਬੀਜੇਪੀ ਆਰ ਐਸ ਐਸ ਦੇ ਬਿਆਨ ਲੱਗਦੇ ਨੇ। ਮੈਂ ਦੱਸਿਆ ਲਾਲਚ ਨਾ ਕੀਤਾ ਹੋ ਮਨਿੰਦਰ ਸਰਸੇ ਨੇ ਕੀਤਾ ਹੋ, ਕਿਉਂਕਿ ਲਾਲਚ ਹੈ ਹਰ ਇੱਕ ਨੂੰ, ਮੈਨੂੰ ਵੀ ਲਾਲਚ ਹੈ, ਮੈਨੂੰ ਹੁਣ ਲਾਲਚ ਹੈ ਨਾ ਵੀ ਮੈਂ ਜਿੰਨਿਆਂ ਨੂੰ ਦੱਸ ਸਕਾਂ ਵੀ ਦੱਸਾਂ ਵੀ ਕੌਮ ਨਾਲ ਕਿਤੇ ਠੱਗੀ ਤਾਂ ਨਹੀਂ ਮਾਰ ਰਿਹਾ, ਕਿਉਂਕਿ ਮੈਂ ਬਹੁਤ ਨਾਲ ਲਗਾਤਾਰ ਮੈਂ 6 ਮਹੀਨੇ ਤੋਂ ਗੱਲ ਕਰ ਰਿਹਾ ਫੋਨ 'ਤੇ, ਬਹੁਤ ਗਿਣਤੀ ਮੈਨੂੰ ਕਿਸੇ ਨੇ ਵੀ ਨਹੀਂ ਇਹ ਕਿਹਾ ਨਹੀਂ ਯਾਰ ਵੀ ਨਹੀਂ, ਉਹ ਬਹੁਤ ਗਿਣਤੀ ਪਤਾ ਮੈਨੂੰ, ਮੈਂ ਐਡੀ ਕੀ, ਮੈਂ ਤਾਂ ਆਮ ਇੱਕ ਸੇਵਾਦਾਰ ਹਾਂ, ਇਨਸਾਨ ਹਾਂ, ਮੈਨੂੰ ਮੈਂ ਕਹਿ ਸਕਦਾ ਵੱਡੇ ਬਹੁਤ ਜਿਨ੍ਹਾਂ ਲੋਕਾਂ ਨੂੰ ਲੱਖਾਂ ਬੰਦਿਆਂ ਨੇ ਆਗੂ ਬਣਾਇਆ, ਲੱਖਾਂ ਨੇ ਹਨਾ, ਅਤੇ ਉਹ ਬੰਦੇ ਮੈਨੂੰ ਕਹਿ ਸਕਦੇ ਵੀ ਨਹੀਂ ਗੁਰਪ੍ਰੀਤ ਤੂੰ ਇੱਥੇ ਨਹੀਂ, ਤੈਨੂੰ ਨਹੀਂ ਪਤਾ ਐਂ ਹੁੰਦਾ, ਪਰ ਉਹ ਸਾਰੇ ਕਹਿ ਰਹੇ ਆ ਵੀ ਕਿਤੇ ਨਾ ਕਿਤੇ ਸਿੱਖੀ ਸਿੱਖ ਕੌਮ ਵਿਦੇਸ਼ਾਂ 'ਚ ਬੈਠੀ ਪੂਰੀ ਸਿੱਖ ਕੌਮ ਨੇ ਜਿੰਨਾ ਦਸਵੰਧ ਕੱਢਣਾ ਸੀ ਕੱਢਤਾ, ਦਿੱਤਾ, ਦੇਊਗੀ ਇਸ ਤੋਂ ਬਾਅਦ ਵੀ ਦਿਓ। ਮੈਂ ਉੱਥੇ ਆਪ ਰਹਿ ਰਹਿ ਕੇ 10-10 ਦਿਨ 20-20 ਦਿਨ ਵੇਖਿਆ ਸਿੱਖਾਂ ਨੇ ਪਰਵਾਹ ਨਹੀਂ ਕੀਤੀ ਲੰਗਰਾਂ ਦੀ, ਪ੍ਰਸ਼ਾਦ ਦੇ ਦੀ, ਮਤਲਬ ਕੋਈ ਪੂਰੀ ਹਰ ਇੱਕ ਚੀਜ਼, ਮਤਲਬ ਟੈਂਟਾਂ ਤੋਂ ਲੈ ਕੇ ਲੰਗਰਾਂ ਤੋਂ ਲੈ ਕੇ ਰਹਿਣ ਤੋਂ ਲੈ ਕੇ ਕੇਸਾਂ ਤੋਂ ਲੈ ਕੇ ਮਤਲਬ ਗੱਡੀਆਂ ਬੱਸਾਂ ਭੇਜਣ ਤੋਂ ਲੈ ਕੇ ਮਤਲਬ ਆਪਣੇ ਆਪ ਜਾਣ ਤੋਂ ਲੈ ਕੇ ਵਿਦੇਸ਼ਾਂ ਟਿਕਟਾਂ ਕਰਾ ਕੇ ਵੀ ਆਏ ਸਾਡੇ, ਮਤਲਬ ਸਿੱਖੀ ਕੌਮ ਨੇ ਸਿੱਖ ਕੌਮ ਨੇ ਟਿੱਲ ਦਾ ਜ਼ੋਰ ਲਾ ਰੱਖਿਆ, ਕੁਰਬਾਨੀਆਂ ਦੀ ਜਾਨਾਂ ਦੀ ਪਰਵਾਹ ਵੀ ਨਹੀਂ ਕਰ ਰਹੀ ਸਿੱਖ ਕੌਮ, ਹਿਸਾਬ ਤਾਂ ਹੋ ਗਿਆ 350-400, ਤੁਸੀਂ ਬਾਅਦ ਚਲੋ ਵੀ ਸਿੱਖ ਕੌਮ ਦੇ ਕਿੰਨੇ ਹੋਏ ਆ ਜਾਂ ਹੋਰ ਭਰਾ ਕਿੰਨੇ, ਆਪਾਂ ਸਾਰੀਆਂ ਕੌਮਾਂ ਸਤਿਕਾਰਯੋਗ ਹੈ, ਹਿੰਦੂ ਮੁਸਲਮਾਨ ਈਸਾਈ ਸਾਰੇ ਭਰਾ ਸਾਰੇ ਕੁਰਬਾਨੀ ਯੋਗਦਾਨ ਪਾ ਰਹੇ ਨੇ, ਹੈ ਨਾ। ਪਰ ਇਹ ਕੀ ਗੱਲ, ਤੂੰ ਸਮੇਂ ਸਮੇਂ 'ਤੇ ਮਤਲਬ ਹੁਣ ਕਿੱਥੇ ਤੁਹਾਡਾ ਹੱਕ ਬਣਦਾ ਸੀ ਵੀ ਲੱਖੇ ਸਿਧਾਣੀ ਦਾ ਭਰਾ ਜਿਹੜਾ ਅਰੈਸਟ ਕੀਤਾ ਸਦਰ ਕੀਤਾ ਉਹਦੇ ਹੱਕ 'ਚ ਬੋਲੋ ਅਤੇ ਦਿੱਲੀ ਸੈਂਟਰ ਗੌਰਮੈਂਟ ਦੇ ਖਿਲਾਫ਼ ਬੋਲੋ ਅਤੇ ਨਾਲ ਕੈਪਟਨ ਨੂੰ ਵੀ ਤਾੜਨਾ ਕਰੋ ਵੀ ਮੁੱਖ ਮੰਤਰੀ ਸਾਹਿਬ ਤੁਸੀਂ ਐਂ ਅੱਗੇ ਬਾਅਦ ਨੌਜਵਾਨਾਂ ਨੂੰ ਨਾ ਚੱਕਣ ਦਿਓ, ਅਲਰਟ ਹੋ ਸਕਦਾ ਹੋਣ, ਕਿਉਂਕਿ ਜਿਸ ਸਾਨੂੰ ਸਾਰੀਆਂ ਸਿਆਸੀ ਪਾਰਟੀਆਂ ਦਾ ਪ੍ਰਤੀਕਰਮ ਆ ਗਿਆ, ਨਹੀਂ ਫਿਰ ਸਿੱਖ ਕੌਮ ਜਾਣਦੀ ਹੈ, ਸਿੱਖ ਕੌਮ ਬੁੱਝਦੀ ਹੈ। ਪਰ ਤੁਸੀਂ ਉਹਦੇ ਹੱਕ 'ਚ ਬੋਲਣ ਦੀ ਬਜਾਏ ਅਤੇ ਤੁਸੀਂ ਤਾਂ ਹੋਰ ਹੀ ਭੁੰਬੜ ਭੂਸੀ 'ਚ ਪਾਈ ਜਾਂਦੇ ਹੋ, ਅੱਗੇ ਜੀ ਮਨਿੰਦਰ ਸਰਸਾ ਕੇ ਕਿਸਾਨੀ ਸੰਘਰਸ਼ ਦਾ ਫਾਇਦਾ ਲੈ ਰਿਹਾ, ਉਹ ਤਾਂ ਰਾਜਿਆਲ ਸਾਹਿਬ ਲਓ ਹਰ ਇੱਕ ਹੀ ਲੈਂਦਾ ਹੁੰਦਾ, ਤੁਸੀਂ ਵੀ ਲੈ ਰਹੇ ਹੋ, ਹਰ ਇੱਕ ਫਾਇਦਾ ਲੈਂਦਾ, ਹੈਰਾਨ ਜੇ ਚੰਗਾ ਕਰਤਾ ਅਸੀਂ 26 ਜਨਵਰੀ ਨੂੰ ਤੁਸੀਂ ਬੁਲਾ ਲਿਆ ਅੱਗੇ ਦੀਪ ਸਿੰਘ ਅਤੇ ਲੱਖਾਂ ਪਸਲਾਣਾ ਗਲਤ ਪਾਸੇ ਲੈ ਗਏ, ਫਿਰ ਤੁਸੀਂ ਰਾਜਿਆਲ ਸਾਹਿਬ 40 ਸਾਲ ਦਾ ਤਜਰਬਾ ਉਹਦਾ ਕੀ ਕਰਦਾ ਸੀ ਵੀ 2 ਮੁੰਡੇ ਲੈ ਗਏ 5-4 ਲੱਖ ਬੰਦੇ ਨੂੰ। ਪਰ ਸਿੱਖ ਕੌਮ ਇਹ ਵੀ ਮੰਨਦੀ ਹੈ ਵੀ ਜੇ 26 ਤਰੀਕ ਨੂੰ 26 ਜਨਵਰੀ ਨੂੰ 5 ਲੱਖ ਬੰਦਾ ਜਿਹੜਾ ਲਾਲ ਕਿਲੇ 'ਤੇ ਬਹਿ ਗਿਆ ਸੀ, ਤੁਸੀਂ ਭੰਦੇਰ ਹੋਰਾਂ ਨੂੰ ਡਰਾ ਲਿਆ,
ਤੁਸੀਂ ਉਹ ਮੁੜ ਪਏ ਨੀ ਕਿਹੜਾ 4 ਵਜੇ ਪੰਧੇਰ ਦੀ ਸਰਵਣ ਪੰਧੇਰ ਦੀ 4 ਵਜੇ ਨਿਊਜ਼ 18 ਤੇ ਮੈਂ ਸੁਣੀ ਹੈ ਮਤਲਬ ਉਹਨੇ ਕਹਿ ਦਿੱਤਾ ਸੀ ਵੀ ਸਾਰੀ ਕੌਮ ਸਾਰੇ ਲੋਕ ਇੱਥੇ ਆਓ ਲਾਲ ਕਿਲੇ ਦੇ ਬਾਹਰ ਕੇ ਬੈਠੇ ਮੂਹਰੇ ਫਰੰਟ ਦੇ ਬਾਹਰ ਗਰਾਊਂਡ 'ਚ ਬੈਠੇ ਹਾਂ ਇੱਥੇ ਆਪਾਂ ਅਗਲਾ ਪ੍ਰੋਗਰਾਮ ਦੇਵਾਂਗੇ ਪਰ ਤੁਸੀਂ ਡਰਾ ਲਿਆ ਉਹਦੀ ਬਿਆਨ ਦੇ ਦਿਓ ਦੇਣ ਦੇ ਤੁਸੀਂ ਇੱਕ ਦੰਗੇ ਕਰਾਉਣ ਵਾਲੇ ਕੰਮ ਕੀਤੇ ਰਾਜਿਆਲ ਸਾਹਿਬ ਉਹਦੇ ਬਿਆਨ ਦੇ ਦੇ ਪਰ ਨਹੀਂ ਮਹਾਰਾਜ ਦੀ ਕਿਰਪਾ ਅੱਛੇ ਪਾਤਸ਼ਾਹ ਦੀ ਕਿਰਪਾ ਦੂਜੇ ਭਰਾਵਾਂ ਦੂਜੇ ਧਰਮ ਵਾਲੇ ਭਰਾਵਾਂ ਦੀ ਧੰਨਵਾਦ ਕਿ ਤੁਸੀਂ ਨਹੀਂ ਮਤਲਬ ਇਹ ਗਲਤ ਕਦਮ ਚੱਕਿਆ ਪੀਸ ਰੱਖਿਆ ਸ਼ਾਂਤੀ ਰੱਖੀ ਪਰ ਜੇ ਉਹਦੇ ਸਾਰੇ ਕੌਮ ਮੰਨਦੀ ਹੈ ਵੀ 7 ਲੱਖ ਬੰਦਾ ਲਾਲ ਕਿਲੇ 'ਤੇ ਬਹਿ ਗਿਆ ਸੀ ਹੋ ਸਕਦਾ ਸਰਕਾਰ ਉਹਦੇ ਮੰਨ ਜਾਂਦੀ ਦੂਜੇ ਦਿਨ ਤੀਜੇ ਦਿਨ ਮੰਨ ਜਾਂਦੀ ਸਰਕਾਰ ਵੀ 7 ਲੱਖ ਬੰਦਾ ਬੈਠਾ ਅੰਦਰ ਜਿਵੇਂ ਹੁਣ ਵੀ ਬਾਰਡਰ ਤੋਂ ਇਸ ਕਰਕੇ ਹੀ ਠਾ ਰਹੇ ਨਾ ਵੀ ਲੱਖਾਂ ਲੋਕ ਬੈਠੇ ਹੈ ਇੱਕ ਦੇ ਜ਼ੋਰ 'ਤੇ ਗਏ ਨਾ ਆਪਾਂ ਪੀਸ ਸ਼ਾਂਤੀ ਨਾਲ ਤਾਂ ਨਹੀਂ ਗਏ ਸ਼ਾਂਤੀ ਨਾਲ ਨਹੀਂ ਗਏ ਆਪਾਂ ਬਾਰਡਰਾਂ 'ਤੇ ਇੱਕ ਦੇ ਜ਼ੋਰ 'ਤੇ ਗਏ ਹਾਂ ਕੁਰਬਾਨੀ ਸਾਹਿਬ ਦੇ ਜ਼ੋਰ 'ਤੇ ਗਏ ਹਾਂ ਜੇ ਆਪਾਂ ਇਹ ਕਹਿਣਾ ਵੀ ਲਾਲ ਕਿਲੇ 'ਤੇ ਨਹੀਂ ਰਲ ਕੇ ਗਏ ਹਾਂ ਫਿਰ ਕੀ ਆਪਾਂ ਇੱਥੇ ਵੀ ਰਲ ਕੇ ਆਏ ਹਾਂ ਤੁਸੀਂ ਤਾਂ ਉਦੋਂ ਕਹਿ ਰਹੇ ਸੀ ਬੀਜੇਪੀ ਬੰਦੇ ਆ ਫਿਰ ਉੱਥੇ ਬੈਠੇ ਹਾਂ ਆਪਾਂ ਕੀ ਆਪਾਂ ਰਲੇ ਬੈਠੇ ਹਾਂ ਹਾਂ ਸਰਕਾਰਾਂ 'ਤੇ ਪ੍ਰੈਸ਼ਰ ਹੁੰਦਾ ਸਰਕਾਰਾਂ ਆਪਦੀਆਂ ਚਾਲਾਂ ਚੱਲਦੀਆਂ ਚੱਲਣਗੀਆਂ ਤੋੜਨਗੀਆਂ ਸਰਕਾਰ ਸਾਨੂੰ ਤੋੜ ਰਹੀਆਂ ਪਰ ਪਤਾ ਹੀ ਲੱਗ ਰਿਹਾ ਰਾਜਿਆਲ ਸਾਹਿਬ ਤੁਹਾਡੇ ਰਾਹੀਂ ਤੋੜ ਰਹੀਆਂ ਕਿ ਤੁਹਾਨੂੰ ਪਤਾ ਹੀ ਲੱਗ ਰਿਹਾ ਵੀ ਤੁਹਾਡੇ ਰਾਹੀਂ ਨਾ ਤੋੜ ਰਹੀਆਂ ਹੁਣ ਠੀਕ ਹੈ ਸਰਕਾਰਾਂ ਚਾਲ ਚੱਲਣਗੀਆਂ ਪਰ ਆਪਾਂ ਆਪਦਾ ਡਰਨ ਵਾਲੀ ਕਿਉਂ ਹੁਣ ਉਦੋਂ ਅਗਲੇ ਦਿਨ 27 ਤਰੀਕ ਨੂੰ RSS ਦੇ ਗੁੰਡੇ ਸਰਵਨ ਸਿੰਘ ਪਨੇਰ ਜਾਂ ਹੋਰ ਕਿਸਾਨ ਜਥੇਬੰਦੀਆਂ ਦੇ ਸਟੇਜ 'ਤੇ ਹਮਲਾ ਕਰਦੇ ਆ ਤੁਸੀਂ ਉਦਣ ਵੀ ਰਾਜਿਆਲ ਸਾਹਿਬ ਬੋਲ ਰਹੇ ਸਮਝ ਇਹ ਕਹਿ ਰਹੇ ਹੋ ਆਪੇ ਨਿਬੜਨ ਆਉਂਦਾ ਫਿਰ ਤੁਸੀਂ ਕਿਵੇਂ ਮਤਲਬ ਸਮਰਪਿਤ ਹੋ ਕੇ ਅਗਵਾਈ ਕਰ ਰਹੇ ਹੋ ਸੰਘਰਸ਼ ਦੀ ਕਿਵੇਂ ਮੰਨੀਏ ਵੀ ਤੁਸੀਂ ਸਮਰਪਿਤ ਹੋ ਕੇ ਕਰ ਰਹੇ ਹੋ ਸੱਚੇ ਦਿਲੋਂ ਕਰ ਰਹੇ ਹੋ ਤੁਸੀਂ ਮੈਂ ਤੁਹਾਨੂੰ ਵਾਰ ਵਾਰ ਦੱਸ ਰਿਹਾ ਕਦੇ ਨਿਹੰਗ ਸਿੰਘਾਂ ਨੂੰ ਬੋਲਦੇ ਹੋ ਹਰਿਆਣੇ ਦੇ ਭਰਾਵਾਂ ਨੂੰ ਬੋਲਦੇ ਹੋ ਨੌਜਵਾਨਾਂ ਨੂੰ ਕਹਿਣੇ ਹੋ ਦਿੱਲੀ ਕਮੇਟੀ ਨੂੰ ਬੋਲਣੇ ਹੋ ਸ਼੍ਰੋਮਣੀ ਕਮੇਟੀ ਨੂੰ ਕਹਿਣੇ ਹੋ ਸਾਰੀਆਂ ਪਾਰਟੀਆਂ ਨੂੰ ਕਹਿਣੇ ਹੋ ਤੁਸੀਂ ਅਤੇ ਕਿਤੇ ਤੁਸੀਂ ਨੌਜਵਾਨਾਂ ਨੂੰ ਮਾੜਾ ਕਹਿਣੇ ਹੋ ਅਤੇ ਕਿਤੇ ਨਾਲ ਦੀ ਕਿਸਾਨ ਭਰਾਵਾਂ 'ਤੇ ਹਮਲਾ ਕਰਾਉਣੇ ਤੁਸੀਂ ਕਿਸਾਨ ਜਥੇਬੰਦੀਆਂ 'ਤੇ ਹਮਲਾ ਕਰਾਉਣਾ ਸਰਵਨ ਸਿੰਘ ਪਨੇਰ ਹੋਰਾਂ 'ਤੇ ਸਾਰਿਆਂ 'ਤੇ ਨਾਲ ਬੈਠੇ ਤੁਸੀਂ ਰੋਕ ਰਹੇ ਹੋ ਸਟੇਜ ਤੋਂ ਵੀ ਨਹੀਂ ਜਾਣਾ ਉੱਧਰ RSS ਦੇ ਗੁੰਡੇ ਕਰ ਰਹੇ ਆ ਤੁਹਾਡੇ ਬੰਦੇ ਫਿਰ ਇਹੀ ਕਹਾਂਗੇ ਨਾ ਜਿਨ੍ਹਾਂ ਦਾ ਬਚਾਅ ਕਰਨ ਵਾਸਤੇ ਲੋਕ ਜਿਨ੍ਹਾਂ ਦਾ ਵਿਰੋਧ ਕਰਨ ਵਾਸਤੇ ਲੋਕ ਜਾ ਰਹੇ ਆ ਜੇ ਤੁਸੀਂ ਉਹਨੂੰ ਰੋਕ ਰਹੇ ਹੋ ਤਾਂ ਇਹ ਲੱਗਦਾ ਵੀ ਤੁਹਾਡੇ ਬੰਦੇ ਹੋਣਗੇ ਉਹ ਤਾਂ ਤੁਸੀਂ ਰੋਕ ਰਹੇ ਹੋ ਲੋਕਾਂ ਨੂੰ ਇਸ ਕਰਕੇ ਨੌਜਵਾਨ ਭਰਾਵਾਂ ਨੂੰ ਬੇਨਤੀ ਹੈ ਸਿੱਖ ਕੌਮ ਨੂੰ ਬੇਨਤੀ ਹੈ ਅਤੇ ਮੈਂ 31 ਜਥੇਬੰਦੀਆਂ ਦੀ ਆਗੂਆਂ ਨੂੰ ਬੇਨਤੀ ਕਰਦੇ ਹਾਂ ਤੁਹਾਡਾ ਬੱਚਾ ਤੁਸੀਂ ਬਹੁਤ ਤਜਰਬੇਕਾਰ ਹੋ ਮੈਨੂੰ ਪਤਾ ਵਿਚਣੇ 'ਤੇ ਕਿਹਾ ਵੀ ਹੈ ਜਵਾਨੀ ਵੀ ਯਾਰ ਬਰਦਾਸ਼ਤ ਕਰਨਾ ਪੈਂਦਾ ਪੇਸ਼ੈਂਸ ਰੱਖਣੀ ਪੈਂਦੀ ਹੈ ਤੁਹਾਡੇ ਵਾਂਗੂ ਐਂ ਮਤਲਬ ਇਹ ਨਹੀਂ ਗਰਮ ਹੋ ਕੇ ਪ੍ਰੋ ਕੇ ਨਹੀਂ ਚੱਲਦਾ ਕੰਮ ਇਹ ਨਹੀਂ ਚੱਲ ਸੰਘਰਸ਼ਾਂ ਹੀ ਲੜਿਆ ਠੀਕ ਹੈ ਗੱਲ ਤੁਸੀਂ ਤਜਰਬੇ ਕਰੋ ਪਰ ਉਹ ਸਾਰੇ ਬੰਦੇ ਉਹਨੇ ਸਸਪੈਂਡ ਕਰਾਤੇ 31 ਜਥੇਬੰਦੀਆਂ 'ਚੋਂ ਕੁਛ ਹੀ ਰਹੇ ਹੋਣਗੇ ਇਹਦੇ ਵਿੱਚੋਂ ਨਹੀਂ ਕੱਢੇ ਹੋਣਗੇ ਵਾਰੀ ਵਾਰੀ ਸਮੇਂ ਸਮੇਂ 'ਤੇ ਸਾਰੇ ਘੜਤੇ ਰਾਜਿਆਲ ਨੇ ਪਰ ਉਹਨੂੰ ਕੱਢਣ ਇੰਨੀਆਂ ਗਲਤੀਆਂ ਦੇ ਬਾਵਜੂਦ ਇਹ ਤਾਂ ਨਹੀਂ ਹੋ ਸਕਦਾ ਇਹ ਤਾਂ ਨਹੀਂ ਚੱਲਦੀ ਗੱਲ ਮੈਨੂੰ ਕੋਈ ਬਾਹਲਾ ਉਹਦੇ ਨਾ ਬੰਦੇ ਦਿੰਦੇ ਆ ਨਾ ਟਰਾਲੀਆਂ ਦਿੰਦੀਆਂ ਨਾ ਝੰਡੇ ਦਿੰਦੇ ਆ ਹਾਂ ਪੁਰਾਣਾ ਤਜਰਬਾ ਇਹ ਜ਼ਰੂਰ ਹੈ ਆਪਦੀ ਸਿਆਣਪ ਘੋਟੀ ਜਾਂਦਾ ਆਪ ਹੀ ਕਹਿੰਦਾ ਮੇਰੇ ਕਹਿਣ 'ਤੇ ਅਕਾਲੀ ਦਲ ਨੇ ਲਾਈਨ ਛੱਡਿਆ ਮੇਰੇ ਕਹਿਣ 'ਤੇ ਆਹ ਹੋਇਆ ਫਿਰ ਤੇਰੀ ਮੰਨ ਲਈ ਭਾਈ ਹੁਣ ਤੂੰ ਹੋਰ ਚਾਹੁੰਦਾ ਕੀ ਹਾਂ ਹੁਣ ਤਾਂ ਤੂੰ ਆਪ ਹੀ ਕੁਰਬਾਨੀ ਕਰ ਇਸ ਕਰਕੇ ਸਿੱਖਾਂ ਨੂੰ ਬੇਨਤੀ ਹੈ ਆਪਾਂ ਇਕੱਲਾ ਇਹ ਨਾ ਵੇਖਿਆ ਕਰੀਏ ਵੀ ਇਹ ਫਲਾਨੇ ਬੰਦੇ ਖਿਲਾਫ਼ ਬੋਲ ਪਿਆ ਇਹ ਪਾਰਟੀ ਖਿਲਾਫ਼ ਬੋਲ ਪਿਆ ਠੀਕ ਹੈ ਪਾਰਟੀਆਂ ਨਾਲ ਮਤਭੇਦ ਆ ਬੰਦਿਆਂ ਨਾਲ ਮਤਭੇਦ ਰੱਖੋ ਪਰ ਜਿੱਥੇ ਕੌਮ ਦੀ ਗੱਲ ਆ ਗਈ ਨਾ ਤੇ ਸੋਚੋ ਕਿਤੇ ਅਸੀਂ ਆਪਦੇ ਮਨ ਦੇ ਗੁੱਸੇ ਚ ਜਜ਼ਬਾਤਾਂ 'ਚ ਆਪਦੇ ਕੌਮ ਦੇ ਪ੍ਰਤੀ ਜੋ ਬੰਦਾ ਦਾਤੀ ਲਈ ਫਿਰਦਾ ਸਾਡੀ ਕੌਮ ਦੇ ਖਿਲਾਫ਼ ਆਪਾਂ ਉਹਦੀ ਕਿਤੇ ਸਪੋਰਟ ਤਾਂ ਨਹੀਂ ਕਰ ਰਹੇ ਇਹ ਵਿਚਾਰੋ ਇਹ ਵਿਚਾਰੋ ਇਹ ਸੋਚੋ ਸੰਘਰਸ਼ ਲੜੋ ਇਦੋਂ ਵੱਧ ਯੋਗਦਾਨ ਪਾਓ ਮੈਂ ਵੀ ਪਾਉਣਾ ਮੈਂ ਗਿਆ ਵੀ ਹਾਂ ਜਾਊਂਗਾ ਵੀ ਜਾਣਾ ਵੀ ਹਾਂ ਮੇਰਾ ਟਰੈਕਟਰ ਵਾਲੀ ਉੱਥੇ ਖੜਾ ਟਰੈਕਟਰ ਵਾਲੀ ਉੱਥੇ ਸਾਡਾ ਖੜੇ ਆ ਸਭ ਕੁਛ ਹੈ ਜਾਵਾਂਗੇ ਵੀ ਸਾਰੇ ਹੀ ਸਾਡੇ ਸਮੁੱਚੀ ਜਥੇਬੰਦੀਆਂ ਰਲ ਕੇ ਗੁਰਾਹਾਂ ਗਰੁੱਪ ਪੂਰਾ ਕੰਮ ਕਰ ਰਿਹਾ ਸਾਰਾ ਸਾਡੇ ਪਿੰਡ ਤੋਂ ਲੈ ਕੇ ਜਥੇਬੰਦੀ ਮਤਲਬ ਜ਼ਿਲ੍ਹੇ ਲੈਵਲ ਸਾਰਾ ਫੁੱਲ ਕਰ ਰਿਹਾ ਕੰਮ ਸਮਰਪਿਤ ਹੋ ਕਰ ਰਹੇ ਨੇ ਸਾਰਾ ਇੱਕ ਜਥੇਬੰਦੀਆਂ ਕਰ ਰਹੀਆਂ ਪਰ ਇਕੱਲੇ ਰਾਜਿਆਲ ਸਾਹਿਬ ਤੁਹਾਡੇ ਬਿਆਨ ਵਾਰ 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 ਇਹ ਕੋਈ ਇਹ ਨਹੀਂ ਇੱਕ ਇਕੱਲੇ ਇਹ ਵੀ ਮੈਂ ਮੰਨਦਾ ਵੀ ਸਿੱਖ ਕੌਮ ਬਹੁਤ ਸੁਚੇਤ ਹੈ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਹਰ ਇੱਕ ਦੀ ਅਗਵਾਈ 'ਚ ਵੀ ਚੱਲੇ ਹੈ ਅਤੇ ਜਦੋਂ ਕੋਈ ਇਹਨਾਂ ਨੂੰ ਗਲਤ ਲੱਗਦਾ ਫਿਰ ਇਹ ਫਰਸ਼ 'ਤੇ ਵੀ ਠੋਕਦੇ ਆ ਇਸ ਤੋਂ ਇਹ ਸਿੱਖ ਕੌਮ ਹੈ ਕਿਉਂ ਠੋਕਦੇ ਆ ਕਿਉਂਕਿ ਨਿੱਜੀ ਸਵਾਰਥ ਹੈ ਨਹੀਂ ਸਿੱਖ ਕੌਮ ਜਿਹੜੀ ਸਿੱਖ ਹੈ ਨਾ ਸਿੱਖੀ ਜਨੂਨ ਹੈ ਨਾ ਉਹ 'ਚ ਨਿੱਜੀ ਸਵਾਰਥ ਨਹੀਂ ਹੈਗਾ ਉੱਥੇ ਕੁਰਬਾਨੀ ਹੈ ਸ਼ਹਾਦਤ ਹੈ ਉੱਥੇ ਸਭ ਤੋਂ ਵੱਡਾ ਜੋ ਯੋਗਦਾਨ ਹੈ ਜਾਂ ਬੈਨੀਫਿਟ ਹੈ ਜਾਂ ਮੁਨਾਫਾ ਇਨਸਾਨ ਸਮਝਦਾ ਨਾ ਉਹ ਸ਼ਹੀਦੀ ਸਮਝਦਾ ਸ਼ਹੀਦੀ ਕੁਰਬਾਨੀ ਆਪਣੇ ਆਪਣਾ ਵਾਰਨਾ ਇਸ ਕਰਕੇ ਉਹ ਫਿਰ ਡਰਦੇ ਨਹੀਂ ਹੁੰਦੇ ਉਹ ਫਿਰ ਉਹ ਕਿਸੇ ਨੂੰ ਨਹੀਂ ਮਾੜਾ ਕਹੇ ਤੋਂ ਨਾ ਵੋਟਾਂ ਦੀ ਪ੍ਰਵਾਹ ਕਰਨ ਉਸ ਦਾ ਮੇਰੇ ਮੈਨੂੰ ਕਹਿਰਨ ਵੀ ਯਾਰ ਵੋਟਾਂ ਵੋਟਾਂ
ਮੈਂ ਪਰ ਸਿੱਖ ਹੋਣ ਦੇ ਨਾਤੇ ਜਜ਼ਬਾਤੀ ਸਿੱਖ ਹੋਣ ਦੇ ਨਾਤੇ ਇਹ ਸਾਰੀਆਂ ਗੱਲਾਂ ਕਰੀਆਂ ਵੀ ਯਾਰ ਠੀਕ ਹੈ ਚਲੋ ਯਾਰ ਕੱਲ੍ਹ ਨੂੰ ਮੈਂ ਵੋਟਾਂ ਜੇ ਕਿਸੇ ਮੈਨੂੰ ਪਾਰਟੀ ਜੇ ਪਾਰਟੀ ਨੇ ਕਿਸੇ ਖੜਾ ਕੁਛ ਕਰਤਾ ਤੇ ਮੈਨੂੰ ਠੀਕ ਹੈ ਵੀ ਨਹੀਂ ਵੀ ਰਾਜੇ ਵਾਲ ਪ੍ਰਚਾਰ ਕਰ ਦੋ ਠੀਕ ਕਰਦੇ ਫਿਰ ਭਾਈ ਨਾ ਪੈਣ ਪਰ ਸਿੱਖੀ ਨੂੰ ਢਾਹ ਲੱਗਦੀ ਬਰਦਾਸ਼ਤ ਨਹੀਂ ਕਰ ਸਕਦੇ ਐਡੇ ਐਡੇ ਲੀਡਰ ਸਰਦਾਰ ਕਿੰਨੇ ਸਾਰੇ ਸਾਰੇ ਤਜਰਬੇ ਕਰ ਲੀਡਰ ਤੇ ਕਿਸੇ ਨੂੰ ਬਰਦਾਸ਼ਤ ਨਹੀਂ ਕਰਨਾ ਸਰਦਾਰ ਸਿਮਰਨਜੀਤ ਸਿੰਘ ਮਾਨ ਦੀਆਂ ਆਪਾਂ ਕਿੰਨੀ ਵਧੀਆ ਸੁਣੀਆਂ ਸਾਰੀਆਂ ਸੰਘਰਸ਼ ਪ੍ਰਤੀ ਹੋਰ ਕਿਤੇ ਰਾਜੇਵਾਲ ਨੇ ਆਵਾਜ਼ ਮਾਰੀ ਵੀ ਮਾਨ ਸਾਹਿਬ ਤੁਸੀਂ ਕੌਮ ਵਾਸਤੇ ਕੁਰਬਾਨੀ ਕੀਤੀ ਹੈ ਅਤੇ ਉਸ ਤੋਂ ਬਾਅਦ ਤੁਸੀਂ ਲੜ ਰਹੇ ਹੋ ਖਾਲਸੇ ਦੇ ਘਰ ਦੀ ਸਿੱਖੀ ਦੇ ਘਰ ਦੀ ਤੁਸੀਂ ਲੜ ਰਹੇ ਹੋ ਵੱਡੀ ਲੜਾਈ ਲੜ ਰਹੇ ਹੋ ਵੱਡਾ ਬਹੁਤ ਵੱਡੀ ਲੜਾਈ ਬਹੁਤ ਵੱਡੀ ਲੜਾਈ ਮਤਲਬ ਇਕੱਲੀ ਆਪਾਂ ਤਾਂ ਬਿੱਲਾਂ ਦੀ ਲੜ ਰਹੇ ਨੇ ਹੋਰ ਉਹ ਤਾਂ ਆਪਣੇ ਘਰ ਦੀ ਲੜਾਈ ਲੜ ਰਹੇ ਹੈ ਤੁਸੀਂ ਉਹ ਆਗੂ ਨੂੰ ਕਿਤੇ ਆਵਾਜ਼ ਮਾਰੀ ਰਾਜੇਵਾਲ ਸਾਹਿਬ ਕਿਤੇ ਰਾਇ ਲੈਤੀ ਉਹਨਾਂ ਤੋਂ ਵੀ ਮਾਨ ਸਾਹਿਬ ਕਰੀਏ ਕੁਛ ਅਤੇ ਫਿਰ ਤੁਹਾਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬੁਲਾਇਆ ਅਤੇ ਰਾਇ ਲੈਤੀ ਅਤੇ ਤੁਹਾਡੀਆਂ ਮੰਨੀਆਂ ਵੀ ਫਿਰ ਤੁਸੀਂ ਜੀ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਖੰਘ ਪਏ ਜਾਂ ਹੱਸ ਪਏ ਜਾਂ ਸਿੱਕ ਮਾਰਦੇ ਜਾਂ ਤੁਸੀਂ ਤਾਂ ਮਤਲਬ ਉਹ ਤੋਂ ਚੱਕ ਲੈਂਦੇ ਹੋ ਗੱਲ ਕਿਉਂ ਤੁਹਾਡਾ ਮਕਸਦ ਇਹ ਹੈ ਵੀ ਮੈਂ ਕਿਤੇ ਨਾ ਕਿਤੇ ਦੇਈ ਚੱਲਾਂ ਵੀ ਜਿਹੜੇ ਉਹਨਾਂ ਦੇ ਮਿਲਣ ਵਾਲੇ ਹੈ ਉਹਨਾਂ ਦੇ ਵਰਕਰ ਨੇ ਪਾਰਟੀ ਦੇ ਬੰਦੇ ਉਹ ਇੱਥੋਂ ਤੁਰ ਜਾਣ ਆਕੜ ਕੇ ਗੁੱਸੇ ਹੋ ਕੇ ਭੱਜ ਜਾਣ ਇੱਥੋਂ ਤੁਹਾਡਾ ਇਹੀ ਮਨੋਰਥ ਹੈ ਤੁਹਾਡਾ ਇਹੀ ਮਕਸਦ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਤੁਸੀਂ ਵੇਖੀ ਹੈ ਨਾਲ ਹੀ ਤੁਰੇ ਹੋਏ ਜਸਕਰਨ ਸਿੰਘ ਗਾਣ ਸਿੰਘ ਵਾਲੇ ਹੋਰ ਸਾਰੇ ਤੁਸੀਂ ਕਿੱਦੇ ਟਾਈਮ ਦਿੱਤਾ ਉਹਨਾਂ ਨੂੰ ਉਹ ਬਰਾੜੀ ਉਹ ਗਰਾਊਂਡ 'ਚ ਬੈਠੇ ਰਹੇ ਨੇ ਜਾਂ ਹੋਰ ਅਤੇ ਹੋਰ ਬਹੁਤ ਇਕੱਲੇ ਨੇ ਉਦਾਹਰਨ ਹੈ ਅਤੇ ਹੋਰ ਕਿੰਨੀ ਨੇ ਇੱਥੇ ਸਰਦਾਰ ਮਨਧੀਰ ਸਿੰਘ ਹੋਰੇ ਹੈਗੇ ਨੇ ਅਤੇ ਮਤਲਬ ਕਿਹਦਾ ਕਿਹਦਾ ਨਾਂ ਲਈਏ ਜੀ ਮਤਲਬ ਬਹੁਤ ਹਰੇਕ ਮਤਲਬ ਕੋਈ ਬੰਦਾ ਇਹ ਸੰਘਰਸ਼ ਦੇ ਵਿੱਚ ਯੋਗਦਾਨ ਪਾਉਣੋਂ ਨਹੀਂ ਰਿਹਾ ਪਰ ਤੁਸੀਂ ਰਾਜੇਵਾਲ ਸਾਹਿਬ ਝਾਤੀ ਮਾਰੋ ਵੀ ਕਿੰਨਿਆਂ ਨੂੰ ਆਪਣੀ ਗੋਦ 'ਚ ਬੁੱਕਲ 'ਚ ਲੈਤਾ ਅਤੇ ਮਤਲਬ ਨਿਰਪੱਖ ਹੋ ਕੇ ਨਿਰਪੱਖ ਮਤਲਬ ਸਮਰਪਿਤ ਭਾਵਨਾ ਨਾਲ ਸਮਰਪਿਤ ਭਾਵਨਾ ਨਾਲ ਤੁਹਾਡੇ 'ਚ ਈਗੋ ਹੰਕਾਰ ਹਉਮੈ ਅਤੇ ਵੀ ਮੈਂ ਅਸੀਂ ਜਾਂ ਮੁੱਖ ਮੰਤਰੀ ਬਣਨ ਦੀ ਲਾਲਚ ਇਹ ਤਾਂ ਪੋਸੀਬਲ ਨਹੀਂ ਵੈਸੇ ਪਰ ਪਤਾ ਨਹੀਂ ਕੀ ਹੁੰਦਾ ਚਲੋ ਪਰਮਾਤਮਾ ਨੇ ਜਿਹਨੂੰ ਕਿ ਅਹੁਦੇ ਕੁਰਸੀਆਂ ਪਦਵੀਆਂ ਦੇਣੀਆਂ ਪਰਮਾਤਮਾ ਦੇ ਹੱਥ ਹੈ ਕੋਈ ਇਨਸਾਨ ਸੋਚ ਨਹੀਂ ਸਕਦਾ ਕਿਉਂਕਿ ਇੱਕ ਸਾਹ ਦੀ ਗਰੰਟੀ ਨਹੀਂ ਮੈਂ ਹੁਣ ਬੋਲੀ ਜਾ ਰਿਹਾ ਨਾ ਮੇਰਾ ਪਤਾ ਨਹੀਂ ਵੀ ਮੈਂ ਲੈ ਬੰਦ ਕਰਨਾ ਕਿ ਇੱਥੇ ਪਰਮਾਤਮਾ ਮੈਨੂੰ ਲੈ ਜੇ ਉੱਪਰ ਕੋਈ ਪਤਾ ਨਹੀਂ ਇਹ ਵਿਸ਼ਵਾਸ ਕਰੋ ਤੁਸੀਂ ਰੱਬ 'ਤੇ ਵਿਸ਼ਵਾਸ ਰੱਖੋ ਵੀ ਆਪਣੇ ਸਾਹ ਦਾ ਕੋਈ ਭਰੋਸਾ ਨਹੀਂ ਮੈਂ ਗੱਲਾਂ ਕਰਦਾ ਕਰਦਾ ਵੀ ਇੱਥੇ ਪਰਮਾਤਮਾ ਮੈਨੂੰ ਚੱਕ ਸਕਦਾ ਖਤਮ ਕਰ ਸਕਦਾ ਮੇਰੇ ਸਾਹ ਪੂਰੇ ਜਿੰਨੇ ਪਰਮਾਤਮਾ ਨੇ ਮੈਨੂੰ ਦੇ ਕੇ ਭੇਜਿਆ ਉਹ ਪੂਰੇ ਹੋ ਸਕਦੇ ਇੱਥੇ ਇਹ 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 ਮੰਨ ਕੇ ਚੱਲੋ ਵੀ ਜਿਹੜਾ ਅਗਲੇ ਮਿੰਟ ਆਉਣੇ ਆ ਹੋ ਸਕਦਾ ਸੀ ਹੈ ਕਿ ਨਹੀਂ ਅਸੀਂ ਕੌਮ ਦੀ ਭਲਾਈ ਵਾਸਤੇ ਲੋਕਾਂ ਦੀ ਭਲਾਈ ਵਾਸਤੇ ਜਿਹੜੇ ਲੋਕਾਂ ਨੇ ਵਿਸ਼ਵਾਸ ਕੀਤਾ ਉਹਨਾਂ 'ਤੇ ਮਤਲਬ ਵੀ ਅਸੀਂ ਕਿੰਨੇ ਖਰੇ ਉੱਤਰ ਰਹੇ ਹਾਂ ਇਸ ਕਰਕੇ ਬੇਨਤੀਆਂ ਮੇਰੀਆਂ ਬਹੁਤ ਗਲਤੀਆਂ ਹੋਣਗੀਆਂ ਕਿਉਂਕਿ ਤਜਰਬਾ ਨਹੀਂ ਕੋਈ ਪਰ ਇੱਕ ਚਿੰਤਾ ਸੀ ਵੀ ਵਾਰ ਵਾਰ ਯਾਰ ਸੰਸਥਾਵਾਂ ਨੂੰ ਸ਼੍ਰੋਮਣੀ ਕਮੇਟੀ ਦਿੱਲੀ ਕਮੇਟੀ ਮਤਲਬ ਸੰਤ ਸਮਾਜ ਨਿਹੰਗ ਸਿੰਘ ਮਤਲਬ ਸਭ ਨੂੰ ਕਿਤੇ ਹਰ ਖਾਲਸਾ ਏਡ ਵਾਲੇ ਭਰਾਵਾਂ ਨੂੰ ਵੀ ਕਿਹੜਾ ਮਤਲਬ ਜੇ ਰਵੀ ਸਿੰਘ ਤੁਸੀਂ ਮੰਨ ਰਹੇ ਹੋ ਵੀ ਸੇਵਾ ਕਰ ਰਹੇ ਆਪਾਂ ਮੰਨ ਰਹੇ ਹਾਂ ਫਿਰ ਕੀ ਉਹਨਾਂ ਨੇ ਕਿੰਨੀਆਂ ਅਪੀਲਾਂ ਕੀਤੀਆਂ ਉਹਨਾਂ ਦੀ ਮੰਨੀ ਮਤਲਬ ਯਾਰ ਇਕੱਲਾ ਇਹ ਥੋੜ੍ਹੀ ਵੀ ਮੈਂ ਹੀ ਸਿਆਣਾ ਇਸ ਕਰਕੇ ਵੀ ਸਾਰੇ ਬਚੋ ਸੋਚੋ ਹਾਂ ਕਰੋ ਪਰ ਨਾਲ ਇਹ ਵੇਖੋ ਵੀ ਕੌਮ ਦਾ ਤਾਂ ਨਹੀਂ ਕਿਤੇ ਮਤਲਬ ਕੌਮ ਤਾਂ ਸਮਰਪਿਤ ਹੋ ਕੇ ਚੱਲੀ ਹੋਈ ਹੈ ਪੂਰੀ ਕੌਮ ਕੋਈ ਪਾਰਟੀ ਨਹੀਂ ਕੋਈ ਸੰਸਥਾ ਕੋਈ ਤੁਹਾਡਾ ਕੋਈ ਐਨ ਜੀ ਓ ਦੁਨੀਆਂ ਜਿੱਥੇ ਸਿੱਖ ਬੈਠਾ ਉਹ ਇਸ ਸੰਘਰਸ਼ ਵਾਸਤੇ ਜੱਚ ਕੇ ਚੱਲਿਆ ਜੱਚ ਕੇ ਉਹ ਦਿਲੋਂ ਕੋਈ ਠੀਕ ਹੈ ਮੇਰੇ ਵਰਗਾ ਰਾਜਨੀਤੀ ਕਰਦੀ ਹੋਊ ਕਰਦਾ ਹੋਊਗਾ ਤਾਂ ਕਰੀ ਜਾਵੇ ਲੋਕ ਵੇਖਦੇ ਆ ਪਰਮਾਤਮਾ ਵੇਖਦਾ ਉਹ ਪਰਮਾਤਮਾ ਦਰਗਾਹ 'ਚ ਹਾਜ਼ਰੀ ਲੱਗਣੀ ਹੈ ਉਹ ਸਭ ਜਾਣਦਾ ਲੋਕ ਵੀ ਜਾਣਦੇ ਆ ਸੰਗਤ ਵੀ ਜਾਣਦੀ ਹੈ ਪਰ ਯਾਰ ਆਪਾਂ ਜਿਹੜੇ ਮੁਖੀ ਕਹਾਉਣੇ ਆ ਆਗੂ ਕਹਾਉਣੇ ਆ ਉਹ ਤਾਂ ਕੁਛ ਵੇਖੋ ਨਾ ਇੱਕ ਨਹੀਂ ਦੋ ਨਹੀਂ ਤੁਸੀਂ ਵਾਰ ਵਾਰ ਆਪਾਂ ਗਲਤੀਆਂ ਕਰ ਰਹੇ ਹਾਂ ਜੇ ਜਿਹਨੂੰ ਗਲਤੀਆਂ ਨਹੀਂ ਮੰਨ ਰਹੇ ਫਿਰ ਤੁਹਾਨੂੰ ਹੰਕਾਰ ਕਹਿ ਸਕਦੇ ਹੋ ਕਿਉਂਕਿ ਤੁਸੀਂ ਸਟੇਜਾਂ ਤੋਂ ਕਿਹਾ ਕਿ ਹਾਥੀ ਆਪਦੀ ਚਾਲ ਚੱਲਦਾ ਕੁੱਤੇ ਭੌਂਕਦੇ ਤੁਸੀਂ ਕਿਹਾ ਗੱਲਾਂ ਸਟੇਜ ਤੋਂ ਫਿਰ ਤੁਸੀਂ ਤੁਹਾਡੇ 'ਚ ਕਿੱਧਰੋਂ ਸਿਆਣਪ ਮੰਨ ਲਈ ਰਾਜੇਵਾਲ ਸਾਹਿਬ ਤੁਸੀਂ ਬਾਉਂਸਰ ਰੱਖ ਲਏ ਤੁਸੀਂ ਗਨਮੈਨ ਰੱਖ ਲਏ ਸਕਿਉਰਿਟੀ ਰੱਖ ਲਈ ਕਮਾਲ ਹੈ ਤੁਹਾਡੇ ਤਾਂ ਕੌਮ ਹੀ ਮਤ ਬਥੇਰਾ ਮਤਲਬ ਖੜੀ ਹੈ ਤੁਹਾਡੇ ਨਾਲ ਇਹ ਥੋੜ੍ਹੀ ਹੈ ਵੀ ਤੁਹਾਡੇ ਕੰਨੀ ਕੋਈ ਝਾਕ ਜੂ ਪਰ ਤੁਸੀਂ ਕੌਮ ਦੀਆਂ ਭਾਵਨਾਵਾਂ ਨਾਲ ਨਾ ਖੇਡੋ ਤੁਸੀਂ ਇਹ ਨਾ ਵੇਖੋ ਵੀ ਸਿੱਖ ਕੌਮ ਜਜ਼ਬਾਤੀ ਹੋਈ ਹੈ ਇਮੋਸ਼ਨਲ ਹੋਈ ਹੈ ਅਤੇ ਮੈਂ ਖਿਲਵਾੜ ਕਰਾਂ ਮਤਲਬ ਵੀ ਮੈਂ ਕੁਛ ਵੀ ਕਹਿ ਦਿਆਂ ਵੀ ਠੀਕ ਹੈ ਇਹ ਚੰਗੀ ਨਹੀਂ ਵਧੀਆ ਨਹੀਂ ਹੈਗੀ ਇਸ ਕਰਕੇ ਬੇਨਤੀ ਹੈ ਅਤੇ ਸਾਰੇ ਭਰਾਵਾਂ ਨੂੰ ਅਤੇ ਵੀ ਚੜ੍ਹਦੀ ਕਲਾ ਨਾਲ ਸੰਘਰਸ਼ ਲੜੋ ਅਤੇ ਪਰ ਸਿੱਖੀ ਦਾ ਜੋ ਬੋਲਬਾਲਾ ਸਿੱਖੀ ਦੇ ਜੋ ਚੜ੍ਹਦੀ ਕਲਾ ਵਾਸਤੇ ਵੀ ਆਪਾਂ ਖਾਲਸਾ ਦਿਵਸ ਅੱਜ ਨਾਲ ਸਿੱਖੀ ਦੀ ਗੱਲ ਵੀ ਹੋਣੀ ਚਾਹੀਦੀ ਹੈ
ਠੀਕ ਹੈ ਵੀ ਆਪਾਂ ਇਕੱਲਾ ਧਾਰਮਿਕ ਰੰਗ ਤੋਂ ਸੰਘਰਸ਼ ਨਾ ਦਿਓ, ਪਰ ਇਹ ਥੋੜ੍ਹੀ ਹੈ ਵੀ ਇੱਕ ਧਰਮ 'ਤੇ ਟੈਕ ਕਰੀ ਚੱਲੋ ਤੁਸੀਂ ਵਾਰ ਵਾਰ, ਜਿਹੜਾ ਧਰਮ ਸਾਰੀ ਦੁਨੀਆਂ ਨੂੰ ਪਤਾ। ਮਤਲਬ ਉਹ ਕੀ ਹੈ ਡਕੈਤ ਸਾਹਿਬ ਵੀ ਕਹਿ ਰਹੇ ਆ, ਰਕੇਸ਼ ਡਕੈਤ ਵੀ ਠੀਕ ਹੈ, ਉਹ ਵਾਰ ਵਾਰ ਕਹਿ ਰਹੇ ਦਰਬਾਰ ਸਾਹਿਬ ਜਾਵਾਂਗੇ, ਦਰਬਾਰ ਸਾਹਿਬ ਮੱਥਾ ਟੇਕਿਆ ਸੀਗਾ ਜਿੱਤਣ ਤੋਂ ਬਾਅਦ ਸਰਦਾਰਾਂ ਦੀ ਸਰਦਾਰੀ ਪਗੜੀ, ਬਹੁਤ ਵੱਡੀ ਗੱਲ ਕੀਤੀ। ਉਹ ਕਹਿੰਦਾ ਵੀ ਜਿਹੜਾ 26 ਤਰੀਕ ਨੂੰ ਸਿੱਖ ਕੌਮ ਨੂੰ ਸਰਦਾਰ ਨੂੰ ਪਗੜੀ ਨੂੰ ਬਦਨਾਮ ਕੀਤਾ ਜਾ ਰਿਹਾ। ਹਾਂ ਗੱਲ ਸਹੀ ਵੀ ਹੈ, ਮੇਰੇ ਰਿਸ਼ਤੇਦਾਰ ਵਿੱਚ ਸੀ, ਸਭ ਤੋਂ ਪਹਿਲਾਂ ਲਾਲ ਕਿਲ੍ਹੇ 'ਤੇ ਜੇ ਪਹੁੰਚੀ ਸੰਗਤ, ਸਭ ਤੋਂ ਪਹਿਲਾਂ ਲਾਲ ਕਿਲ੍ਹੇ 'ਤੇ ਮੇਰੇ ਰਿਸ਼ਤੇਦਾਰ ਵਿੱਚ ਸੀ, ਅਤੇ ਉਹਨਾਂ ਨੇ ਮੈਨੂੰ ਕਾਲ ਕੀਤੀ ਵੀ ਅਸੀਂ ਲਾਲ ਕਿਲ੍ਹੇ 'ਤੇ ਪਹੁੰਚ ਗਏ। ਮਤਲਬ ਜਿਹੜਾ ਉਹ ਟਕੈਤ ਸਾਹਿਬ ਵਾਲਾ ਬਾਰਡਰ ਹੈ ਨਾ, ਕੀ ਹੈ ਉਹ ਕਿਹੜਾ, ਗਾਜ਼ੀਪੁਰ ਬਾਰਡਰ, ਸਭ ਤੋਂ ਪਹਿਲਾਂ ਉਹ ਪਹੁੰਚੇ ਸੀ ਲਾਲ ਕਿਲ੍ਹੇ 'ਤੇ, ਉਸ ਤੋਂ ਬਾਅਦ ਹੀ ਸੰਘੂ ਵਾਟ ਵਾਲੇ ਪਹੁੰਚੇ ਨੇ ਫਿਰ। ਪਰ ਉਹਨੇ ਟਕੈਤ ਸਾਹਿਬ ਨੇ ਵਧੀਆ ਗੱਲ ਕੀਤੀ ਵੀ ਸਾਡੀ ਗਵਾਹੀ 'ਚ ਗਏ ਸੀ, ਚਲੋ ਅਸੀਂ ਯਾਰ ਮੁੱਕਰਦੇ ਨਹੀਂ, ਪਗੜੀ ਨੂੰ ਬਦਨਾਮ ਕੀਤਾ ਜਾ ਰਿਹਾ, ਸਿੱਕੀ ਨੂੰ ਬਦਨਾਮ ਕੀਤਾ ਜਾ ਰਿਹਾ, ਅਸੀਂ ਸਰਦਾਰਾਂ ਨਾਲ ਹਾਂ। ਮਤਲਬ ਉਹਦੇ ਹੰਝੂਆਂ ਨੇ ਰੋਕਿਆ, ਪਰ ਅੱਜ ਆ ਤੁਸੀਂ ਕਸਰ ਨਹੀਂ ਸੜੀ ਤੋੜਨ ਵਾਲੀ, ਤੋੜਤਾ ਸੀ ਸੰਘਰਸ਼, ਪਰ ਟਕੈਤ ਹੋਰਾਂ ਦੇ ਹੰਝੂਆਂ ਨੇ। ਪਰਮਾਤਮਾ ਵੱਸਦਾ ਨਾ, ਪਰਮਾਤਮਾ ਆਪ ਕਲਾ ਵਰਤਾਉਂਦਾ, ਉਸ ਦਾ ਮੈਨੂੰ ਟਕੈਤ ਨੂੰ ਮੈਂ ਨਿੱਜੀ ਨਹੀਂ ਜਾਣਦਾ, ਕੀ ਪਤਾ ਉਹਦੇ ਮਨ ਦਾ ਕੀ ਹੈ। ਪਰ ਇੱਕ ਗੱਲ ਮੈਂ, ਉਹਦੇ ਪਰਮਾਤਮਾ ਨੇ ਉਹਦੇ 2 ਹੰਝੂ 4 ਹੰਝੂ ਆਏ ਤਾਂ ਸੰਘਰਸ਼ ਵੇਖੋ ਹੁਣ ਕਿੱਥੇ ਪਹੁੰਚੇ। ਇਸ ਕਰਕੇ ਬੇਨਤੀ ਹੈ ਕਿ ਨੌਜਵਾਨ ਨਾਲ ਲੈ ਕੇ ਚੱਲੋ, ਨੌਜਵਾਨ ਨੂੰ ਆਪਾਂ ਵੀ ਸਪੇਤ ਤੋਂ ਸੁਚੇਤ ਹੋ, ਪਾਲਟੀ ਬਾਈ ਧੜੇ ਬਾਈ ਤੋਂ ਉੱਪਰ ਉੱਠ ਕੇ, ਠੀਕ ਹੈ ਵੋਟਾਂ ਆਉਣਗੀਆਂ ਆਪਦੇ ਆਪ, ਉਦੋਂ ਆਪਾਂ ਇਨਸਾਨ ਹੈ, 3 ਟਾਈਮ ਪ੍ਰਸ਼ਾਦਾ ਛਕਦੇ ਹਾਂ ਚਾਹ ਪੀਣ, ਆਪਾਂ ਇਨਸਾਨ ਆ ਨਾ, ਆਪਾਂ ਵੋਟਾਂ ਆਉਣਗੀਆਂ, ਵਿਚਾਰੋ ਵੀ ਜਿਹੜਾ ਚੰਗਾ ਲੱਗਦਾ ਉਹਨੂੰ ਪਾਲੋ, ਵੋਟਾਂ ਟਾਈਮ 'ਤੇ ਗੱਲ ਕਰਾਂਗੇ। ਉਦੋਂ ਮੈਂ ਆਪਣੀ ਪਾਰਟੀ ਦੀ ਕਰੂੰ, ਹਰੇਕ ਆਪਦੀ ਪਾਰਟੀ ਦਾ, ਮੈਂ ਅਕਾਲੀ ਦਲ ਦੀ ਗੱਲ ਕਰੂੰ ਅਕਾਲੀ ਦਲ 'ਚ, ਹਰੇਕ ਆਪਦੀ ਪਾਰਟੀ ਦੀ ਗੱਲ ਕਰੂੰ ਵੀ ਸਾਡੀ ਪਾਰਟੀ ਨੇ ਕੀਤਾ, ਉਦੋਂ ਆਪਾਂ ਵਿਚਾਰ ਕੇ ਵੋਟਾਂ ਪਾਓ। ਪਰ ਯਾਰ ਅੱਜ ਆਪਾਂ ਗੱਲਣੀ ਬਾਤ ਨਹੀਂ ਵੇ ਸੀ, ਆਪਾਂ ਇਵੀਂ ਮਤਲਬ ਸੰਘਰਸ਼ ਵਾਲੇ ਬੰਦਿਆਂ ਨੂੰ ਤੋੜੀ ਜਾਣਾ, ਪਰਾਂ ਕਰੀ ਜਾਣਾ, ਮਤਲਬ ਚੰਗਾ ਬੁਰਾ ਵੇਖਣਾ ਹੀ ਨਾ, ਆਪ ਹੀ ਸਰਟੀਫਿਕੇਟ ਵੰਡਣੇ, ਸਮੇਹ ਸੈਣੀ ਨੂੰ ਅਤੇ ਬੇਅੰਤ ਸਿੰਘ ਨੂੰ ਤੁਸੀਂ ਸ਼ਹੀਦ ਬਣਾ ਦਿੰਦੇ ਹੋ, ਕੁਰਬਾਨ ਬਣਾ ਦਿੰਦੇ ਹੋ, ਜਾਂ ਮੁੱਖ ਮਹਿਮਾਨ ਬਣਾਉਂਦੇ ਹੋ, ਅਤੇ ਜਿਹੜੇ ਕੁਰਬਾਨੀਆਂ ਦਿੰਦੇ ਆ, ਸਹਾਦਤ ਦਿੰਦੇ ਆ, ਉਹਨਾਂ ਨੂੰ ਗਦਾਰ ਕਹਿ ਰਹੇ ਹੋ। ਨਵਰੀਤ ਹੋਰੇ ਉਦਾਹਰਨ ਨੇ, ਦੀਪ ਹੋਰੇ, ਲੱਖੇ ਹੋਰੇ, ਸਾਰੇ ਉਦਾਹਰਨਾਂ ਨੇ, ਸਾਰੇ ਨੌਜਵਾਨ ਉਦਾਹਰਨ ਨੇ। ਅਤੇ ਹਜੇ ਮੈਨੂੰ ਇਹ ਸੀ ਠੀਕ ਹੋ ਗਿਆ ਕੰਮ, ਤੁਹਾਨੂੰ ਜਿਹੜਾ ਸੰਘਰਸ਼ ਦੇ ਵਿੱਚ ਖਰੋਤ ਆ ਗਈ ਸੀ ਤੁਸੀਂ ਸਮਝ ਲਿਆ, ਪਰ ਪਰਸੋਂ ਵਾਲਾ ਬਿਆਨ ਦੇ ਕੇ ਫਿਰ ਲੱਗਿਆ ਅੱਗੇ ਜੀ, ਤਾਂ ਦਰਿਆ ਹਰੇਕ 'ਚ ਚੁੰਬੀ ਲਾ ਕੇ ਯਾਰ, ਲੱਖਾਂ ਪਹਿਲਾਂ ਗੱਲ ਤੋਂ ਪਰਚਾ ਹੋਇਆ ਬੰਦੇ 'ਤੇ, ਸਰਕਾਰ ਭਰ ਰਹੀ, ਉਹਦੇ ਭਰਾ ਨੂੰ ਚੱਕ ਰਹੀ ਹੈ, ਉਹਦੇ ਦੋਸਤਾਂ ਨੂੰ ਚੱਕ ਰਹੀ ਹੈ, ਅਤੇ ਦੂਜਾ ਮਤਲਬ ਉਹਨੂੰ ਨੌਜਵਾਨ ਲੈ ਕੇ ਆਇਆ, ਕਾਫਲਾ ਲੈ ਕੇ ਆਏ ਨੇ। ਅਤੇ ਫਿਰ ਤੁਸੀਂ ਕਹਿੰਦੇ ਹੋ ਜੀ, ਤੁਸੀਂ ਕਹਿੰਦੇ ਠੀਕ ਹੈ ਵਧੀਆ, ਇੰਨਾ ਕਹਿ ਸਕਦੇ ਵਧੀਆ ਗੱਲ ਹੈ ਜੀ ਆ ਕੇ ਚੱਲ, ਤੁਸੀਂ ਕਹਿੰਦੇ ਜੀ ਤਾਂ ਚੁੰਬੀ ਲਾ ਕੇ ਹਰ ਇੱਕ ਲੀਡਰ ਬਣਨਾ ਚਾਹੁੰਦਾ, ਤੁਸੀਂ ਵੀ ਤੁਹਾਡਾ ਤਜਰਬਾ ਰਾਜੇਵਾਲ ਸਾਹਿਬ, ਤੁਸੀਂ ਐਂ ਚੁੰਬੀਆਂ ਲਾ ਲਾ ਕੇ ਲੀਡਰ ਬਣੇ ਹੋਵੋਗੇ, ਇਹੀ ਹੈ ਨਾ। ਇਸ ਕਰਕੇ ਨੌਜਵਾਨ ਭਰਾਵਾਂ ਨੂੰ ਬੇਨਤੀ ਹੈ, ਸਿੱਖ ਕੌਮ ਨੂੰ ਬੇਨਤੀ ਹੈ ਵੀ ਇਕੱਲਾ ਇਹ ਨਾ ਵੇਖੋ ਕਿਸੇ ਪਾਰਟੀ ਖਿਲਾਫ਼ ਬੋਲਦਾ, ਕਿਸੇ ਬੰਦੇ ਖਿਲਾਫ਼ ਬੋਲਦਾ ਰਾਜੇਵਾਲ, ਇਹ ਸਾਡੀਆਂ ਸੰਸਥਾਵਾਂ 'ਤੇ ਅਟੈਕ ਕਰ ਰਿਹਾ। ਕਿਉਂ? ਕਿਉਂਕਿ ਦੁਨੀਆਂ ਨੂੰ ਪਤਾ, ਵਰਲਡ ਦੇ ਵਿੱਚ ਇਹ ਹੋ ਰਹੀ ਹੈ ਵੀ ਜੇ ਸਿੱਖ ਕੌਮ ਨੂੰ, ਪੰਜਾਬੀਆਂ ਨੂੰ, ਭਾਰਤ ਦੇ ਲੋਕਾਂ ਨੂੰ ਜਾਂ ਕਿਤੇ ਵੀ ਲੋੜ ਪਈ ਹੈ ਤਾਂ ਸਿੱਖ ਕੌਮ ਦੀਆਂ ਸੰਸਥਾਵਾਂ ਖੜੀਆਂ ਨੇ, ਖੜਦੀਆਂ ਨੇ, ਮਾਣ ਮਹਿਸੂਸ ਕੀਤਾ, ਫਖਰ ਮਹਿਸੂਸ ਕੀਤਾ। ਅਤੇ ਪਰ ਇਹਨਾਂ ਨੇ ਇਹ ਕਹਿ ਰਿਹਾ ਵੀ ਨਹੀਂ, ਇਹ ਤੁਸੀਂ ਵਿਚਾਰੋ ਵੀ ਤੁਸੀਂ ਆਪ ਵੇਖੋ ਵੀ 26-27 ਜਨਵਰੀ ਦੀਆਂ ਘਟਨਾ 28 ਦੀਆਂ ਕੀ ਹੈ, ਅਤੇ ਮਨਿੰਦਰ ਸਰਸਾ 'ਤੇ ਕਿਵੇਂ ਨਿਡਰ ਹੋ ਕੇ ਚੱਲਿਆ। ਮੈਂ ਦੱਸ ਦਿੰਦਾ ਉਹ ਬੰਦੇ ਦੀ, ਠੀਕ ਹੈ, ਉਹ 'ਤੇ ਪ੍ਰੈਸ਼ਰ, ਉਹ 'ਤੇ ਪਰਚੇ, ਕਰਪਸ਼ਨ, ਜੇ ਬਹੁਤ ਕਰ ਸਕਦੀਆਂ ਸਰਕਾਰਾਂ, ਕਰ ਸਕਦੀਆਂ ਸੀ, ਹੈ ਨਾ, ਹੋ ਸਕਦਾ ਕਰਨ। ਆਹ ਜ਼ੋਰ ਲੱਗਿਆ ਪਿਆ, ਚੋਣ ਆ ਗਈ ਨਾ, ਦਿੱਲੀ ਕਮੇਟੀ 'ਚ ਚੋਣ ਆ ਗਈ, ਦਿੱਲੀ ਦੀ ਆਹ ਜ਼ੋਰ ਲੱਗਿਆ ਪਿਆ, ਦਿੱਲੀ ਦਾ ਮਤਲਬ ਭਾਰਤ ਸਰਕਾਰ ਦਾ, ਦਿੱਲੀ ਸਰਕਾਰ ਦਾ, ਮੋਦੀ ਦਾ, ਅਮਿਤ ਸ਼ਾਹ ਜ਼ੋਰ ਲੱਗਿਆ ਪਿਆ ਵੀ ਮਤਲਬ ਇਹਨਾਂ ਨੇ ਇੰਨੀ ਹੈਲਪ ਕੀਤੀ ਹੈ ਸਿੱਖਾਂ ਦੀ। ਫੋਨ ਆਈ ਜਾਂਦੇ ਆ ਅਤੇ ਬਹੁਤ ਗਲਤੀਆਂ ਹੋ ਗਈਆਂ ਹੋਣਗੀਆਂ, ਅਤੇ ਮਾਫ਼ ਕਰਿਓ, ਵੱਡਿਆਂ ਦਾ ਫਰਜ਼ ਹੈ ਛੋਟਿਆਂ ਨੂੰ ਮਾਫ਼ ਕਰਨਾ। ਅਤੇ ਜੇ ਚੰਗੀ ਲੱਗੀ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਤਾਂ ਕਿ ਹਰ ਇੱਕ ਨੌਜਵਾਨ ਪੜ੍ਹ ਲਏ, ਜਿੰਨੀ ਕੁ ਮੇਰੀ ਬੁੱਧ ਹੈ ਉਹਦੇ ਬਾਰੇ ਪਤਾ ਲੱਗ ਜੇ, ਜਿਹਨੂੰ ਮਾੜਾ ਲੱਗੇ ਉਹ ਮਨ 'ਚ ਮਾੜਾ ਕਹਿ ਲੂ, ਜਿਹਨੂੰ ਚੰਗੀ ਲੱਗੇ ਉਹ ਚੰਗਾ ਕਹਿ ਲੂ, ਜੇ ਕਿਸੇ ਇੱਕ ਭਰਾ ਨੂੰ ਸਮਝ ਲੱਗ ਜੇ ਕੀ ਆ ਗੱਲ, ਕੀ ਆ ਫਾਇਦਾ ਹੋ ਜੇ, ਮਤਲਬ ਕੌਮ ਦਾ, ਜਿਹੜੀ ਜਜ਼ਬਾਤਾਂ ਨਾਲ ਮੈਂ ਇਹ ਗੱਲਾਂ ਕਰ ਰਿਹਾ, ਬਿਆਨ ਕਰ ਰਿਹਾ, ਜਿਹੜੀ ਜਜ਼ਬਾਤਾਂ ਨਾਲ, ਮੇਰੀਆਂ ਭਾਵਨਾਵਾਂ ਦੇਖੋ, ਠੀਕ ਹੈ, ਪਾਰਟੀ ਦਾ ਹੁੰਦਾ, ਹਰ ਇੱਕ ਨੂੰ, ਮੈਨੂੰ ਵੀ ਪਾਰਟੀ ਪ੍ਰਤੀ, ਆਪਦੀ ਪ੍ਰਤੀ ਪਿਆਰ ਹੈ, ਵਫ਼ਾਦਾਰੀ ਹੈ, ਹਰ ਇੱਕ ਨੂੰ ਹੁੰਦਾ ਹੈਗਾ, ਲਾਲਚ ਹੈ ਇਹ। ਪਰ ਸਿੱਖੀ ਦੀ ਤੁਸੀਂ ਥੋੜ੍ਹੀ ਜਿਹੀ ਵੇਖੋ, ਸਿੱਖੀ ਬਾਰੇ ਵਿਚਾਰ ਕਰੋ ਵੀ ਸਿੱਖੀ ਨੂੰ ਨਾ ਯਾਰ ਵੀ ਸੰਘਰਸ਼ ਦੇ ਨਾਂ 'ਤੇ ਸਿੱਖੀ ਨੂੰ ਤਾਂ, ਕਿਉਂਕਿ ਮੈਂ ਸਿੱਖ ਚਿੰਤ ਤਾਂ ਉਹ ਬੋਲ ਨਹੀਂ ਸਕਦੇ ਜਾਂ ਅਹੁਦੇ ਦੀ ਗਰੀਮਾਂ ਜਾਂ ਸੰਘਰਸ਼ ਬਾਰੇ ਵੀ ਉਹਨਾਂ ਦੀ ਗੱਲ ਵੱਡੀ ਹੁੰਦੀ, ਉਹਨਾਂ ਦੀ ਜਵਾਨ 'ਚੋਂ ਜੇ ਬੋਲਦੇ ਨਾ ਗੱਲ ਵੱਡੀ ਹੁੰਦੀ ਹੈ, ਮਤਲਬ ਵੀ ਸੰਘਰਸ਼ ਨੂੰ ਢਾਣਾ ਲੱਗੇ, ਹੈ ਨਾ, ਜਾਂ ਕਿਤੇ ਹੋਰ ਵੀ ਕੌਮ ਦੀ ਗੱਲ ਨਾ ਬਾਜੀ, ਕੌਮ ਪਾਰਟੀ ਹੈ ਜਾਂ ਕੌਮ ਪਰਾਂ, ਅਤੇ ਕਿਉਂਕਿ ਪਰ ਸਾਰਿਆਂ ਨਾਲ ਮੇਰੀ ਹਰ ਇੱਕ ਨਾਲ ਗੱਲਬਾਤ, ਸਾਰੇ ਸੰਤ ਮਹਾਂਪੁਰਸ਼ਾਂ ਨਾਲ, ਸਾਧੂਆਂ ਨਾਲ, ਲੀਡਰਾਂ ਨਾਲ, ਬੁੱਧੀਜੀਵੀਆਂ ਨਾਲ, ਮੇਰੀ ਮਤਲਬ ਸਭ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ, ਮਤਲਬ ਕੋਈ ਨਹੀਂ, ਕਾਮਰੇਡ, ਤਰਕਸ਼ੀਲ, ਸਭ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ। ਪਰ ਬਹੁਤ ਜ਼ਿਆਦਾਤਰ ਇਹ ਸੀ ਵੀ ਯਾਰ ਇਹ ਕੀ ਹੋ ਰਿਹਾ, ਸਿੱਖੀ ਤਾਂ ਮਤਲਬ ਸਿੱਖ ਕੌਮ ਨੇ ਤਾਂ ਬਾਹ ਲਾ ਰੱਖੀ ਹੈ, ਪਰ ਸਰਟੀਫਿਕੇਟ ਦੀ ਲੋੜ ਨਹੀਂ, ਸਿੱਖ ਕੌਮ ਖਤਮ ਹੀ ਨਹੀਂ ਹੁੰਦੀ,
ਇਹਦੇ ਮੰਨੂ ਹੋਰੇ ਮੀਰ ਮੰਨੂ ਹੋਰੇ ਬਹੁਤ ਕੁਛ ਆ ਗਿਆ ਇੱਥੇ ਬਹੁਤ ਕੁਛ ਨੇ ਕੋਸ਼ਿਸ਼ਾਂ ਕੀਤੀ ਖਤਮ ਨਹੀਂ ਹੁੰਦੀ ਪਰ ਯਾਰ ਵੀ ਜਿੰਨਾ ਕੁ ਮਤਲਬ ਹੈ ਨਾ ਵੀ ਇਹ ਇੰਨਾ ਨਹੀਂ ਬਣਦਾ ਵੀ ਤੁਸੀਂ ਮਤਲਬ ਸਿੱਖੀ ਸਿੱਖੀ ਦੇ ਖਿਲਾਫ ਹੀ ਚੱਲੀ ਚੱਲੋ ਸੰਸਥਾਵਾਂ ਦੇ ਖਿਲਾਫ ਟਾਈਮਿੰਗ ਟਾਈਮਿੰਗ ਵੇਖੋ ਹਾਂ ਦੋ ਤਿੰਨ ਦਿਨ ਆਹ ਲੱਖੇ ਸਿਧਾਣੇ ਦੇ ਬ੍ਰਦਰ ਵਾਲੀ ਘਟਨਾ ਨਾ ਹੁੰਦੀ ਤੇ ਉਦੋਂ ਬੋਲ ਫਿਰ ਰਾਜਾ ਸਾਹਿਬ ਤੁਸੀਂ ਕਹਿ ਦਿੰਦੇ ਸਰਸੇ ਨੂੰ ਮਾੜਾ ਦਿੱਲੀ ਕਮੇਟੀ ਨੂੰ ਮਾੜਾ ਕਹਿ ਦਿੰਦੇ ਕੋਈ ਚੱਕਰ ਨਹੀਂ ਪਰ ਮੈਨੂੰ ਇਹ ਲੱਗ ਰਿਹਾ ਵੀ ਪੂਰੀ ਸਿੱਖ ਕੌਮ ਇਹ ਖੜ ਗਈ ਵੀ ਦਿੱਲੀ ਸਰਕਾਰ ਭਾਰਤ ਸਰਕਾਰ ਪੰਜਾਬ ਦੇ ਨੌਜਵਾਨਾਂ ਨੂੰ ਚੱਕ ਰਹੀ ਹੈ ਸਾਰੀਆਂ ਪਾਰਟੀਆਂ ਖੜ ਗਈਆਂ ਪਰ ਤੁਸੀਂ ਉਹ ਧਿਆਨ ਭਰਾ ਹਟਾਉਣ ਵਾਸਤੇ ਹਾਂ ਤੁਸੀਂ ਚੱਲ ਜੇ ਕੱਲ ਹੋਰ ਤੁਸੀਂ ਥੋੜ੍ਹਾ ਖੰਡਣਾ ਨਹੀਂ ਕਰ ਦਿੰਦੇ ਵੀ ਇਹ ਦਿੱਲੀ ਪੁਲਿਸ ਦੀ ਦਿੱਲੀ ਸਰਕਾਰ ਦੀ ਕਾਰਵਾਈ ਦਿੱਲੀ ਪੁਲਿਸ ਦੀ ਕਾਰਵਾਈ ਮਾੜੀ ਹੈ ਹੋਣੀ ਚਾਹੀਦੀ ਕੈਪਟਨ ਸਾਹਿਬ ਨੂੰ ਕਹਿੰਦੇ ਆ ਤੇ ਫਿਰ ਤੁਸੀਂ ਇੱਕ ਚੱਪ ਕਹਿ ਲੈਂਦੇ ਪਰ ਮੈਨੂੰ ਤਾਂ ਲੱਗਦਾ ਧਿਆਨ ਭੜਕਾਇਆ ਤੁਸੀਂ ਲੋਕਾਂ ਦਾ ਧਿਆਨ ਭੜਕਾ ਰਹੇ ਹੋ ਵੀ ਜਦੋਂ ਕੋਈ ਕਿਉਂਕਿ ਕਿਤੇ ਨਹੀਂ ਮਤਲਬ ਤੁਸੀਂ ਵੇਖੋ ਜਿੱਦਾਂ ਕੋਈ ਸੰਘਰਸ਼ ਦਾ ਪੂਰਾ ਸੋਸ਼ਲ ਮੀਡੀਆ ਤੇ ਸੰਘਰਸ਼ ਦੀ ਪੂਰੀ ਵਧੀਆ ਗੱਲ ਚੱਲੀ ਹੈ ਤੇ ਉਦਣ ਤੁਹਾਡਾ ਬਿਆਨ ਕੋਈ ਨਾ ਕੋਈ ਆ ਹੀ ਜਾਣਾ ਨਹੀਂ ਤੁਸੀਂ ਪਤਾ ਨਹੀਂ ਕਿੱਥੇ ਹੁੰਦੇ ਹੋ ਚਲੋ ਤੁਸੀਂ ਮੀਟਿੰਗ ਕਰਦੇ ਵੱਡੇ ਹੋ ਤੁਸੀਂ ਤੁਹਾਡੇ ਸਾਰਾ ਕੁਛ ਪਰ ਆਹ ਮਤਲਬ ਸਾਰੀਆਂ ਗੱਲਾਂ 'ਤੇ ਬੇਨਤੀ ਇਸ ਚੀਜ਼ ਹੋਵੋ ਅਤੇ ਸਾਰੀਆਂ ਆਪਾਂ ਪਿੱਛੇ ਨਹੀਂ ਹਟਣਾ ਸਾਰੀ ਪਾਰਟੀਆਂ ਦੇ ਵਰਕਰਾਂ ਨੂੰ ਆਗੂਆਂ ਨੂੰ ਬੇਨਤੀ ਹੈ ਪਿੱਛੇ ਨਹੀਂ ਹਟਣਾ ਅਤੇ ਆਪਾਂ ਲੜਦੇ ਰਹਿਣਾ ਪਰ ਸਿੱਖੀ ਦੀ ਗੱਲ ਰੱਖਣੀ ਹੈ ਵੀ ਸਿੱਖੀ ਨੂੰ ਆਪਾਂ ਠੀਕ ਹੈ ਆਹ 'ਚ ਨਹੀਂ ਹੋਣ ਦੇਣੀ ਚਾਹੀਦੀ ਵੀ ਯਾਰ ਇੱਕ ਬੰਦੇ ਵੀ ਹਾਂ ਵੀ ਲੱਸੇਦਾਰ ਭਾਸ਼ਣ ਦੇਈ ਜਾਂਦਾ ਸਟੇਜ 'ਤੇ ਮਿੱਠੀਆਂ ਮਿੱਠੀਆਂ ਹੰਕਾਰ ਦੀਆਂ ਗੱਲਾਂ ਵੀ ਮੇਰੇ ਕਹਿਣ 'ਚ ਸਭ ਕੁਛ ਹੁੰਦਾ ਪਾਰਟੀਆਂ ਮੇਰੇ ਕਹਿਣ ਦੇ ਮਸਲੇ ਕਰਦੀਆਂ ਨਹੀਂ ਪਾਰਟੀਆਂ ਨੇ ਜੇ ਦਬਾਅ 'ਚ ਪ੍ਰੈਸ਼ਰ 'ਚ ਮੰਨ ਲਓ ਹਾਂ ਦੂਜੇ ਜਥੇਬੰਦੀਆਂ ਕਹਿੰਦੀਆਂ ਪ੍ਰੈਸ਼ਰ ਵਧੀਆ ਗੱਲ ਹੈ ਪ੍ਰੈਸ਼ਰ 'ਚ ਹਾਂ ਪਰ ਜੇ ਲੀਡਰ ਉਹੀ ਜਿਹੜਾ ਪ੍ਰੈਸ਼ਰ 'ਚ ਆਉਂਦਾ ਦਬਾਅ 'ਚ ਆਉਂਦਾ ਪਬਲਿਕ ਦੀ ਗੱਲ ਮੰਨਦਾ ਉਹ ਲਿਆਕਤ ਮੰਨੀ ਜਾਂਦੀ ਹੈ ਸਿਆਣਪ ਮੰਨੀ ਜਾਂਦੀ ਹੈ ਵੀ ਲੋਕਾਂ ਦਾ ਪਬਲਿਕ ਦਾ ਝੁਕਾਅ ਹੋ ਗਿਆ ਸੀ ਉੱਧਰ ਮਤਲਬ ਝੁੱਕ ਗਏ ਨਿਮ ਗਏ ਗਲਤੀ ਮੰਨ ਲਈ ਜਾਂ ਕੁਛ ਵੀ ਲਾ ਲਓ ਜਾਂ ਆਪਣੀ ਗੱਲ ਆ ਵੀ ਪਰ ਇਹ ਥੋੜ੍ਹੀ ਯਾਰ ਵੀ ਮਤਲਬ ਤੁਸੀਂ ਵੀ ਮੈਂ ਅਤੇ ਮਤਲਬ ਕੌਮ ਨੂੰ ਤੁਸੀਂ ਕਟਹਿਰੇ ਖੜੀ ਕਰੀ ਜਾਓ ਅਤੇ ਇਸ ਕਰਕੇ ਬੇਨਤੀ ਹੈ ਵੀ ਸਮੁੱਚੇ ਨੌਜਵਾਨ ਸੁਚੇਤ ਹੋ ਅਤੇ ਇਕੱਠੇ ਹੋ ਕੇ ਪਾਰਟੀ ਵੋਟਾਂ ਮਿਲੇ ਆਪਾਂ ਅੱਡੋ ਅੱਡ ਚੱਕਦੇ ਫੱਟੇ ਆਪੋ ਆਪਣੇ ਉਮੀਦਵਾਰ ਆਪੋ ਆਪਣੇ ਪਾਰਟੀਆਂ ਜਾਂ ਆਪਣੇ ਆਪਣੇ ਧੜੇ ਬਣਾ ਕੇ ਚੱਲਾਂਗੇ ਉਦੋਂ ਆਪਾਂ ਕਹਿ ਲਾਂਗੇ ਕੌਣ ਚੰਗਾ ਕੌਣ ਮਾੜਾ ਲੋਕ ਬੁੱਝਣਗੇ ਲੋਕ ਪੜ੍ਹੇ ਲਿਖੇ ਆ ਸੂਝਵਾਨ ਨੇ ਯਾਰ ਅਲੱਟ ਨੇ ਲੋਕ ਬਹੁਤ ਨੌਜਵਾਨ ਪੜ੍ਹ ਕੇ ਪੰਜਾਬ ਹੁਣ ਉਹ ਨਹੀਂ ਰਿਹਾ ਪੰਜਾਬ ਦੇ ਨੌਜਵਾਨ ਬਹੁਤ ਪੜ੍ਹੇ ਨੇ ਬਹੁਤ ਮਤਲਬ ਬੱਚੇ ਮਾਤਾ ਭੈਣਾਂ ਸਾਰੇ ਪੜ੍ਹੇ ਲਿਖੇ ਨੇ ਜੋ ਫੈਸਲਾ ਕਰਨਗੇ ਸਵੀਕਾਰ ਕਰਨਗੀਆਂ ਪਾਰਟੀਆਂ ਸਾਰਾ ਕੁਛ ਰਾਜਨੀਤੀ ਨਹੀਂ ਹੁੰਦੀ ਸਿਆਸਤ ਨਹੀਂ ਹੁੰਦੀ ਸਾਰਾ ਕੁਛ ਕੁਛ ਕੌਮ ਵੀ ਹੁੰਦੀ ਹੈ ਫਰਜ਼ ਵੀ ਹੁੰਦੇ ਆ ਆਪਣਾ ਧਰਮ ਵੀ ਹੁੰਦਾ ਇਸ ਕਰਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਪਰ ਸਾਰੀਆਂ ਘਟਨਾਵਾਂ ਵੇਖੋ 26 ਤਰੀਕ ਨੂੰ 26 ਜਨਵਰੀ ਨੂੰ ਕੌਮ ਅਤੇ ਕੌਮ ਦੇ ਨੌਜਵਾਨਾਂ ਨੇ ਬਹੁਤ ਵਧੀਆ ਕਰਕੇ ਦਿਖਾਇਆ ਪ੍ਰੋਟੈਸਟ ਕੀਤਾ ਯਾਰ ਦੇਸ਼ ਦੀ ਹਕੂਮਤ ਨੂੰ ਦੱਸਿਆ ਵੀ ਸਾਡਾ 150 ਬੰਦਾ ਸ਼ਹੀਦ ਹੋ ਗਿਆ ਸੜਕਾਂ 'ਤੇ ਬੈਠੇ ਹਾਂ ਅਸੀਂ ਮਤਲਬ ਠੰਡ ਦੇ ਵਿੱਚ ਪਹੁੰਚ ਕਿਉਂਕਿ ਖਾਲਸਾ ਹੀ ਤੁਸੀਂ ਵੇਖੋ ਕਿ ਅਸੀਂ ਗੁਰੂ ਨਾਨਕ ਦੇਵ ਮਹਾਰਾਜ ਦਿਹਾੜਾ ਵੀ ਸੜਕਾਂ 'ਤੇ ਬਣਾ ਰਹੇ ਆਜ਼ਾਦ ਭਾਰਤ ਦੀਆਂ ਸੜਕਾਂ 'ਤੇ ਅਸੀਂ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦ ਦਿਹਾੜੇ ਵੀ ਸੜਕਾਂ 'ਤੇ ਬਣਾ ਰਹੇ ਹਾਂ ਵੱਡੇ ਸਾਹਿਬ ਅਸੀਂ ਦਿਹਾੜੇ ਸੜਕਾਂ 'ਤੇ ਬਣਾ ਰਹੇ ਹਾਂ ਗੁਰੂ ਤੇਗ ਬਹਾਦਰ ਜਿਸ ਗੁਰੂ ਨੇ ਇਸ ਲੋਕਾਂ ਦੇ ਹਿੰਦੂ ਧਰਮ ਦੀ ਖਾਤਰ ਸਾਹ ਦਿੱਤੀ ਉਹਦੀ ਸ਼ਤਾਬਦੀ ਵੀ ਅਸੀਂ ਉੱਥੇ ਮਨਾ ਰਹੇ ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੀ ਉੱਥੇ ਮਤਲਬ ਦਿਹਾੜੇ ਮਨਾ ਰਹੇ ਹਾਂ ਅਤੇ ਉਸ ਹਕੂਮਤ ਨੂੰ ਜਦੋਂ ਮਤਲਬ ਟੱਸ ਤੋਂ ਬੱਸ ਨਹੀਂ ਹੁੰਦੀ ਜੇ ਅਸੀਂ ਉਸ ਦੀ ਰਾਜਧਾਨੀ ਜਾ ਕੇ ਪ੍ਰੋਟੈਸਟ ਕਰਤਾ ਮੁਜ਼ਾਹਰਾ ਕਰਤਾ ਫਿਰ ਕੀ ਹੋ ਗਿਆ ਕੁਛ ਨਹੀਂ ਹੋਇਆ ਹਾਂ ਅਸੀਂ ਆਪਦੀ ਕਾਬਲੀਅਤ ਆਪਦੀ ਕੁਰਬਾਨੀ ਦਿਖਾਈ ਵੀ ਅਸੀਂ ਕੁਰਬਾਨੀ ਸੀ ਜਦੋਂ ਡਰਦੇ ਬਸ ਤੁਹਾਡੀਆਂ ਗੋਲੀਆਂ ਤੋਂ ਡਰਦੇ ਰੰਗ ਡਰਦੇ ਡਾਂਗਾਂ ਤੋਂ ਡਰਦੇ ਗੋਲੀਆਂ ਡਰਦੇ ਅਸੀਂ ਦਿਖਾਤਾ ਪਰ ਤੁਸੀਂ ਅਗਲੇ ਦਿਨ ਰਾਜਾ ਸਾਹਿਬ ਜਿਹੜਾ ਕੁਛ ਕਿਹਾ ਅਤੇ ਹੁਣ ਤੁਸੀਂ ਮਤਲਬ ਜੇ ਸਾਡੀ ਸੰਸਥਾ ਖੜ੍ਹੀ ਹੈ ਦਿੱਲੀ ਕਮੇਟੀ ਸਭ ਨੂੰ ਪਤਾ ਜੇ ਯੂਪੀ ਦੇ ਸਿੱਖਾਂ ਨੂੰ ਲੋੜ ਪਈ ਹੈ ਉੱਤਰਾਖੰਡ ਦੇ ਸਿੱਖਾਂ ਨੂੰ ਲੋੜ ਪਈ ਹੈ ਮਨਿੰਦਰ ਸਿੰਘ ਸਰਸਾ ਅੱਗੇ ਲਾ ਕੇ ਚੱਲਿਆ ਮੇਰਾ ਨਿੱਜੀ ਹੋ ਚਲੋ ਮੈਂ ਗਲਤ ਹੋ ਸਕਦਾ ਬਹੁਤ ਨੈਗੇਟਿਵ ਪੁਆਇੰਟ ਸਰਸੇ ਦੇ ਲੋਕ ਜਾਣਦੇ ਹੋਣਗੇ ਵੀ ਆਹ ਗਲਤ ਹੈ ਇੱਥੇ ਲੋਕ ਬਹੁਤ ਬਚਦੇ ਹੋਣਗੇ ਪਰ ਮੈਂ ਪੋਜ਼ਿਟਿਵ ਸਾਰਾ ਜਿਹੜਾ ਵੇਖਦਾ ਕਿ ਕੋਈ ਵੀ ਸਿੱਖ ਮੇਰੇ ਨਾਲ ਬਹੁਤ ਸਿੱਖਾਂ ਨਾਲ ਗੱਲ ਵੀ ਹੋਈ ਹੈ ਦੇਸ਼ ਦੇ ਵਿੱਚ ਕੋਈ ਵੀ ਬੈਠਾ ਸਿੱਖ ਉਹਨੂੰ ਆਵਾਜ਼ ਮਾਰਦਾ ਨਾ ਫੋਨ ਕਰਦਾ ਤਾਂ ਉਹ ਐਕਸ਼ਨ ਕਰਦਾ ਮੈਂ ਵੇਖਿਆ ਗਲਤ ਵੀ ਹੋ ਸਕਦਾ ਕੱਲ੍ਹ ਨੂੰ ਪਰ ਅੱਜ ਦੀ ਘੜੀ ਮਤਲਬ ਵਧੀਆ ਬੰਦੇ ਦੀ ਤਾਰੀਫ ਕਰਨੀ ਕੋਈ ਮਾੜੀ ਗੱਲ ਨਹੀਂ ਹੁੰਦੀ ਬਹੁਤ ਵਧੀਆ ਘੈਂਟ ਬੰਦਾ ਪਰ ਕੌਮ ਨੇ ਫੈਸਲਾ ਕਰਨਾ ਦਿੱਲੀ ਦੇ ਸਿੱਖਾਂ ਨੇ ਫੈਸਲਾ ਕਰਨਾ ਦਿੱਲੀ ਹਕੂਮਤ ਦਾ ਜ਼ੋਰ ਲੱਗਿਆ ਹੋਇਆ ਭਾਰਤ ਸਰਕਾਰ ਦਾ ਜ਼ੋਰ ਲੱਗਿਆ ਹੋਇਆ ਹਿੰਦੂ ਰਾਸ਼ਟਰ ਦਾ ਜ਼ੋਰ ਲੱਗਿਆ ਹੋਇਆ ਵੀ ਜਿਹੜੀ ਸੰਸਥਾ ਜਿਹੜੀ ਦਿੱਲੀ ਕਮੇਟੀ ਜਿਹੜੀ ਪਾਰਟੀ ਦੇ ਆਗੂ ਡਰਦੇ ਨਹੀਂ ਅਤੇ ਉਹ ਅਗਵਾਈ ਕੇ ਸਿੱਖਾਂ ਦਾ ਸਹਿਯੋਗ ਕਿਸਾਨਾਂ ਦੀ ਸਹਿਯੋਗ ਕਰ ਰਹੇ ਹੈ ਸੇਵਾ ਕਰ ਰਹੇ ਹੈ ਹੱਕ 'ਚ ਖੜੇ ਹੈ ਅਤੇ ਉਹਨਾਂ ਨੂੰ ਲਾਂਭੇ ਕਰ ਦਈਏ ਉਹਨਾਂ ਦਾ ਬਣਦਾ ਦਿੱਲੀ ਸਰਕਾਰ ਦਾ ਬਣਦਾ ਉਹਨਾਂ ਦਾ ਬਣਦਾ ਉਹਨੇ ਕਰਨਾ ਹੀ ਹੈ ਕਿਉਂਕਿ ਉਹਨਾਂ ਨੂੰ ਅਸੀਂ ਚੈਲੰਜ ਕੀਤਾ ਪਰ ਆਪਾਂ ਵੇਖਣਾ ਦਿੱਲੀ ਦੇ ਸਿੱਖਾਂ ਨੇ ਵੇਖਣਾ ਦਿੱਲੀ ਦੇ ਲੋਕਾਂ ਨੇ ਵੇਖਣਾ ਪੰਜਾਬ ਦੇ ਲੋਕਾਂ ਨੇ ਬਾਹਰਲੇ ਲੋਕਾਂ ਨੇ ਦੱਸਣਾ ਦਿੱਲੀ ਵਾਲੇ ਭਰਾਵਾਂ ਨੂੰ ਵੀ ਵੇਖੋ ਭਰਾਵੋ ਠੀਕ ਹੈ ਸਾਰੇ ਸਤਿਕਾਰਯੋਗ ਹੈ ਆਪਣੀ ਆਪਣੀ ਜਗ੍ਹਾ 'ਤੇ ਸਾਰੇ ਸਤਿਕਾਰਯੋਗ ਹੈ
ਮਨਿੰਦਰ ਮਨਜੀਤ ਸਿੰਘ ਜੀ ਕੇ ਸਤਿਕਾਰਯੋਗ ਹੈ, ਆਪਣਾ ਸਰਨਾ ਸਤਿਕਾਰਯੋਗ ਹੈ, ਸਾਰੇ ਸਤਿਕਾਰਯੋਗ ਨੇ। ਚਲੋ ਠੀਕ ਹੈ, ਆਪੋ ਆਪਣੇ ਜਿਹੜੇ ਚੱਲ ਰਹੇ ਆ ਡਰ ਰਹੇ ਆ, ਪਰ ਅੱਜ ਤੱਕ ਕਰ ਕਿਹੜਾ ਦਿਖਾਇਆ ਨਾ ਮਨਿੰਦਰ ਨੇ ਸਰਸੇ ਨੇ ਕਰਕੇ ਦਿਖਾਇਆ, ਆਗੂ ਆਗੂ ਹੋਣ ਦਾ ਸਬੂਤ ਆ, ਮਤਲਬ ਉਹਨੇ ਦਿਖਾਇਆ ਮਨਿੰਦਰ ਸਰਸੇ ਨੇ। ਇਸ ਕਰਕੇ ਤੇ ਆਪਾਂ ਇਹ ਰਾਜਿਆਂ ਵਰਗੇ ਦੀਆਂ ਗੱਲਾਂ ਨੂੰ ਵਿਚਾਰੀਏ, ਇਕੱਲਾ ਇਹ ਨਹੀਂ ਮੈਂ ਵੋਟਾਂ ਕਰਕੇ ਨਹੀਂ ਕਹਿੰਦਾ, ਵੀ ਟਾਈਮਿੰਗ ਵੇਖੋ ਵੀ ਸਾਡਾ ਧਿਆਨ ਭੜਕਾਉਣ ਦੀ ਰਾਜਿਆਂ ਵਾਲ ਸਭ ਕੋਸ਼ਿਸ਼ ਕਿਉਂ ਕਰ ਰਹੇ ਆ, ਲੰਮਾ ਹੋ ਗਿਆ ਅਤੇ ਗਲਤੀਆਂ ਮਾਫੀ ਚਾਹੁੰਦਾ। ਅਤੇ ਮੈਂ ਕਿਉਂਕਿ ਮੇਰੇ ਕੋਲ ਕੋਈ ਹੈੱਡ ਵੁੱਡ ਫੋਨ ਨਹੀਂ ਸੀ, ਕੁਛ ਨਹੀਂ ਸੀ, ਮੇਰੇ ਮਾਤਾ ਜੀ 1 ਤਰੀਕ ਤੋਂ ਇੱਥੇ ਐਡਮਿਟ ਨੇ, ਦਾਖਲ ਨੇ, ਆਪਰੇਸ਼ਨ ਹੋਇਆ ਉਹਨਾਂ ਦਾ ਅਤੇ ਹਜੇ ਵੀ ਪੂਰੇ ਠੀਕ ਨਹੀਂ ਹੈਗੇ। ਡਾਕਟਰ ਸਾਹਿਬ ਡਾਕਟਰ ਰਾਜ ਬਹਾਦਰ ਜੀ ਦੁਆਰੇ ਕਰ ਰਹੇ ਆ ਸਾਰਾ ਕੁਛ ਵਧੀਆ, ਮਾਤਾ ਜੀ ਠੀਕ ਹੋਣ ਚਲੋ। ਅਤੇ ਮੈਂ ਗੱਡੀ 'ਚ ਬਹਿ ਕੇ ਤਾਂ ਕੀਤਾ ਗਾ ਕਿਉਂਕਿ ਸ਼ੋਰ ਸ਼ਰਾਬਾ ਹੋ ਰਿਹਾ ਸੀਗਾ ਹੈ ਨਾ ਸਾਰੇ, ਅਤੇ ਗੱਡੀ 'ਚ ਮੈਨੂੰ ਲੱਗਿਆ ਆਵਾਜ਼ ਤੁਹਾਡੇ ਤੱਕ ਸਹੀ ਪਹੁੰਚ ਜੇ, ਮੈਂ ਤਾਂ ਕੋਸ਼ਿਸ਼ ਕੀਤੀ ਹੈ। ਗਲਤੀਆਂ ਫਲਤੀਆਂ ਮਾਫ਼ ਕਰੋ, ਤੁਹਾਡਾ ਬੱਚਾ ਵੱਡਿਆਂ ਦਾ ਫਰਜ਼ ਹੁੰਦਾ ਛੋਟਿਆਂ ਨੂੰ ਮਾਫ਼ ਕਰਨਾ। ਗਲਤੀਆਂ ਦਾ ਪਤਲਾ ਮੈਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।